अगला लेख है लाला लाजपत राय दी चिता दी राखी। लाला लाजपत राय भारत के स्वतंत्रता अंदोलन के एक सिरकड आगू हुए सन। उन्हों की मौत 17 नवंबर वाले दिन हुई सी। साल पता नहीं 1928 सी जां 29 सी। मैनू लाला जी की मौत का पता सवेर के 8 बजे लग्या सी। पुच्छड़खानियां च पशुआं ते होण वाले कहरां दे कारण उन्हां दिनां च मैं चमड़े दी जुत्ती पहननी छड्डी हुई सी, जिहड़ी मैं 50 साल छड्डी रखी ते लक्कड़ दीआं खड़ावां ही पहनदा रहा। मैं कुर्ता पजामा पहनना छड्डिया होया सी। लक ते कछहरा ते सिर ते मैं परना बंधा हुंदा सां। इक खेसी सर्दियां दी रुत्त च मेरे उत्ते हुंदी सी। लाला जी की मौत का पता लगदे सार ही मैं उन्हां दी कोठी वल तुर पिया सां। मैं ये ना सोचा कि लाश तो 3-4 बजे तो पहला साड़न वास्ते नहीं ले जाई जाएगी, क्योंकि बहुत लोगों ने नड़ोए दे नाल तुरना होएगा जेड़े होरना शहरों तो भी आने सन। अर्थी का जलूस दिन के 4 कु बजे लाला जी की कोठी लोक सेवक मंडल सर्वेंट ऑफ द पीपल तो चलिया तो यूनिवर्सिटी के सामने की सड़क तो लंघता होया नारकली बाजार में वड़िया। उतों रावी रोड से रात का हनेरा पैण के वेले रावी दरिया ते पुजिया। मेरे पास पैसे तो उन्हां दिनां च नहीं हुंदे सन, क्योंकि मैं बिना तनखाह तो सेवा करदा हुंदा सां। इसलिए उस दिन मैं रात तक सारा दिन भुखा रहा। रस्ते च एक गोरे जे मुसलमान नूं लोकां ने कुटिया। उहनूं लोकी अंग्रेज़ कर्नल लारेंस समझदे सन कि उहने अंग्रेज़ हुंदिया होया मुसलमानां वाले कपड़े पा के भारत विच स्थानक मुसलमान बन के रहिण दा पखंड रचिया होया। बहुत वड्डी गिणती विच लोकी नड़ोए दे नाल गए सन। जब लाला जी की चिता नूं अग ला दित्ती गई तो डॉक्टर गोपी चंद भार्गव खद्दर भंडार परी महल का मैनेजर पंडित राम लाल छोटा मैनेजर सरदार जसवंत सिंह ते डॉक्टर साहब के चाचे का पुत्र मनोहर लाल चारे जने खड़े गल्लां कर रहे सन। मैं उन्हां पास चला गया। वो सारे जने मैनू जानते सन, क्योंकि मैं खद्दर भंडार तो खद्दर खरीदा हुंदा सां ते खद्दर का प्रचार करन वाला भी सां। डॉक्टर साहब नाल भी मेरी चंगी सत्कार भरी जान पछाण सी। वो आपस च ये गल्लां कर रहे सन कि रात नूं चिता दी राखी लई किस नूं छड्डिया जाए। ये फिक्र उहनां नूं इसलिए पैदा होया क्योंकि सन 1927 च सख्त हिंदू मुस्लिम फसाद हो चुके सन। उहनां दी गल सुन के मैं कहा कि डॉक्टर साहब रात नूं मैं चिता दे लागे सौं जावांगा। डॉक्टर साहब ने दरिया दे लागे दे किसी मकान च मेरे लिए एक छोटी जी मंजी मंगवा ली, जिस उत्ते मसां 10 सालों का मुंडा सौ सकता सी। मंजी दे वाण दी बुणतर विच्चों डूंघ सी। मैं मंजी ते लेट गया। मैं सारे दिन का भुखा सा। जे मेरे पास पैसे होंदे तो मैं रावी दरिया दे ते हनेरा होए ते पुजन समय तो बहुत समा पहला रोटी किसी तंदूर तो मुल लै के खा सकता सा, जां कोई होर वस्तु मूंगफली जां छोले चबा के अपनी भुख मिटा लैंदा। रात दे 10 कु बजे डॉक्टर साहब दा भरा मनोहर लाल ते उहनां दा सैकटरी यशपाल दोवें जने आए। मैं अपने लिए प्रशादा ते पाले तो बचण लई कंबल जां रजाई दी उडीक करनी सी, पर रात नूं जिहड़े 2 बंदे मेरे पास आए उह रजाई तलाई कंबल जां खेसी कोई कपड़ा भी ना लै के आए। रोटी वालों डॉक्टर साहब नूं की पता सी कि मेरे जैसे सेवा लई जीवन अर्पण करके पैसा ना कमाउण वाले बंदे नूं सारा दिन भी भुखा रहना पिया करदा है। वो दोवें जने मैनू गलों लाउण लई किसी हलवाई की हट्टी तो 2 कु पूड़ियां लै के आए जिहड़ियां तोला तोला भर दियां होणगियां। सारा दिन दे भुखे ने मैं वो 2 पूड़ियां खाधियां, पर मैं डरदिया दरिया का पानी इस ख्याल नाल ना पीता कि दरिया का पानी शायद खराब हुंदा होवे। रात दे 3 कु बजे मैनू दरिया की बरेती च पई नूं इन्नी सर्दी चढ़ गई कि मैं हथ लाउण जोगा ना रहा। मैं मनोहर लाल ते यशपाल दोहां नूं आवाजा मार के जगाया ते कहा कि मैनू तां सर्दी चढ़ गई है। यशपाल ने कहा कि लाला जी नूं कह दे कि लाला जी मैं भी तुहाडे नाल ही आ रहा। लाला जी दी चिता विच्चों पेशाब दी पूरी धार निकली सी। यशपाल ने मैनू अपने उत्तों गर्म कपड़े का ओवर कोट ला के दिता, पर उस कोट नाल मेरा की संवरना सी। 3 कु बजे चिता का 1.25 गज के करीब हिस्सा सुआह बन चुका सी। गर्म सुआह के उस हिस्से ते मैं अपनी मंजी डाह ली ते इस तरह मेरी जान बची ते मैं सौ भी गया। अगली सवेर दिन दे 9:30 बजे लाला लाजपत राय का भरा लाला गणपत राय ते उहदा पुत्तर दोवें जने आए तां मैं उस थां तों तुरिया। उस वेले तक मैनू रोटी खाधी नूं 36 घंटे तों वध समां हो चुका सी। अगली सवेर मैनू लाला जी दे भरावां नूं उडीकण दी कोई लोड़ नहीं सी। मैं उजाला होण दे वेले लाला जी दी चिता नूं छड्ड के जा सकदा सां, पर
ਪਰ ਭੁੱਖਾ ਪਿਆਸਾ ਹੁੰਦਾ ਹੋਇਆ ਵੀ ਮੈਂ ਲਾਲਾ ਜੀ ਦੇ ਪਰਿਵਾਰ ਦੇ ਬੰਦਿਆਂ ਦੇ ਆਉਣ ਤੋਂ ਪਹਿਲਾਂ ਦਰਿਆ ਤੋਂ ਨਾ ਤੁਰਿਆ। ਧੰਨਵਾਦ। ਅਗਲਾ ਲੇਖ ਹੈ ਲਾਹੌਰ 1938, ਕਰਨਲ ਭਗਵੰਤ ਸਿੰਘ ਨੱਟ। ਭਗਵੰਤ ਸਿੰਘ ਨੱਟ ਪੰਜਾਬ ਦਾ ਇੱਕ ਉੱਚ ਦਰਜੇ ਦਾ ਸਰਕਾਰੀ ਡਾਕਟਰ ਹੋਇਆ। ਉਹ ਹਰ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੁੰਦਾ ਸੀ। ਲਾਹੌਰ ਸ਼ਹਿਰ ਸੰਨ 1947 ਦੀ ਦੇਸ਼ ਦੀ ਵੰਡ ਤੋਂ ਪਹਿਲਾਂ ਦੇ ਸਾਂਝੇ ਪੰਜਾਬ ਦੇ 29 ਜ਼ਿਲ੍ਹਿਆਂ ਦੀ ਰਾਜਧਾਨੀ ਦਾ ਸ਼ਹਿਰ ਸੀ। ਉਸ ਸ਼ਹਿਰ ਦਾ ਮਿਓ ਹਸਪਤਾਲ 29 ਜ਼ਿਲ੍ਹਿਆਂ ਦਾ ਸਭ ਤੋਂ ਵੱਡਾ ਹਸਪਤਾਲ ਸੀ। ਮੈਂ ਗਰੀਬ ਵਿਦਿਆਰਥੀਆਂ ਦੀ ਸਹਾਇਤਾ ਕਰਦਾ ਰਹਿੰਦਾ ਸਾਂ ਅਤੇ ਕਰਾਉਂਦਾ ਰਹਿੰਦਾ ਸਾਂ। ਕਈ ਵਿਦਿਆਰਥੀਆਂ ਦੀ ਪੜ੍ਹਾਈ ਦੇ ਖਰਚ ਦਾ ਪ੍ਰਬੰਧ ਮੈਂ ਕੀਤਾ। ਉਹ ਕਹਾਣੀ ਲੰਮੀ ਚੌੜੀ ਹੈ। ਇੱਕ ਵਿਦਿਆਰਥੀ ਸਿੱਖ ਨੈਸ਼ਨਲ ਕਾਲਜ 'ਚ ਪੜ੍ਹਦਾ ਸੀ। ਉਹਨੂੰ ਫੀਸ ਦੇਣ ਲਈ 45 ਕੁ ਰੁਪਏ ਦੀ ਲੋੜ ਪੈ ਗਈ ਸੀ। ਉਹ ਗੁਰਦੁਆਰਾ ਕਮੇਟੀ ਲਾਹੌਰ ਦਫ਼ਤਰ ਆਇਆ ਅਤੇ ਸਹਾਇਤਾ ਮੰਗੀ। ਦਫ਼ਤਰ ਵਾਲਿਆਂ ਨੇ ਉਹਨੂੰ ਮੇਰੇ ਪਾਸ ਭੇਜਣਾ ਹੀ ਸੀ ਅਤੇ ਭੇਜਿਆ ਵੀ। ਮੁੰਡੇ ਦਾ ਨਾਮ ਜੋਗਿੰਦਰ ਸਿੰਘ ਸੀ। ਸਰਦਾਰ ਜੋਗਿੰਦਰ ਸਿੰਘ ਪੰਜਾਬ ਦਾ ਉੱਘਾ ਬੰਦਾ ਹੋਇਆ। ਉਹ ਬੜਾ ਵਿਦਵਾਨ ਸੀ ਅਤੇ ਅੰਗਰੇਜ਼ੀ ਰਾਜ ਵੇਲੇ ਪੰਜਾਬ ਦਾ ਵਜ਼ੀਰ ਵੀ ਰਿਹਾ ਸੀ। ਕਰਨਲ ਨੱਟ ਉਹਦਾ ਜਵਾਈ ਸੀ। ਮੈਂ ਕਰਨਲ ਸਾਹਿਬ ਨੂੰ ਕਹਿਣਾ ਸੀ ਕਿ ਤੁਸੀਂ ਮੁੰਡੇ ਦੀ ਫੀਸ ਦੇ ਦਿਓ। ਲਾਹੌਰ ਸ਼ਹਿਰ 'ਚ ਮੈਂ ਕੁੜਤਾ ਪਜਾਮਾ ਨਹੀਂ ਪਹਿਨਦਾ ਹੁੰਦਾ ਸੀ। ਮੈਂ ਸਿਰ 'ਤੇ ਪਰਨਾ, ਤੇੜ ਕਚਹਿਰਾ ਅਤੇ ਪਿੰਡੇ 'ਤੇ ਚੌੜਾ ਪਰਨਾ ਰੱਖਦਾ ਹੁੰਦਾ ਸਾਂ। ਲੂਲਾ ਮੇਰੀ ਪਿੱਠ 'ਤੇ ਹੁੰਦਾ ਸੀ। ਲੂਲਾ 4 ਸਾਲ ਦੀ ਉਮਰ ਤੋਂ 18 ਸਾਲ ਦੀ ਉਮਰ ਤੱਕ 14 ਸਾਲ ਮੇਰੀ ਪਿੱਠ 'ਤੇ ਰਿਹਾ। ਲੋਕ ਸਮਝਦੇ ਸਨ ਕਿ ਮੰਗਤਾ ਹੈ ਅਤੇ ਆਪਣੇ ਪੁੱਤਰ ਨੂੰ ਚੁੱਕੀ ਫਿਰਦਾ। ਜਿਸ ਰਸਤੇ ਤੋਂ ਡਾਕਟਰ ਸਾਹਿਬ ਨੇ ਓਪਰੇਸ਼ਨ ਕਰਕੇ ਆਉਣਾ ਸੀ, ਮੈਂ ਉਹਨਾਂ ਦੇ ਦਫ਼ਤਰ ਦੀ ਕੰਧ ਦੇ ਨਾਲ ਖੜਾ ਹੋ ਗਿਆ। ਕਰਨਲ ਸਾਹਿਬ ਬੜੇ ਦਿਆਵਾਨ ਸਨ। ਸੁਖਮਨੀ ਸਾਹਿਬ ਪੜ੍ਹਨ ਵਾਲੇ ਬੰਦੇ ਨੇ ਦਿਆਵਾਨ ਹੋਣਾ ਹੀ ਸੀ। ਸੁਖਮਨੀ ਸਾਹਿਬ ਦਾ ਸ਼ਬਦ ਹੈ ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਉਪਰ ਹਾਥ। ਕਰਨਲ ਸਾਹਿਬ ਨੂੰ ਮੈਂ ਖੜਾ ਕਰ ਲਿਆ। ਜੇ ਦਿਆਵਾਨ ਨਾ ਹੁੰਦੇ ਤਾਂ ਗੱਲ ਹੀ ਨਾ ਸੁਣਦੇ, ਕਿਉਂਕਿ ਮੈਂ ਤਾਂ ਸਪਸ਼ਟ ਤੌਰ 'ਤੇ ਭਿਖਾਰੀ ਨਜ਼ਰ ਆ ਰਿਹਾ ਸਾਂ। ਮੈਂ ਉਹਨਾਂ ਨੂੰ ਲੂਲੇ ਦੀ ਕਹਾਣੀ ਸੁਣਾਈ ਅਤੇ ਨਾਲ ਹੀ ਮੈਂ ਜੋਗਿੰਦਰ ਸਿੰਘ ਵਿਦਿਆਰਥੀ ਨੂੰ ਸਹਾਇਤਾ ਦਵਾਉਣ ਲਈ ਸਵਾਲ ਕਰ ਦਿੱਤਾ। ਮੈਂ ਕਿਹਾ ਜੀ ਤੁਹਾਡੇ ਸਹੁਰੇ ਦਾ ਨਾਮ ਵੀ ਜੋਗਿੰਦਰ ਸਿੰਘ ਹੈ ਅਤੇ ਮੁੰਡੇ ਦਾ ਨਾਮ ਵੀ ਜੋਗਿੰਦਰ ਸਿੰਘ ਹੈ। ਪੰਜਾਬ ਦੇ ਦੋ ਵੱਡੇ ਡਾਕਟਰ ਕਰਨਲ ਨੱਟ ਅਤੇ ਕਰਨਲ ਬਰੂਚਾ, ਉਹਨਾਂ ਵਿੱਚੋਂ ਇੱਕ ਦਿਨ ਕਰਨਲ ਸਾਹਿਬ ਓਪਰੇਸ਼ਨ ਕਰਦੇ ਸਨ ਅਤੇ ਦੂਜੇ ਦਿਨ ਡਾਕਟਰ ਬਰੂਚਾ। ਜਿਸ ਦਿਨ ਕਰਨਲ ਸਾਹਿਬ ਨੇ ਓਪਰੇਸ਼ਨ ਕਰਨਾ ਹੁੰਦਾ ਸੀ, ਉਹ ਘਰੋਂ ਭੁੱਖੇ ਆਉਂਦੇ ਸਨ ਤਾਂ ਜੋ ਓਪਰੇਸ਼ਨ ਕਰਦਿਆਂ ਊਂਘ ਨਾ ਆਵੇ। ਓਪਰੇਸ਼ਨ ਖੜ੍ਹਾ ਹੋ ਕੇ ਕਰਨਾ ਪੈਂਦਾ ਅਤੇ 7 ਘੰਟੇ ਖੜ੍ਹਾ ਹੋਣਾ ਪੈਂਦਾ ਹੈ। ਕਰਨਲ ਸਾਹਿਬ ਭੁੱਖੇ ਵੀ ਸਨ ਅਤੇ ਥੱਕੇ ਹੋਏ ਵੀ ਸਨ। ਸ਼ਾਮ ਦਾ 5 ਵਜੇ ਦਾ ਵੇਲਾ ਸੀ। ਮੈਂ ਜਾਣ ਕੇ 5 ਵਜੇ ਮਿਲਣ ਗਿਆ ਸੀ। ਜੇ ਮੈਂ ਉਸ ਵੇਲੇ ਜਾਂਦਾ ਜਦੋਂ ਦਫ਼ਤਰ 'ਚ ਬੈਠੇ ਹੁੰਦੇ ਤਾਂ ਚਪੜਾਸੀ ਨੇ ਮੈਨੂੰ ਲੰਘਣ ਨਹੀਂ ਦੇਣਾ ਸੀ। ਚਪੜਾਸੀ ਨੇ ਅੰਦਰ ਜਾ ਕੇ ਕਹਿਣਾ ਸੀ ਜੀ ਕੋਈ ਮੰਗਤਾ ਆਇਆ, ਅਤੇ ਕਰਨਲ ਸਾਹਿਬ ਨੇ ਅੰਦਰ ਜਾਣ ਦੀ ਆਗਿਆ ਨਹੀਂ ਦੇਣੀ ਸੀ, ਜਾਂ 1 ਰੁਪਇਆ ਦੇ ਕੇ ਬਾਹਰੋਂ ਤੁਰਦਾ ਕਰ ਦਿਓ। ਕਰਨਲ ਸਾਹਿਬ ਨੇ ਵਿਦਿਆਰਥੀ ਵਾਲੀ ਗੱਲ ਦਾ ਉੱਤਰ ਮੈਨੂੰ ਪਿੱਛੋਂ ਦਿੱਤਾ। ਪਹਿਲਾਂ ਮੈਨੂੰ ਉਹਨਾਂ ਨੇ ਦਿਲ ਦੇ ਬੜੇ ਦਰਦ ਨਾਲ ਕਿਹਾ ਕਿ ਤੂੰ ਲੂਲੇ ਨੂੰ ਪਿੱਠ 'ਤੇ ਚੁੱਕੀ ਫਿਰਦਾ ਹੈ, ਤੇਰੇ ਬੁਢਾਪੇ 'ਚ ਇਸ ਦਾ ਕੀ ਹਾਲ ਹੋਏਗਾ। ਕੀ ਪਤਾ ਉਹ ਮੈਨੂੰ ਕਹਿਣਾ ਚਾਹੁੰਦੇ ਹੋਣਗੇ ਕਿ ਜਦ ਤੂੰ ਮਰ ਜਾਏਗਾ ਤਾਂ ਇਸ ਦਾ ਕੀ ਹਾਲ ਹੋਏਗਾ। ਮੈਂ ਉਹਨਾਂ ਨੂੰ ਕਿਹਾ ਸੀ ਜੀ ਮੈਂ 2 ਮੁੰਡੇ ਪੜ੍ਹਾਏ ਹਨ, ਇੱਕ ਸਾਲ ਦਾ 10ਵੀਂ ਜਮਾਤ ਦਾ ਰੋਟੀ ਪਾਣੀ ਸਮੇਤ ਸਾਰਾ ਖਰਚਾ ਅਤੇ 2 ਸਾਲ ਦਾ ਵਿਦਵਾਨੀ ਅਤੇ ਗਿਆਨੀ ਕਲਾਸਾਂ ਦਾ ਓਰੀਐਂਟਲ ਕਾਲਜ ਦਾ ਸਾਰਾ ਖਰਚਾ ਦਿੱਤਾ ਹੈ। ਮੈਂ ਉਹਨਾਂ ਤੋਂ ਵਾਅਦਾ ਲਿਆ ਕਿ ਮੇਰੇ ਮਰਨ ਤੋਂ ਪਿੱਛੋਂ ਇਸ ਨੂੰ ਸਾਂਭਣਗੇ। ਜਿਹੜੇ ਮੁੰਡੇ ਮੈਂ ਪੜ੍ਹਾਏ ਸਨ ਉਹਨਾਂ ਵਿੱਚੋਂ ਇੱਕ ਤਾਂ ਆਪਣੇ ਪੁੱਤਰਾਂ ਨੂੰ ਲੈ ਕੇ ਅਮਰੀਕਾ ਚਲਾ ਗਿਆ ਅਤੇ ਦੂਜਾ ਸਰੀਰ ਤੋਂ ਨਕਾਰਾ ਹੋ ਚੁੱਕਾ ਹੈ। ਪਰ ਲੂਲੇ ਨੂੰ ਤਾਂ ਅਨੀਮਾ ਰੋਜ਼ ਹੁੰਦਾ ਹੈ ਅਤੇ 2 ਬੰਦੇ ਉਹਨੂੰ ਰੋਜ਼ ਅਨੀਮਾ ਕਰਾਉਂਦੇ ਹਨ। ਇੱਕ ਆਦਮੀ ਹਰ ਵੇਲੇ ਉਹਦੀ ਨਿਗਰਾਨੀ 'ਤੇ ਰਹਿੰਦਾ ਹੈ। ਇਹਨੂੰ ਰੋਟੀ ਖਵਾਉਣੀ ਪੈਂਦੀ ਹੈ ਅਤੇ ਪਾਣੀ ਪਿਆਉਣਾ ਪੈਂਦਾ ਹੈ। ਸਭ ਕੰਮ ਸੇਵਾਦਾਰਾਂ ਨੂੰ ਕਰਨੇ ਪੈਂਦੇ ਹਨ। ਆਯੁਰਵੈਦਿਕ ਹਸਪਤਾਲ ਡੇਰਾ ਸਾਹਿਬ ਤੋਂ 2 ਕਿਲੋਮੀਟਰ ਦੀ ਦੂਰੀ 'ਤੇ ਸੀ। ਮੈਂ ਪ੍ਰਸ਼ਾਦਾ ਚੱਕਣ ਲਈ ਲੂਲੇ ਨੂੰ ਛੱਡ ਕੇ 2 ਵਾਰ 2 ਕਿਲੋਮੀਟਰ ਦਾ ਪੈਂਡਾ ਕਰਨ ਲਈ ਸਮਾਂ ਨਹੀਂ ਕੱਢ ਸਕਦਾ ਸੀ। ਲੂਲੇ ਨੂੰ ਮੈਂ ਪਿਸ਼ਾਬ ਕਰਾਉਣਾ ਸੀ, ਉਹਦੇ ਇਸ਼ਾਰਿਆਂ ਨਾਲ ਹੀ ਦੱਸਣਾ ਹੁੰਦਾ ਸੀ ਪਿਸ਼ਾਬ ਆਇਆ, ਟੱਟੀ ਆਈ, ਪਾਣੀ ਪੀਣਾ, ਰੋਟੀ ਖਾਣੀ ਹੈ। ਫਿਰ ਉਹਨੇ ਉਦਾਸ ਹੋਣਾ ਸੀ। ਹਸਪਤਾਲ ਵਿੱਚ ਉਹ ਹਰ ਵੇਲੇ ਮੇਰੇ ਪੱਟਾਂ 'ਚ ਲੇਟਦਾ ਸੀ। ਹਾਲਤ ਇਹ ਸੀ ਕਿ ਜਾਂ ਲੂਲੂ ਨੂੰ ਹਰ ਵੇਲੇ ਪੱਟਾਂ 'ਚ ਪਾਈ ਰੱਖਦਾ ਜਾਂ ਉਹਦੇ ਨਾਲ ਲੇਟ ਜਾਂਦਾ। ਉਸ ਹਸਪਤਾਲ ਦੇ ਇਲਾਕੇ 'ਚ ਮੈਂ ਤੰਦੂਰ ਤੋਂ ਹੀ ਰੋਟੀ ਦੋਨੋਂ ਵੇਲੇ ਮੁੱਲ ਲੈ ਕੇ ਖਾ ਸਕਦਾ ਸਾਂ। ਪਰ ਵੈਗਰੂ ਨੇ ਮਿਹਰ ਕੀਤੀ ਕਿ ਹਸਪਤਾਲ ਦੇ ਬੂਹੇ ਅੱਗੇ ਇੱਕ ਢਾਬਾ ਸੀ ਜਿਸ ਤੋਂ ਕਾਲਜਾਂ ਦੇ ਵਿਦਿਆਰਥੀ ਰੋਟੀ ਖਾਂਦੇ ਹੁੰਦੇ ਸਨ। ਇਸ ਲਈ ਵਧੀਆ ਆਟਾ ਹੁੰਦਾ ਸੀ ਅਤੇ ਵਧੀਆ ਸਬਜ਼ੀ ਬਣਦੀ ਹੁੰਦੀ ਸੀ। ਢਾਬੇ ਦਾ ਮਾਲਕ ਹੁਸ਼ਿਆਰਪੁਰ ਜ਼ਿਲ੍ਹੇ ਦੇ ਇੱਕ ਪਿੰਡ ਦਾ ਬੰਦਾ ਬਚਨ ਸਿੰਘ ਸੀ। ਦੇਸ਼ ਦੀ ਵੰਡ ਤੋਂ ਪਿੱਛੋਂ ਉਹਨੇ ਦਰਬਾਰ ਸਾਹਿਬ ਦੀ ਸਰਾਂ ਦੇ ਲਾਗੇ ਹੀ ਆ ਕੇ ਦੁੱਧ ਦੀ ਹੱਟੀ ਚੌਂਕ ਪਰਾਗਦਾਸ਼ਟ ਖੋਲ੍ਹੀ। ਸੰਨ 92 ਵਿੱਚ
ਉਹਦਾ ਭਰਾ ਹੀ ਹੱਟੀ ਕਰ ਰਿਹਾ ਸੀ। ਬਚਨ ਸਿੰਘ ਮਰ ਚੁੱਕਾ ਸੀ। ਇੱਕੋ ਹੀ ਪ੍ਰਸ਼ਾਦਾ ਅੱਧਾ ਸੜਿਆ ਅੱਧਾ ਕੱਚਾ ਵੀ ਹੁੰਦਾ, ਪਰ ਬਚਨ ਸਿੰਘ ਖੁਸ਼ੀ ਨਾਲ ਮੈਨੂੰ 7 ਮਹੀਨੇ ਦੋਨੋਂ ਵੇਲੇ ਮੁਫਤ ਰਜਵੇਂ ਪ੍ਰਸ਼ਾਦੇ ਤੇ ਰਜਵੀਂ ਦਾਲ ਸਬਜ਼ੀ ਦਿੰਦਾ ਰਿਹਾ। ਲੂਲੇ ਨੂੰ ਖਿਚੜੀ ਦਲੀਆ ਦੁੱਧ ਹਸਪਤਾਲ ਤੋਂ ਮਿਲਦਾ ਸੀ। ਜੇ ਕਿਤੇ ਮੈਨੂੰ ਉਸ ਲਈ ਖਿਚੜੀ ਆਪ ਬਣਾਉਣੀ ਪੈਂਦੀ ਜਾਂ ਦੁੱਧ ਮੁੱਲ ਲੈਣਾ ਪੈਂਦਾ ਤਾਂ ਫਿਰ ਮੇਰੇ ਲਈ ਉਹ ਸਮੱਸਿਆ ਪੈਦਾ ਹੁੰਦੀ ਜਿਹਦਾ ਕੋਈ ਰਾਹ ਵਾਹਿਗੁਰੂ ਪਤਾ ਨਹੀਂ ਕੀ ਕੱਢਦਾ, ਜਾਂ ਲੂਲਾ ਬਿਨਾਂ ਹੀ ਮੌਤ ਹੀ ਮਰ ਜਾਂਦਾ। ਸੁਖਮਨੀ ਸਾਹਿਬ ਦਾ ਪਾਠ ਪ੍ਰਤੀ ਦਿਨ ਕਰਨ ਵਾਲੇ ਕਰਨਲ ਸਾਹਿਬ ਨੇ ਲੂਲੇ ਬਾਰੇ ਆਪਣੀ ਚਿੰਤਾ ਪ੍ਰਗਟ ਕਰਨ ਦੇ ਪਿੱਛੋਂ ਮੈਨੂੰ ਜੋਗਿੰਦਰ ਸਿੰਘ ਵਿਦਿਆਰਥੀ ਬਾਰੇ ਕਿਹਾ ਕਿ ਮੈਂ ਵਿਦਿਆਰਥੀ ਨੂੰ ਸਹਾਇਤਾ ਦੇਣ ਲਈ ਤਿਆਰ ਹਾਂ, ਪਰ ਸ਼ਰਤ ਇਹ ਹੈ ਕਿ ਵਿਦਿਆਰਥੀ ਪੜ੍ਹਾਈ 'ਚ ਹੁਸ਼ਿਆਰ ਹੋਵੇ ਅਤੇ ਉਸ ਬਾਰੇ ਮੈਨੂੰ ਇਹ ਤਸਦੀਕ ਵੀ ਹੋਣੀ ਚਾਹੀਦੀ ਹੈ ਕਿ ਪੜ੍ਹਾਈ 'ਚ ਹੁਸ਼ਿਆਰ ਹੈ। ਉਹਨਾਂ ਨੇ ਕਿਹਾ ਕਿ ਰਜਿੰਦਰ ਸਿੰਘ ਨਾਮ ਦਾ ਇੱਕ ਪ੍ਰੋਫੈਸਰ ਵੀ ਹੈ ਉਸ ਕਾਲਜ ਵਿੱਚ ਜਿਹਦੇ ਨੱਕ ਦਾ ਮੈਂ ਆਪਰੇਸ਼ਨ ਕੀਤਾ ਸੀ, ਉਸ ਪਾਸੋਂ ਵਿਦਿਆਰਥੀ ਲਿਖਵਾ ਲਿਆਵੇ ਕਿ ਵਿਦਿਆਰਥੀ ਹੁਸ਼ਿਆਰ ਹੈ। ਇਤਫਾਕ ਅਜਿਹਾ ਹੋਇਆ ਕਿ ਜੋਗਿੰਦਰ ਸਿੰਘ ਨੂੰ ਕਾਲਜ ਤੋਂ ਤਸਦੀਕ ਦੀ ਚਿੱਠੀ ਲਿਆਉਣ 'ਚ ਦੇਰ ਹੋ ਗਈ ਅਤੇ ਕਰਨਲ ਸਾਹਿਬ ਗਰਮੀਆਂ ਦੀਆਂ ਛੁੱਟੀਆਂ 'ਚ ਗਰਮੀਆਂ ਦਾ ਕੁਝ ਸਮਾਂ ਪਹਾੜਾਂ ਦੀ ਠੰਡ 'ਚ ਗੁਜ਼ਾਰਨ ਲਈ ਸ਼ਿਮਲੇ ਗਏ। ਜਦ ਕਰਨਲ ਸਾਹਿਬ ਸ਼ਿਮਲੇ ਤੋਂ ਆਏ ਤਾਂ ਮੈਂ ਉਹਨਾਂ ਨੂੰ ਜੋਗਿੰਦਰ ਸਿੰਘ ਬਾਰੇ ਮਿਲਣ ਲਈ ਉਹਨਾਂ ਦੀ ਕੋਠੀ ਗਿਆ। ਕਰਨਲ ਸਾਹਿਬ ਦੀ ਕੋਠੀ ਡੇਰਾ ਸਾਹਿਬ ਤੋਂ 5-6 ਕਿਲੋਮੀਟਰ ਦੀ ਦੂਰੀ 'ਤੇ ਸੀ। ਮੈਂ ਉਹਨਾਂ ਦੇ ਹਸਪਤਾਲ ਜਾਣ ਦੇ ਸਮੇਂ ਤੋਂ ਪਹਿਲਾਂ ਉਹਨਾਂ ਦੀ ਕੋਠੀ ਪੁੱਜ ਗਿਆ। ਮੈਂ ਪੈਦਲ ਹੀ ਜਾਣਾ ਸੀ ਅਤੇ ਪੈਦਲ ਤੁਰ ਕੇ ਹੀ ਵਾਪਸ ਆਉਣਾ ਸੀ। ਲੂਲੇ ਨੂੰ ਮੈਂ ਕਿਸੇ ਪਰਿਵਾਰ ਦੇ ਘਰ ਛੱਡ ਗਿਆ। ਕਰਨਲ ਸਾਹਿਬ ਦੇ ਘਰ ਜਾ ਕੇ ਪਤਾ ਲੱਗਾ ਕਿ ਕਰਨਲ ਸਾਹਿਬ ਸਵੇਰੇ ਪਾਠ ਕਰਨ ਵਾਲੇ ਕਮਰੇ 'ਚ ਬੈਠੇ ਹੁੰਦੇ ਹਨ। ਉਹਨਾਂ ਦੀ ਘਰਵਾਲੀ ਵੀ ਉਸ ਸਮੇਂ ਉਹਨਾਂ ਦੇ ਕਮਰੇ 'ਚ ਨਹੀਂ ਜਾ ਸਕਦੀ ਸੀ। ਉਸ ਵੇਲੇ ਉਹ ਬਿਲਕੁਲ ਇਕੱਲੇ ਰਹਿੰਦੇ ਸਨ। ਕਰਨਲ ਸਾਹਿਬ ਹਸਪਤਾਲ ਜਾਣ ਲਈ ਕੋਠੀ ਤੋਂ ਬਾਹਰ ਨਿਕਲੇ। ਮੈਨੂੰ ਕਹਿਣ ਲੱਗੇ, ਪੂਰਨ ਸਿੰਘ ਮੇਰਾ ਹਸਪਤਾਲ ਜਾਣ ਦਾ ਸਮਾਂ ਹੋ ਗਿਆ, ਹਸਪਤਾਲ ਆ ਕੇ ਮੇਰੇ ਨਾਲ ਗੱਲ ਕਰੇ। ਮੇਰੇ ਸ਼ਿਮਲੇ ਜਾਣ ਤੋਂ ਪਹਿਲਾਂ ਮੁੰਡੇ ਨੇ ਆਪ ਪੈਸੇ ਲੈਣ 'ਚ ਦੇਰ ਕਰ ਦਿੱਤੀ ਹੈ। ਮੈਨੂੰ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਸ਼ਿਮਲੇ ਜਾਣ ਤੋਂ ਪਹਿਲਾਂ ਉਡੀਕਦਾ ਰਿਹਾ ਕਿ ਮੁੰਡਾ ਮੇਰੇ ਕੋਲ ਆ ਕੇ ਪੈਸੇ ਲੈ ਜਾਏ, ਪਰ ਉਹ ਨਾ ਆਇਆ। ਮੈਂ ਹਸਪਤਾਲ ਪਹੁੰਚ ਗਿਆ। ਕਰਨਲ ਸਾਹਿਬ ਦਫ਼ਤਰ ਵਿੱਚ ਬੈਠ ਕੇ ਕੰਮ ਕਰ ਰਹੇ ਸਨ। ਉਹ ਦਿਨ ਉਹਨਾਂ ਦੇ ਆਪਰੇਸ਼ਨ ਕਰਨ ਦਾ ਦਿਨ ਨਹੀਂ ਸੀ, ਦਫ਼ਤਰ ਦਾ ਦਿਨ ਸੀ। ਕਰਨਲ ਸਾਹਿਬ ਨੇ ਮੈਨੂੰ ਅੰਦਰ ਬੁਲਾ ਲਿਆ। ਕਹਿਣ ਲੱਗੇ ਕਿ ਪੂਰਨ ਸਿੰਘ, ਦਫ਼ਤਰ ਦਾ ਕੰਮ ਸਾਨੂੰ ਇੰਨਾ ਜ਼ਿਆਦਾ ਹੁੰਦਾ ਕਿ ਬੜਾ ਸਮਾਂ ਖਰਚ ਕਰਨਾ ਪੈਂਦਾ। ਜੇ ਅਸੀਂ ਕਿਸੇ ਨੂੰ ਮਿਲਣ ਲਈ ਢਿੱਲ ਕਰੀਏ ਜਾਂ ਘੱਟ ਸਮਾਂ ਦੇਈਏ ਤਾਂ ਅਗਲਾ ਗਿਲਾ ਕਰਦਾ ਕਿ ਬੜਾ ਹੰਕਾਰੀ ਆਦਮੀ ਹੈ, ਪਰ ਗੱਲ ਇਹ ਨਹੀਂ ਹੁੰਦੀ, ਸਾਡੀ ਮਜਬੂਰੀ ਹੁੰਦੀ ਹੈ। ਮੈਨੂੰ ਕਹਿਣ ਲੱਗੇ ਕਿ ਮੁੰਡਾ ਪ੍ਰਿੰਸੀਪਲ ਰਜਿੰਦਰ ਸਿੰਘ ਤੋਂ ਲਿਖਵਾ ਲਿਆਵੇ, ਮੈਂ ਪੈਸੇ ਦੇ ਦਿਆਂਗਾ। ਮੈਂ ਸ਼ਾਇਦ ਉਹਨਾਂ ਨੂੰ ਉਸ ਵੇਲੇ ਇਹ ਗੱਲ ਕਹਿ ਦਿੱਤੀ ਕਿ ਕਰਨਲ ਸਾਹਿਬ ਮੈਨੂੰ ਆਪਣਾ ਮਾਂ ਜਾਇਆ ਭਰਾ ਬਣਾ ਲਓ। ਉਹਨਾਂ ਨੇ ਕਿਹਾ ਬੜੀ ਖੁਸ਼ੀ ਨਾਲ, ਮਾਂ ਜਾਇਆ ਭਰਾ ਬਣ ਜਾਓ। ਕਰਨਲ ਸਾਹਿਬ ਦੀ ਸਾਰੀ ਪੜ੍ਹਾਈ ਜੀਂਦ ਰਿਆਸਤ ਦੀ ਮਹਾਰਾਣੀ ਨੇ ਕਰਾਈ ਸੀ। ਮਹਾਰਾਣੀ ਨੇ ਉਹਨਾਂ ਨੂੰ ਡਾਕਟਰ ਦੀ ਪੜ੍ਹਾਈ ਕਰਨ ਲਈ ਇੰਗਲੈਂਡ ਭੇਜਿਆ ਸੀ। ਮਹਾਰਾਣੀ ਨੇ ਕਰਨਲ ਸਾਹਿਬ ਨਾਲ ਇੱਕ ਨੌਕਰ ਰੋਟੀ ਪਕਾਉਣ ਲਈ ਅਤੇ ਸੇਵਾ ਦੇ ਹੋਰ ਕੰਮਾਂ ਲਈ ਭੇਜਿਆ ਸੀ। ਕਰਨਲ ਸਾਹਿਬ ਬਹੁਤ ਖੂਬਸੂਰਤ ਸਨ, ਉਹਨਾਂ ਦਾ ਚਿਹਰਾ ਭਰਿਆ ਹੋਇਆ ਸੀ। ਉਹਨਾਂ ਦੇ ਦਰਸ਼ਨ ਕਰਕੇ ਮਨ ਪ੍ਰਸੰਨ ਹੋ ਜਾਂਦਾ ਸੀ। ਉਹ ਅੰਗਰੇਜ਼ਾਂ ਵਾਂਗ ਹੈਟ ਪਹਿਨਦੇ ਹੁੰਦੇ ਸਨ। ਕੀ ਕੋਈ ਬੰਦਾ ਇਹ ਗੱਲ ਮੰਨ ਸਕਦਾ ਹੈ ਕਿ ਜਿਸ ਆਦਮੀ ਨੂੰ ਮਹਾਰਾਣੀ ਨੇ ਪੜ੍ਹਾਇਆ ਹੋਵੇ ਅਤੇ ਇੰਗਲੈਂਡ ਨੌਕਰ ਨਾਲ ਭੇਜਿਆ ਗਿਆ ਹੋਵੇ ਉਹਨੂੰ ਕੋਈ ਗਰੀਬ ਬੰਦਾ ਕਹੇ? ਮੈਂ ਕਿਹਾ, ਮੇਰਾ ਮਾਂ ਜਾਇਆ ਭਰਾ ਬਣ ਜਾ ਅਤੇ ਉਹ ਮਾਂ ਜਾਇਆ ਭਰਾ ਬਣਨ ਲਈ ਖੁਸ਼ੀ ਨਾਲ ਤਿਆਰ ਹੋ ਜਾਏ। ਇਹ ਮੇਰੇ ਮਨ ਦੇ ਭਰੋਸੇ ਅਤੇ ਜੀਵਨ ਦੇ ਅਥਾਹ ਉਤਸ਼ਾਹ ਦੀ ਪ੍ਰਾਪਤੀ ਸੀ। ਕਰਨਲ ਸਾਹਿਬ ਨੇ ਵਿਦਿਆਰਥੀ ਨੂੰ 45 ਦੇ ਕਰੀਬ ਰੁਪਏ ਦੇ ਦਿੱਤੇ। ਰੁਪਏ ਦੇਣ ਤੋਂ ਪਿੱਛੋਂ ਕਰਨਲ ਸਾਹਿਬ ਟੈਲੀਫੋਨ 'ਤੇ ਕਾਲਜ ਦੇ ਪ੍ਰਿੰਸੀਪਲ ਤੋਂ ਜੋਗਿੰਦਰ ਸਿੰਘ ਬਾਰੇ ਪੁੱਛਣ ਲੱਗ ਪਏ ਕਿ ਉਹ ਪੜ੍ਹਾਈ 'ਚ ਕੈਸਾ ਚੱਲ ਰਿਹਾ। ਕਰਨਲ ਸਾਹਿਬ ਨੇ ਦੇ ਕਾਲਜ 'ਚ ਟੈਲੀਫੋਨ ਆਉਣ ਨਾਲ ਕਾਲਜ ਦੇ ਵਿਦਿਆਰਥੀਆਂ ਅਤੇ ਪ੍ਰੋਫੈਸਰਾਂ ਨੂੰ ਖਿਆਲ ਪੈਦਾ ਹੋ ਗਿਆ ਕਿ ਉਹ ਮੁੰਡਾ ਕਰਨਲ ਸਾਹਿਬ ਦਾ ਰਿਸ਼ਤੇਦਾਰ ਹੈ। ਮੇਰਾ ਖਿਆਲ ਹੈ ਕਿ ਮੈਨੂੰ ਜੋਗਿੰਦਰ ਸਿੰਘ ਵਿਦਿਆਰਥੀ ਨੇ ਇਹ ਸ਼ਬਦ ਕਹੇ ਕਿ ਮੈਂ ਰੱਬ ਦਾ ਸ਼ੁਕਰ ਕਰਦਾ ਕਿ ਉਹਨੇ ਮੈਨੂੰ ਗਰੀਬ ਬਣਾਇਆ, ਜਿਸ ਗਰੀਬੀ ਦੇ ਕਾਰਨ ਮੈਂ ਕਰਨਲ ਸਾਹਿਬ ਦੀ ਨਿਗਾਹ 'ਚ ਆਇਆ ਅਤੇ ਉਹਨਾਂ ਦੇ ਪਿਆਰ ਦਾ ਪਾਤਰ ਬਣਿਆ। ਮੇਓ ਹਸਪਤਾਲ 'ਚ ਮੈਂ ਸੰਨ 1927 ਦੇ ਮਹੀਨਾ ਫਰਵਰੀ ਦੀ 6 ਤਰੀਕ ਤੋਂ ਲੈ ਕੇ 8 ਮਹੀਨੇ ਕੰਪਾਊਂਡਰੀ ਦਾ ਕੰਮ ਸਿੱਖਿਆ ਸੀ। ਇਸ ਲਈ ਮੇਓ ਹਸਪਤਾਲ ਦੇ ਕਰਮਚਾਰੀਆਂ ਨੂੰ ਪਤਾ ਲੱਗ ਗਿਆ ਸੀ ਕਿ ਮੇਰਾ ਕਰਨਲ ਸਾਹਿਬ ਨਾਲ ਚੰਗਾ ਮੇਲ ਮਿਲਾਪ ਹੋ ਗਿਆ। ਉਸ ਹਸਪਤਾਲ ਦਾ ਇੱਕ ਕਰਮਚਾਰੀ ਐਕਸਰੇ ਮਹਿਕਮੇ 'ਚ ਨੌਕਰ ਸੀ। ਉਹਨੇ ਮੈਨੂੰ ਕਿਹਾ ਕਿ ਮੈਂ ਕਰਨਲ ਸਾਹਿਬ ਪਾਸ ਉਹਦੀ ਸਿਫਾਰਿਸ਼ ਕਰਾਂ। ਉਹਦੀ ਸਿਫਾਰਿਸ਼ ਕਰਾਉਣ ਲਈ ਮੈਂ ਕਰਨਲ ਸਾਹਿਬ ਪਾਸ ਪੁੱਜ ਗਿਆ। ਦਿਨ ਦੇ 2 ਵਜੇ ਮੈਂ ਕਰਨਲ ਸਾਹਿਬ ਦੀ ਕੋਠੀ ਪੁੱਜਿਆ। ਕੋਠੀ ਪੁੱਜਣ 'ਤੇ ਮੈਨੂੰ ਕਰਨਲ ਸਾਹਿਬ ਦੇ ਰਿਹਾਇਸ਼ੀ ਕਮਰੇ ਦੇ ਅੰਦਰ 8 ਕੁ ਸਾਲਾਂ ਦੇ ਪੁੱਤਰ ਦੀ ਉੱਚੀ ਉੱਚੀ ਸ਼ੋਰ ਮਚਾਉਣ ਦੀ ਆਵਾਜ਼ ਆਈ, ਜਿਸ ਤੋਂ ਮੈਂ ਅੰਦਾਜ਼ਾ ਲਗਾਇਆ ਕਿ ਕਰਨਲ ਸਾਹਿਬ ਬੱਚਿਆਂ ਦੇ ਰੌਲਾ ਪਾਉਣ 'ਤੇ ਉਹਨਾਂ ਨੂੰ ਗੁੱਸੇ ਨਹੀਂ ਹੁੰਦੇ। ਕਰਨਲ ਸਾਹਿਬ ਨੇ ਮਾਮੂਲੀ ਕੀਮਤ ਵਾਲਾ ਪਜਾਮਾ ਪਹਿਨਿਆ ਹੋਇਆ ਸੀ। ਮੈਨੂੰ ਦਰਸ਼ਨ ਦੇਣ ਲਈ ਕਰਨਲ ਸਾਹਿਬ ਕਮਰੇ ਤੋਂ ਬਾਹਰ ਨਿਕਲੇ ਅਤੇ ਵਰਾਂਡੇ 'ਚ ਇੱਕ ਮੰਜੇ 'ਤੇ ਬੈਠ ਗਿਆ। ਮੈਨੂੰ ਵੀ ਪਾਸ ਬਿਠਾ ਲਿਆ। ਪੁੱਤਰ ਵੀ ਕਮਰੇ ਤੋਂ ਬਾਹਰ ਸਾਡੇ ਪਾਸ ਆ ਗਿਆ। ਅਜੇ ਮੈਂ ਗੱਲ ਆਰੰਭ ਕਰਨ ਵਾਲਾ ਹੀ ਸਾਂ ਕਿ ਇੱਕ ਮੁਸਲਮਾਨ ਬੁੱਢਾ ਆ ਗਿਆ।
ਕਰਨਲ ਸਾਹਿਬ ਨੇ ਕਿਹਾ, ਪੂਰਨ ਸਿੰਘ ਤੇਰੀ ਗੱਲਬਾਤ ਲੰਬੀ ਹੋਣੀ ਹੈ। ਮੈਂ ਪਹਿਲਾਂ ਬੁੱਢੇ ਨੂੰ ਪੁੱਛਾਂ ਕਿ ਉਹ ਕਿਉਂ ਆਇਆ। ਬੁੱਢੇ ਦੇ ਬੈਠਣ ਵਾਸਤੇ ਕੋਈ ਕੁਰਸੀ ਨਹੀਂ ਸੀ, ਨਾ ਮੰਜਾ ਸੀ। ਕਰਨਲ ਸਾਹਿਬ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਕਾਕਾ ਕੁਰਸੀ ਲੈ ਕੇ ਆ। ਮੁੰਡਾ ਦੌੜ ਕੇ ਕੁਰਸੀ ਲੈ ਆਇਆ। ਬੁੱਢੇ ਨੇ ਕਰਨਲ ਸਾਹਿਬ ਦੇ ਪੁੱਤਰ ਨੂੰ ਕੁਰਸੀ ਲਿਆਉਂਦੇ ਨੂੰ ਦੇਖ ਕੇ ਕਿਹਾ, ਕਰਨਲ ਸਾਹਿਬ ਤੁਸੀਂ ਮੇਰੇ ਲਈ ਕੁਰਸੀ ਆਪਣੇ ਪੁੱਤਰ ਤੋਂ ਮੰਗਵਾਈ ਹੈ। ਬੁੱਢਾ ਆਪਣੇ ਡਾਕਟਰ ਸਰਕਾਰੀ ਨੌਕਰ ਪੁੱਤਰ ਬਾਰੇ ਕੋਈ ਗੱਲ ਕਰਨ ਆਇਆ ਸੀ, ਜਿਹੜੀ ਗੱਲ ਕਿਸੇ ਡਾਕਟਰ ਦੀ ਸ਼ਿਕਾਇਤ ਸੀ। ਕਰਨਲ ਸਾਹਿਬ ਨਾਲ ਗੱਲ ਸਮਾਪਤ ਕਰਕੇ ਜਦ ਬੁੱਢਾ ਉੱਠਣ ਲੱਗਿਆ ਤਾਂ ਮੈਂ ਉਹਨੂੰ ਕਿਹਾ ਕਿ ਬਾਬਾ ਠਹਿਰ ਜਾ, ਮੈਂ ਤੇਰੇ ਨਾਲ ਗੱਲ ਕਰਨੀ ਹੈ। ਮੈਂ ਕਿਹਾ, ਜਦ ਮੁੰਡਾ ਕੁਰਸੀ ਲੈ ਕੇ ਆਇਆ ਸੀ ਤਾਂ ਤੁਸੀਂ ਕਿਹਾ ਸੀ ਕਿ ਕਰਨਲ ਸਾਹਿਬ ਜੀ ਮੇਰੇ ਲਈ ਕੁਰਸੀ ਤੁਹਾਡਾ ਪੁੱਤਰ ਲੈ ਕੇ ਆਇਆ। ਬੁੱਢੇ ਦਾ ਕਹਿਣ ਦਾ ਭਾਵ ਇਹ ਸੀ ਕਿ ਕੁਰਸੀ ਲੈਣ ਮੁੰਡੇ ਨੂੰ ਨਹੀਂ ਭੇਜਿਆ ਜਾਣਾ ਚਾਹੀਦਾ ਸੀ, ਉਹ ਧਰਤੀ ਤੇ ਬੈਠ ਜਾਂਦਾ ਜਾਂ ਕੁਰਸੀ ਆਪ ਚੁੱਕ ਲਿਆਉਂਦਾ। ਮੈਂ ਬੁੱਢੇ ਨੂੰ ਕਿਹਾ, ਬਾਬਾ ਜੀ ਕੁਰਸੀ ਲਿਆ ਕੇ ਮੁੰਡੇ ਨੇ ਤੇਰੇ ਪਾਸੋਂ 2 ਅਸੀਸਾਂ ਲਈਆਂ ਹਨ। ਇੱਕ ਇਹ ਕਿ ਕਾਕਾ ਤੇਰੀ ਉਮਰ ਲੰਬੀ ਹੋਵੇ, ਇੱਕ ਇਹ ਕਿ ਤੂੰ ਦੁਨੀਆਂ 'ਚ ਉੱਨਤੀ ਕਰੇ ਤੇ ਵਧੇ ਫੁੱਲੇ। ਤੂੰ ਇਹ ਕਿਉਂ ਆਖਿਆ ਕਿ ਬੱਚਾ ਤੇਰੀ ਖਾਤਰ ਕੁਰਸੀ ਲੈਣ ਕਿਉਂ ਗਿਆ? ਤੂੰ ਉਹਨੂੰ ਉਹ 2 ਅਸੀਸਾਂ ਪ੍ਰਾਪਤ ਕਰਨ ਤੋਂ ਵਾਂਝਿਆਂ ਰੱਖਣਾ ਚਾਹੁੰਦਾ ਸੀ? ਮੈਂ ਬਾਬੇ ਨੂੰ ਕਿਹਾ ਕਿ ਤੇਰੀ ਕਮਰ 'ਚ ਦਰਦ ਹੋ ਰਿਹਾ ਹੁੰਦਾ, ਜਾਂ ਕਮਰ ਟੁੱਟੀ ਹੋਈ ਹੁੰਦੀ, ਜਾਂ ਕਮਰ 'ਚ ਕੋਈ ਚੋਟ ਆਈ ਹੁੰਦੀ ਤਾਂ ਤੈਨੂੰ ਖੜਾ ਹੋਣਾ ਔਖਾ ਹੁੰਦਾ। ਇਹ ਮੁੰਡਾ ਤੈਨੂੰ ਦੁਖੀ ਦੁਖੀ ਹੋਏ ਨੂੰ ਖੜੇ ਨੂੰ ਦੇਖਦਾ ਰਹਿੰਦਾ ਤੇ ਕੁਰਸੀ ਲੈਣ ਨਾ ਜਾਂਦਾ, ਤਾਂ ਤੂੰ ਉਹਨੂੰ ਵਹਿੜਕਾ ਕਹਿਣਾ ਸੀ ਕਿ ਵਹਿੜਕਾ ਕੁਰਸੀ ਲੈ ਕੇ ਕਿਉਂ ਨਾ ਆਇਆ? ਇਹ ਨਿਰਦਈ ਹੈ। ਬੁੱਢਾ ਤਾਂ ਇਹ ਸੁਣ ਕੇ ਚਲਾ ਗਿਆ। ਮੈਂ ਕਰਨਲ ਸਾਹਿਬ ਨੂੰ ਇਸ ਘਟਨਾ ਤੇ ਆਪਣੇ ਵਿਚਾਰ ਪ੍ਰਗਟ ਕਰਨ ਲੱਗ ਪਿਆ ਕਿ ਮੁੰਡੇ ਨੇ ਕੁਰਸੀ ਲਿਆ ਕੇ ਕੀ ਖੱਟਿਆ। ਇਹ ਪ੍ਰਚਾਰ ਮੈਂ 2:15 ਵਜੇ ਆਰੰਭ ਕੀਤਾ ਹੋਣਾ ਤੇ ਸ਼ਾਮ ਦੇ 6 ਵਜੇ ਤੱਕ ਇਸ ਵਿਸ਼ੇ ਤੇ ਬੋਲਦਾ ਰਿਹਾ। ਕਰਨਲ ਸਾਹਿਬ ਦੀ ਪਤਨੀ ਪਾਰਕ ਵਿੱਚ ਇਕੱਲੀ ਟਹਿਲਦੀ ਰਹੀ। ਜਦ ਮੈਂ ਕੋਠੀਓਂ ਤੁਰਨ ਲੱਗਾ ਤਾਂ ਹਨੇਰਾ ਹੋਣ ਵਿੱਚ ਥੋੜ੍ਹੀ ਦੇਰ ਰਹਿ ਗਈ ਸੀ। ਕਰਨਲ ਸਾਹਿਬ ਦਾ ਰਸੋਈਆ ਅੱਗੇ ਖੜਾ ਸੀ। ਉਹਨੇ ਮੈਨੂੰ ਦੱਸਿਆ ਕਿ ਮੈਂ ਉਦੋਂ ਤੋਂ ਕਰਨਲ ਸਾਹਿਬ ਦਾ ਰਸੋਈਆ ਜਦੋਂ ਇੰਗਲੈਂਡ ਵਿੱਚ ਡਾਕਟਰੀ ਦੀ ਪੜ੍ਹਾਈ ਕਰਨ ਗਏ ਸਨ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਕਰਨਲ ਸਾਹਿਬ ਸੈਰ ਕਰਨ ਦੇ ਪੱਕੇ ਪਾਬੰਦ ਰਹੇ ਹਨ। ਅੱਜ ਤੱਕ ਕੋਈ ਬੰਦਾ ਇਹਨਾਂ ਪਾਸ ਐਸਾ ਨਹੀਂ ਆਇਆ ਜਿਹੜਾ ਇਹਨਾਂ ਦੀ ਸੈਰ ਤੋੜਨ ਦਾ ਕਾਰਨ ਬਣਿਆ ਹੋਵੇ। ਤੂੰ ਪਹਿਲਾ ਆਦਮੀ ਹੈ ਜਿਹਨੇ ਇਹਨਾਂ ਦੀ ਅੱਜ ਸੈਰ ਤੁੜਵਾਈ ਹੈ। ਆਪਣੇ ਵਿਦਿਆਰਥੀ ਜੀਵਨ ਤੋਂ ਲੈ ਕੇ ਅੱਜ ਤੱਕ ਇਹਨਾਂ ਕਿਸੇ ਆਦਮੀ ਨਾਲ ਗੱਲ ਕਰਨ ਖਾਤਰ ਸੈਰ ਨਹੀਂ ਛੱਡੀ। ਕਰਨਲ ਸਾਹਿਬ ਨੇ ਕਿਹਾ, ਪੂਰਨ ਸਿੰਘ ਤੂੰ ਬੱਚੇ ਦੀ ਪਾਲਣਾ ਲਈ ਬਹੁਤ ਕੀਮਤੀ ਵਿਚਾਰ ਦੱਸੇ ਹਨ। ਅਸੀਂ ਤਾਂ ਦਫ਼ਤਰ 'ਚ ਫਾਈਲਾਂ ਦੇਖਣ 'ਚ ਜ਼ਿੰਦਗੀ ਗੁਜ਼ਾਰਦੇ ਰਹਿੰਦੇ ਹਾਂ, ਸਾਨੂੰ ਬੱਚੇ ਦੀ ਪਾਲਣਾ ਬਾਰੇ ਇਹੋ ਜਿਹੇ ਕੀਮਤੀ ਵਿਚਾਰ ਕਿਸ ਨੇ ਦੱਸਣੇ ਸਨ? ਸਾਨੂੰ ਬੱਚੇ ਬਾਰੇ ਵਿਚਾਰ ਦੱਸ ਕੇ ਤੂੰ ਸਾਡੇ 'ਤੇ ਬੜੀ ਮਿਹਰਬਾਨੀ ਕੀਤੀ ਹੈ। ਉੱਪਰ ਲਿਖੀਆਂ ਮੇਰੀਆਂ ਦੋਵੇਂ ਮੁਲਾਕਾਤਾਂ ਕਰਨਲ ਸਾਹਿਬ ਨਾਲ ਸਨ 1938 'ਚ ਹੋਈਆਂ ਹੋਣਗੀਆਂ। ਕਰਨਲ ਸਾਹਿਬ ਨੂੰ ਮਿਲਣ ਜਾਣ ਲੱਗਿਆ ਮੈਂ ਲੂਲੇ ਨੂੰ ਕਿਸੇ ਦੇ ਘਰ ਛੱਡਦਾ ਰਿਹਾ ਸਾਂ। ਜਦ ਮੈਂ ਸ਼ਾਮ ਨੂੰ ਆ ਕੇ ਲੂਲੇ ਨੂੰ ਮਿਲਿਆ ਤਾਂ ਲੂਲਾ ਵਿਰਾਗ 'ਚ ਰੋ ਪਿਆ। ਉਹਦਾ ਉਹ ਰੋਣਾ ਮੈਨੂੰ ਭੁੱਲਦਾ ਨਹੀਂ। ਲੂਲਾ ਉਦੋਂ 5-6 ਸਾਲ ਦਾ ਬੱਚਾ ਸੀ। ਲੂਲੇ ਦੇ ਉਸ ਰੋਣ ਨੇ ਮੈਨੂੰ ਬੱਚੇ ਦੇ ਉਸ ਪਿਆਰ ਦੀ ਝਲਕ ਦਿਖਾ ਦਿੱਤੀ ਜਿਸ ਪਿਆਰ ਨਾਲ ਮਾਵਾਂ ਬੱਚਿਆਂ ਨੂੰ ਪਾਲਦੀਆਂ ਹੁੰਦੀਆਂ ਹਨ। ਲੂਲਾ ਮੈਨੂੰ ਸੰਨ 1934 ਦੇ ਨਵੰਬਰ ਦੇ ਮਹੀਨੇ ਤੋਂ ਲੈ ਕੇ 1992 ਦੇ ਜੂਨ ਦੇ ਮਹੀਨੇ ਦੀ 2 ਤਰੀਕ ਦੇ ਇਸ ਲਿਖਤ ਦੇ ਦਿਨ ਤੱਕ ਜਿਹੜੀ ਬਾਲ ਲੀਲਾ ਦਿਖਾਉਂਦਾ ਰਿਹਾ, ਉਸ ਲੀਲਾ ਤੋਂ ਪ੍ਰਾਪਤ ਹੋਣ ਵਾਲੀਆਂ ਖੁਸ਼ੀਆਂ ਨੂੰ ਬਿਆਨ ਕਰਨ ਲਈ ਮੇਰੇ ਪਾਸ ਸ਼ਬਦ ਨਹੀਂ ਹਨ। ਉਸ ਤੋਂ ਵੱਧ ਕੇ ਮੈਨੂੰ ਕੋਈ ਹੋਰ ਖੁਸ਼ੀ ਨਹੀਂ, ਮੈਨੂੰ ਹੋਰ ਕੋਈ ਖੁਸ਼ੀ ਨਾ ਸੁੱਝੀ ਹੈ ਨਾ ਸੁੱਝ ਸਕਦੀ ਹੈ। ਨੋਟ: ਇਹ ਲਿਖਤ ਭਗਤ ਜੀ ਦੀ ਅੰਤਿਮ ਲਿਖਤ ਹੈ। ਅਗਲਾ ਗੁਰਦੁਆਰਾ ਬਾਬਾ ਅਟਲ ਸਾਹਿਬ ਦੀ ਸੇਵਾ। ਸੰਨ 1931 'ਚ ਮੈਨੂੰ ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਵਿੱਚ 8 ਮਹੀਨਿਆਂ ਦਾ ਸਮਾਂ ਸ੍ਰੀ ਦਰਬਾਰ ਸਾਹਿਬ ਦੇ ਵਲਗਣ ਅੰਦਰ ਗੁਰਦੁਆਰਾ ਬਾਬਾ ਅਟਲ ਸਾਹਿਬ ਦੀ ਸੇਵਾ ਲਈ ਰਹਿਣਾ ਪੈ ਗਿਆ ਸੀ। ਉਸਦੀ ਕਹਾਣੀ ਇਹ ਹੈ ਕਿ ਮੈਂ ਲਾਹੌਰ ਸ਼ਹਿਰ 'ਚ ਇੱਕ ਦਿਨ ਬਾਦਸ਼ਾਹੀ ਕਿਲੇ ਦੇ ਪਿਛਲੇ ਪਾਸੇ ਉਸ ਗੁਰਦੁਆਰੇ 'ਚ ਜਾ ਵਿੱਚ ਖਲੋਤਾ ਸਾਂ ਜਿਹੜਾ ਭਾਈ ਬਸਤੀ ਰਾਮ ਦੀ ਸਮਾਧ ਦਾ ਗੁਰਦੁਆਰਾ ਹੈ। ਮੇਰੇ ਖਲੋਤਿਆਂ ਹੀ ਉਸ ਗੁਰਦੁਆਰੇ ਦੇ ਅੰਦਰ ਬੰਬਈ ਸ਼ਹਿਰ ਦਾ ਇੱਕ ਲਾਲਾ ਆ ਗਿਆ। ਉਹਨੇ ਪੀਣ ਲਈ ਪਾਣੀ ਮੰਗਿਆ। ਗ੍ਰੰਥੀ ਨੇ ਉਹਨੂੰ ਗਲਾਸ ਭਰ ਕੇ ਪਾਣੀ ਦਾ ਦੇ ਦਿੱਤਾ। ਉਹ ਲਾਲਾ ਪਾਣੀ ਨੂੰ ਪੀਣ ਲੱਗਿਆ ਤੇ ਉਹਨੇ ਗਲਾਸ ਨੂੰ ਮੂੰਹ ਨਾ ਲਾਇਆ, ਬਲਕਿ ਦੂਰ ਤੋਂ ਪਾਣੀ ਦੀ ਧਾਰ ਮੂੰਹ 'ਚ ਪਾਈ ਤਾਂ ਜੋ ਗਲਾਸ ਜੂਠਾ ਨਾ ਹੋ ਜਾਏ ਤੇ ਸੁੱਚਾ ਹੀ ਰਹੇ। ਮੈਂ ਉਹਨੂੰ ਕਿਹਾ, ਸ੍ਰੀਮਾਨ ਜੀ ਗਲਾਸ ਤਾਂ ਹੁਣ ਵੀ ਜੂਠਾ ਹੋ ਗਿਆ, ਕਿਉਂਕਿ ਜਦ ਬੰਦਾ ਸਾਹ ਲੈਂਦਾ ਤਾਂ ਉਹਦਾ ਸਾਹ ਮੂੰਹ ਤੋਂ 11 ਉਂਗਲ ਬਾਹਰ ਜਾਂਦਾ ਹੈ ਤੇ ਸਾਹ ਵਿੱਚ ਥੁੱਕ ਮਿਲਿਆ ਹੁੰਦਾ। ਲਾਲਾ ਮੇਰੀ ਗੱਲ ਸੁਣ ਕੇ ਮੁਸਕਰਾਇਆ ਤੇ ਉਹਨੇ ਮੈਨੂੰ ਕਿਹਾ, ਤੁਮ ਬੜੇ ਦਿਲਚਸਪ ਆਦਮੀ ਹੋ।
मैं श्री दरबार साहब के दर्शन करने के लिए अमृतसर जा रहा हूँ, तुम मेरे साथ चलो, मुझे दरबार साहब के दर्शन करा देना। उन्हां दिनां च रेलवे दी वापसी टिकटां दा रवाज हुंदा सी। मैनू लाले ने लाहौर शहर दा वापसी टिकट लै दिता। वक्त 1 बजे दा होएगा, सानू गड्डी स्टेशन जांदिया ही मिल गई। उस वक्त दरबार साहब दे नाल सराहां दी इमारत नहीं बनी हुई सी। उन्हां दिनां च गुरु के बाग वाली थां विच इक खूह सी ते नाल इक मकान सी। मकान दी बारी दे बाहर कुछ बंदे खलोते सन। मैं खलो के तकिया कि दो सिख अंदर खड़े हन, पर उन्हां दे हत्थां नूं छत नाल लटकदियां दो रस्सियां नाल बन्निया होया है। गुरद्वारा डेरा साहब श्री गुरु अर्जन देव जी दा जिहड़ा लाहौर शहर विच है, उस विच मेरा एक वड्डा काम अपाजां दी सेवा संभालदा हुंदा सी। लोक मैनूं दसदे रहिंदे सन कि श्री दरबार साहब अमृतसर दा गुरचरण सिंह दरोगा गरीबां नूं बहुत कुटदा रहिंदा है। बारी विच गुरचरण सिंह बैठा सी। मैं उस झाकी नूं देख के दुखी होया, पर उन्हां दिनां दी अपनी गुमनामी विच गुरचरण सिंह नूं मैं गिले नाल कुछ नहीं कह सकदा सी। मैनूं शक भरिया ख्याल आ रहा है कि जिहड़े बंदे अंदर खड़े सन उन्हां दीआं अड्डियां उठियां होईआं सन, पर मैं क्योंकि गुरचरण सिंह बारे बहुत समें तों सुणदा रहा सां कि उह गरीबां नूं कुटदा रहिंदा, इस लई मैं रात रहिण दा फैसला कर लिआ। मैं रात श्री दरबार साहब कट्टी तां जो अगले दिन उस झाकी बारे मैं दरबार साहब दे दफ्तर जा के अहलकारां नाल गल करां कि उह सज़ा ठीक दे रहा जां गलत। अगले दिन दफ्तर लगन दे वेले मैं श्री दरबार साहब दे दफ्तर पुज गया। जिस सहलकार नाल मैं गुरचरण सिंह वाली झाकी की गल करनी सी, वह सरदार संता सिंह सुल्तानपुर सुल्तान विंड पिंड दा सी। संता सिंह मेरा वाकफ निकलिया क्योंकि उन्हें भी पहली श्रोमणी गुरद्वारा प्रबंधक कमेटी का मैंबर हुंदिया होया लाहौर दे किले च कैद कट्टी सी। संता सिंह दे लागे वह दो सिख भी बैठे सन जिन्हां नूं मैं गुरचरण सिंह दे मकान च खड़े किए हुए देखिया सी। संता सिंह मैनू देख के बड़ा खुश होया। यह गल शायद सन 1925 दी सी। लाहौर शहर के बादशाही किले च सब तो पहली श्रोमणी कमेटी के सारे मैंबर कैद सन। अंग्रेज सरकार उस कमेटी से मुकदमा चला रही सी जिस दी अदालत किले विच ही लगती सी। सरकार वालों एक अंग्रेज वकील पैरवी करता सी जिसका नाम बैवन पैटमैन सी। उहदे नाल हिंदुस्तानी वकील पंडित ज्वाला प्रसाद हुंदा सी। श्रोमणी कमेटी वालों सरदार बहादुर महताब सिंह आप वकील दे तौर ते पेश हुंदे सन। उहनां दे नाल एक सिख वकील हुंदा सी जिहदा नाम मैं भुल गया। सरदार बहादुर बैरिस्टर सन, उह श्रोमणी कमेटी दे मैंबर सन ते कैद भी सन। उहनां दिनां च मैं गुरद्वारा डेरा साहब दे लंगर दी सेवा हत्थां नाल करिया करदा सां ते दुपहर वेले सेवा तों वेला हो के मुकदमा सुणन किले च चलिया जांदा हुंदा सां। ਮੈਂਬਰਾਂ ਵਾਸਤੇ ਜੋ ਚੀਜ਼ਾਂ ਸਾਬਣ ਤੇਲ ਸਬਜ਼ੀ ਆਟਾ ਦਾਲ ਆਦਿ ਮੰਗਵਾਈਆਂ ਜਾਂਦੀਆਂ ਸਨ ਉਹ ਸੰਤਾ ਸਿੰਘ ਮੰਗਵਾਇਆ ਕਰਦਾ ਸੀ। ਸਰਦਾਰ ਬਹਾਦਰ ਮਹਿਤਾਬ ਸਿੰਘ ਦਾ ਆਪਣੇ ਸੇਵਾਦਾਰ ਭਾਈ ਮੰਗਲ ਸਿੰਘ ਇਹ ਸਭ ਚੀਜ਼ਾਂ ਬਾਜ਼ਾਰੋਂ ਖਰੀਦ ਕੇ ਅੰਦਰ ਲਿਜਾਇਆ ਕਰਦਾ ਸੀ। ਇੱਕ ਵਾਰੀ ਮੰਗਲ ਸਿੰਘ ਛੁੱਟੀ ਚਲਾ ਗਿਆ। ਉਹਦੀ ਛੁੱਟੀ ਦੇ ਦਿਨਾਂ 'ਚ ਚੀਜ਼ਾਂ ਕਿਲੇ ਵਿੱਚ ਪਹੁੰਚਾਉਣ ਦਾ ਕੰਮ ਮੈਨੂੰ ਕਰਨਾ ਪਿਆ ਸੀ। ਉਹਨਾਂ ਦਿਨਾਂ 'ਚ ਸੰਤਾ ਸਿੰਘ ਨਾਲ ਮੇਰੀ ਚੰਗੀ ਵਾਕਫੀ ਹੋ ਗਈ ਸੀ। ਜਿਹੜੇ ਬੰਦੇ ਛੱਤ ਨਾਲ ਲਟਕ ਰਹੇ ਰੱਸੀ ਨਾਲ ਬੰਨੀ ਹੋਈ ਗੁਰਚਰਨ ਸਿੰਘ ਦੇ ਕਮਰੇ 'ਚ ਮੈਂ ਦੇਖੇ ਸਨ, ਉਹਨਾਂ ਦੇ ਗੁੱਟਾਂ 'ਤੇ ਜ਼ਖਮ ਹੋਏ ਪਏ ਸਨ। ਉਹਨਾਂ ਨੇ ਸੰਤਾ ਸਿੰਘ ਨੂੰ ਕਿਹਾ ਕਿ ਸਾਡੇ ਹੱਥਾਂ 'ਤੇ ਗਰਮ ਚਿਮਟੇ ਲਾਏ ਗਏ ਹਨ। ਸਿਆਲਕੋਟ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਮੈਂਬਰ ਵੀ ਉੱਥੇ ਖੜ੍ਹਾ ਸੀ ਜਿਹਦਾ ਨਾਮ ਸ਼ਾਇਦ ਲਾਭ ਸਿੰਘ ਸੀ। ਉਹ ਗਰਮ ਸੁਭਾਅ ਦਾ ਬੰਦਾ ਸੀ। ਉਹਨੇ ਉਹਨਾਂ ਦੇ ਜ਼ਖਮ ਦੇਖ ਕੇ ਕਿਹਾ ਕਿ ਮੈਂ ਗੁਰਚਰਨ ਸਿੰਘ ਦੇ ਵਿਰੁੱਧ ਥਾਣੇ ਇਤਲਾਹ ਦੇਣ ਚੱਲਿਆ। ਸੰਤਾ ਸਿੰਘ ਨੇ ਮੈਨੂੰ ਕਿਹਾ ਕਿ ਮੈਂ ਇਹ ਮਾਮਲਾ ਸ੍ਰੀ ਦਰਬਾਰ ਸਾਹਿਬ ਦੀ ਕਮੇਟੀ ਦੀ ਇਕੱਤਰਤਾ 'ਚ ਪੇਸ਼ ਕਰਾਂਗਾ। ਉਸ ਵੇਲੇ ਤੱਕ ਮੇਰਾ ਅੰਮ੍ਰਿਤਸਰ 'ਚ ਰਹਿਣ ਦਾ ਕੋਈ ਖਿਆਲ ਨਹੀਂ ਸੀ। ਜੇ ਸੰਤਾ ਸਿੰਘ ਗੁਰਚਰਨ ਸਿੰਘ ਨੂੰ ਉਸੇ ਵੇਲੇ ਸਜ਼ਾ ਦੇ ਦਿੰਦਾ ਤਾਂ ਮੈਂ ਉਸੇ ਵੇਲੇ ਦੁਪਹਿਰ ਵੇਲੇ ਲਾਹੌਰ ਸ਼ਹਿਰ ਨੂੰ ਮੁੜ ਜਾਣਾ ਸੀ। ਕਮੇਟੀ ਦੀ ਬੈਠਕ ਕਈ ਦਿਨਾਂ ਨੂੰ ਹੋਣੀ ਸੀ, ਸੋ ਮੈਨੂੰ ਕਮੇਟੀ ਦੀ ਬੈਠਕ ਦੇ ਫੈਸਲੇ ਦਾ ਪਤਾ ਕਰਨ ਲਈ ਅੰਮ੍ਰਿਤਸਰ ਰਹਿਣਾ ਪੈ ਗਿਆ ਸੀ। ਅੰਮ੍ਰਿਤਸਰ ਰਹਿ ਕੇ ਮੈਂ ਕੁਝ ਨਾ ਕੁਝ ਕਰਨਾ ਹੀ ਸੀ। ਇੱਕ ਸੈਕਿੰਡ ਵਿਹਲਾ ਰਹਿਣਾ ਮੇਰੇ ਲਈ ਮੌਤ ਦੇ ਬਰਾਬਰ ਹੈ। ਮੇਰੇ ਅੰਦਰ ਜਿਹੜੇ ਧਰਮ ਦੇ ਸੰਸਕਾਰ ਹਨ ਉਹ ਮੈਨੂੰ ਹਰ ਪਲ ਕੁਝ ਰੱਬ ਦੇ ਕੰਮ ਕਰਨ ਲਈ ਮਜਬੂਰ ਕਰਦੇ ਰਹਿੰਦੇ ਹਨ, ਅਤੇ ਜੇ ਮੈਂ ਉਹਨਾਂ ਕੰਮਾਂ ਨੂੰ ਨਾ ਕਰਾਂ ਤਾਂ ਮੈਂ ਮਹਿਸੂਸ ਕਰਦਾ ਹੁੰਦਾ ਕਿ ਮੈਂ ਮਰ ਰਿਹਾ ਅਤੇ ਮੇਰੀ ਆਤਮਾ ਬੁੱਝ ਰਹੀ ਹੈ। ਕਿਸੇ ਅੰਗਰੇਜ਼ ਦਾ ਕਥਨ ਹੈ, ਦਿਸ ਨੋਟ ਅ ਮੋਮੈਂਟ ਵਿਦਆਊਟ ਅ ਡਿਊਟੀ, ਅਰਥਾਤ ਕੋਈ ਪਲ ਅਜਿਹਾ ਨਹੀਂ ਹੁੰਦਾ ਜਦੋਂ ਮਨੁੱਖ ਦੇ ਅੱਗੇ ਕੋਈ ਨਾ ਕੋਈ ਕੰਮ ਕਰਤੱਵ ਦੇ ਤੌਰ 'ਤੇ ਕਰਨ ਵਾਲਾ ਨਾ ਹੋਵੇ। ਗੁਰਦੁਆਰਾ ਡੇਰਾ ਸਾਹਿਬ ਰਹਿ ਕੇ ਮੇਰਾ ਜੀਵਨ ਸੇਵਾ ਦੇ ਸੱਚੇ 'ਚ ਢਲ ਰਿਹਾ ਸੀ ਅਤੇ ਮੇਰੇ ਹਿਰਦੇ ਅੰਦਰ
ਅਕਲ ਤੇ ਆਧਾਰਿਤ ਪ੍ਰਾਣੀ ਮਾਤਰ ਦੀ ਅਨੇਕ ਪ੍ਰਕਾਰ ਦੀ ਸੇਵਾ ਦਾ ਕੋਮਲ ਭਾਵ ਡੂੰਘੀਆਂ ਤੇ ਪੱਕੀਆਂ ਜੜ੍ਹਾਂ ਫੜ ਰਿਹਾ ਸੀ। ਉਹਨਾਂ ਦਿਨਾਂ 'ਚ ਕੌਲਸਰ ਸਰੋਵਰ ਦੀ ਲੰਬੀ ਬਾਹੀ ਦੇ ਨਾਲ ਨਾਲ ਦੁਕਾਨਾਂ ਨਹੀਂ ਬਣੀਆਂ ਹੋਈਆਂ ਸਨ ਤੇ ਬਾਬਾ ਟਲ ਸਾਹਿਬ ਦੇ ਬੂਹੇ ਦੇ ਲਾਗੇ ਖੁੱਲ੍ਹੀ ਥਾਂ ਤੇ ਕਈ ਅਪਾਹਜ ਬੈਠੇ ਰਹਿੰਦੇ ਸਨ। ਸ਼ਹਿਰ ਤੇ ਪਿੰਡਾਂ ਦੇ ਲੋਕ ਪ੍ਰਸ਼ਾਦੇ, ਫਲ, ਮਿੱਠੇ ਚੌਲ, ਖੀਰ ਲੈ ਕੇ ਆਉਂਦੇ ਹੁੰਦੇ ਸਨ। ਖਰਬੂਜਿਆਂ ਦੇ ਮੌਸਮ 'ਚ ਖਰਬੂਜੇ ਆਉਣ ਲੱਗ ਪੈਂਦੇ ਸਨ। ਉਸ ਰਸਤੇ ਤੋਂ ਟੋਕਰੀਆਂ ਵਾਲੇ ਪਾਂਡੀ ਵੀ ਲੰਘਦੇ ਹੁੰਦੇ ਸਨ। ਉਹ ਪ੍ਰਸ਼ਾਦਾ ਵੰਡਣ ਵਾਲਿਆਂ ਅੱਗੇ ਹੋ ਕੇ ਰੋਟੀ ਫਲ ਆਦਿ ਵਸਤਾਂ ਲੈ ਜਾਂਦੇ ਸਨ ਤੇ ਕਈ ਵਾਰ ਉਹ ਦਾਨੀਆਂ ਪਾਸੋਂ ਖਾਣ ਵਾਲੇ ਪਦਾਰਥਾਂ ਨੂੰ ਖੋਹ ਵੀ ਲੈਂਦੇ ਸਨ। ਇਸ ਤਰ੍ਹਾਂ ਉਹਨਾਂ ਦੀ ਲੁੱਟ ਖਸੁੱਟ ਕਾਰਨ ਕਈ ਅਪਾਹਜ ਉਹਨਾਂ ਪਦਾਰਥਾਂ ਨੂੰ ਲੈਣ ਤੋਂ ਵਾਂਝੇ ਰਹਿ ਜਾਂਦੇ ਸਨ। ਮੈਂ ਇਸ ਗੱਲ ਨੂੰ ਜ਼ੋਰ ਨਹੀਂ ਸੀ ਦੇ ਸਕਦਾ। ਇਤਫਾਕ ਨਾਲ ਮੇਰੀ ਨਿਗਾਹ ਡਿਉਢੀ ਦੇ ਨਾਲ ਲੱਗਦੀ ਸਰੋਵਰ ਵਾਲੇ ਪਾਸੇ ਦੀ ਖਾਲੀ ਜਗ੍ਹਾ ਤੇ ਪਈ। ਉੱਥੇ ਮੈਂ ਰੋਗੀਆਂ ਤੇ ਅਪਾਹਜਾਂ ਨੂੰ ਬਿਠਾਉਣ ਲੱਗ ਪਿਆ ਸਾਂ। ਮੈਂ ਸਾਰਿਆਂ ਨੂੰ ਖੁੱਲ੍ਹੀ ਛੁੱਟੀ ਦੇ ਦਿੱਤੀ ਕਿ ਭਾਵੇਂ ਕੋਈ ਅਪਾਹਜ ਹੋਵੇ ਜਾਂ ਨਾ ਹੋਵੇ, ਬੈਠ ਕੇ ਪ੍ਰਸ਼ਾਦਾ ਲਵੇ। ਇਸ ਤਰ੍ਹਾਂ ਮੈਂ ਅਪਾਹਜਾਂ ਨੂੰ ਲੁੱਟ ਖਸੁੱਟ ਤੋਂ ਬਿਨਾਂ ਖਾਣ ਵਾਲੇ ਪਦਾਰਥ ਦਵਾਉਂਦਾ ਰਿਹਾ। ਅਗਲਾ ਲੇਖ ਹੈ ਲਾਹੌਰ 1940। ਸੰਨ 1940 ਦੇ ਕਰੀਬ ਇੱਕ ਹਿੰਦੂ ਪਾਕਿਸਤਾਨ 'ਚ ਰਹਿ ਚੁੱਕੇ ਜ਼ਿਲ੍ਹਾ ਡੇਰਾ ਇਸਮਾਇਲ ਖਾਨ ਜਾਂ ਨਾਲ ਦੇ ਕਿਸੇ ਜ਼ਿਲ੍ਹੇ ਤੋਂ ਇੱਕ ਜਵਾਨ ਕੁੜੀ ਨੂੰ ਲੈ ਕੇ ਲਾਹੌਰ ਸ਼ਹਿਰ ਨੂੰ ਆਇਆ, ਜਿਹਦੀ ਉਮਰ 17 ਕੁ ਸਾਲਾਂ ਦੀ ਜਾਪਦੀ ਸੀ। ਉਹ ਕੁੜੀ ਅੱਧੀ ਪਾਗਲ ਸੀ। ਉਸ ਕੁੜੀ ਨੂੰ ਸਰ ਗੰਗਾ ਰਾਮ ਦੇ ਅਪਾਹਜ ਆਸ਼ਰਮ 'ਚ ਦਾਖਲ ਕਰਾਉਣ ਆਇਆ ਸੀ, ਪਰ ਉੱਥੋਂ ਕੁੜੀ ਨੂੰ ਦਾਖਲ ਕਰਨ ਤੋਂ ਇਸ ਲਈ ਇਨਕਾਰ ਹੋ ਗਿਆ ਸੀ ਕਿਉਂਕਿ ਕੁੜੀ ਅੱਧੀ ਪਾਗਲ ਸੀ। ਕੁੜੀ ਨੂੰ ਉਹਦੀ ਨਾਨੀ ਨੇ ਪਾਲਿਆ ਸੀ, ਪਰ ਨਾਨੀ ਬਹੁਤ ਬੁੱਢੀ ਹੋ ਚੁੱਕੀ ਸੀ। ਇਹਦੇ ਸਰੀਰ ਵਿੱਚ ਜਵਾਨ ਕੁੜੀ ਦੇ ਸੰਭਾਲਣ ਦੀ ਸ਼ਕਤੀ ਨਹੀਂ ਰਹਿ ਗਈ ਸੀ। ਜਦ ਕੁੜੀ ਨੂੰ ਅਪਾਹਜ ਆਸ਼ਰਮ 'ਚ ਦਾਖਲ ਨਾ ਕੀਤਾ ਗਿਆ ਤਾਂ ਉਹਨੂੰ ਲਿਆਉਣ ਵਾਲਾ ਬੰਦਾ ਗੁਰਦੁਆਰਾ ਡੇਰਾ ਸਾਹਿਬ ਆ ਗਿਆ, ਜਿੱਥੇ ਹਰ ਗਰੀਬ ਮੁਸਾਫਰ ਰਾਤ ਕੱਟਣ ਤੇ ਪ੍ਰਸ਼ਾਦਾ ਛਕਣ ਆਉਂਦਾ ਸੀ। ਉਸ ਬੰਦੇ ਨੇ ਆ ਕੇ ਗੁਰਦੁਆਰਾ ਕਮੇਟੀ ਦੇ ਸਕੱਤਰ ਗਿਆਨੀ ਮਹਿੰਦਰ ਸਿੰਘ ਨੂੰ ਕਿਹਾ ਕਿ ਸ਼੍ਰੀਮਾਨ ਜੀ, ਜਾਂ ਤਾਂ ਕੁੜੀ ਨੂੰ ਅਪਾਹਜ ਆਸ਼ਰਮ 'ਚ ਦਾਖਲ ਕਰਾ ਦਿਓ, ਜਾਂ ਇਹਨੂੰ ਇਸ ਕਿਸੇ ਬੰਦੇ ਦੇ ਹਵਾਲੇ ਕਰ ਦਿਓ ਜਿਹੜਾ ਉਹਨੂੰ ਇਹਨੂੰ ਆਪਣੀ ਪਤਨੀ ਬਣਾ ਲਏ। ਗਿਆਨੀ ਮਹਿੰਦਰ ਸਿੰਘ ਨੇ ਉਸ ਨੂੰ ਮੇਰੇ ਪਾਸ ਭੇਜ ਦਿੱਤਾ। ਮੈਂ ਉਹਨਾਂ ਦਿਨਾਂ 'ਚ ਸ਼ਹੀਦ ਭਾਈ ਮਨੀ ਸਿੰਘ ਦੇ ਸ਼ਹੀਦ ਗੰਜ 'ਚ ਰਹਿੰਦਾ ਹੁੰਦਾ ਸੀ, ਜਿੱਥੇ ਮੇਰਾ ਮਿੱਤਰ ਭਾਈ ਨਰੈਣ ਸਿੰਘ ਗ੍ਰੰਥੀ ਸੀ। ਉਹ ਮੇਰੇ ਪਾਸ ਕੁੜੀ ਲੈ ਕੇ ਗਿਆ, ਪਰ ਮੇਰੇ ਪਾਸ ਪੁੱਜਣ ਤੋਂ ਪਹਿਲਾਂ ਹੀ ਉਸ ਬੰਦੇ ਨਾਲ ਇੱਕ ਭੰਗੜ ਜਿਹੇ ਬੰਦੇ ਨੇ ਗੱਲ ਕਰ ਲਈ ਕਿ ਮੈਂ ਇਸ ਕੁੜੀ ਨੂੰ ਆਪਣੀ ਪਤਨੀ ਬਣਾ ਲੈਣਾ। ਅਜੇ ਉਸ ਬੰਦੇ ਨੇ ਕੁੜੀ ਨੂੰ ਉਸ ਭੰਗੜ ਜਿਹੇ ਬੰਦੇ ਦੇ ਹਵਾਲੇ ਨਹੀਂ ਕੀਤਾ ਸੀ, ਜਿਸ ਬੰਦੇ ਨੇ ਉਸ ਕੁੜੀ ਨੂੰ ਉਹਦੀ ਖੂਬਸੂਰਤੀ ਤੇ ਜਵਾਨੀ ਦੇ ਲਾਲਚ ਦੇ ਕਾਰਨ ਆਪਣੀ ਪਤਨੀ ਬਣਾਉਣ ਲਈ ਕਿਹਾ ਸੀ, ਉਹਦਾ ਘਰ ਵੀ ਕੋਈ ਨਹੀਂ ਹੋਣਾ ਸੀ। ਮੈਂ ਸੋਚਿਆ ਕਿ ਭੰਗੜ ਜਿਹਾ ਬੰਦਾ ਕੁੜੀ ਆਪਣੀ ਕਿਸੇ ਝੁੱਗੀ ਵਰਗੇ ਟਿਕਾਣੇ 'ਚ ਰੱਖ ਵੀ ਸਕੇਗਾ ਤਾਂ ਉਨਾ ਚਿਰ ਜਿੰਨਾ ਚਿਰ ਇਹਦੇ ਬੱਚਾ ਪੈਦਾ ਨਹੀਂ ਹੋਏਗਾ। ਹੋ ਸਕਦਾ ਹੈ ਕਿ ਇਹ ਬੱਚਾ ਪੈਦਾ ਹੋਣ ਦੀ ਉਡੀਕ ਵੀ ਨਾ ਕਰੇ ਤੇ 5 ਮਹੀਨਿਆਂ ਦੇ ਹਮਲ ਹੋਣ ਤੋਂ ਪਹਿਲਾਂ ਹੀ ਇਹਨੂੰ ਛੱਡ ਦੇਵੇ। ਇਹ ਛੜਾ ਛੜਾਂਗ ਬੰਦਾ ਤਾਂ ਇਹਦੀ ਜਵਾਨੀ ਤੇ ਸੁੰਦਰਤਾ ਨੂੰ ਦੇਖ ਕੇ ਹੀ ਇਸ 'ਤੇ ਮੋਹਿਤ ਹੋ ਗਿਆ। ਇਸ ਲਾਲਚ ਤੋਂ ਬਿਨਾਂ ਇਹਨੂੰ ਹੋਰ ਕੋਈ ਲਾਲਚ ਇਸ ਲੜਕੀ ਤੋਂ ਨਹੀਂ ਹੈ। ਇਹ ਬੰਦਾ ਤਾਂ ਭੰਗੜ ਜਿਹਾ ਹੈ, ਇਸ ਜਵਾਨ ਕੁੜੀ ਨੂੰ ਪਤਨੀ ਬਣਾਉਣ ਦਾ ਖਿਆਲ ਕਰਦਾ ਹੋਇਆ ਇਹ ਨਹੀਂ ਸੋਚ ਰਿਹਾ ਕਿ ਬੱਚਿਆਂ ਵਾਲਾ ਗ੍ਰਸਤੀ ਬਣਨ ਨਾਲ ਇਹਦੇ ਸਿਰ 'ਤੇ ਕਿੰਨਾ ਖਰਚ ਖੜਾ ਹੋ ਜਾਏਗਾ, ਜਿਸ ਖਰਚ ਨੂੰ ਪੂਰਾ ਕਰਨ ਦਾ ਖਿਆਲ ਇਹ ਸੁਪਨੇ ਵਿੱਚ ਵੀ ਆਪਣੇ ਮਨ 'ਚ ਨਹੀਂ ਲਿਆ ਸਕਦਾ। ਜਦ ਉਸ ਭੰਗੜ ਬੰਦੇ ਨੂੰ ਪਤਾ ਲੱਗਾ ਸੀ ਕਿ ਉਸ ਕੁੜੀ ਨੂੰ ਮੈਂ ਉਸ ਨਾਲ ਨਹੀਂ ਜਾਣ ਦਿਆਂਗਾ ਤਾਂ ਮੇਰੇ ਨਾਲ ਗਿਲਾ ਕਰਨ ਜਾਂ ਝਗੜਨ ਲਈ ਸ਼ਾਇਦ ਆਇਆ ਵੀ ਹੋਵੇ, ਪਰ ਮੈਨੂੰ ਉਹਦਾ ਕੀ ਡਰ ਹੋ ਸਕਦਾ ਸੀ। ਮੈਂ ਸੋਚਿਆ ਜਿਹੜੀ ਇਸਤਰੀ ਬੱਚੇ ਨੂੰ ਸੰਭਾਲ ਨਹੀਂ ਸਕਦੀ ਉਹਨੂੰ ਬੱਚਾ ਕਿਉਂ ਪੈਦਾ ਕੀਤਾ ਜਾਵੇ। ਕੁੜੀ ਬੜੀ ਸੁੰਦਰ ਸੀ, ਮੂੰਹ ਤੇ ਲਾਲੀ ਸੀ, ਭਰਵਾਂ ਸਰੀਰ ਸੀ ਤੇ ਰੰਗ ਗੋਰਾ ਸੀ। ਮੈਂ ਉਸ ਕੁੜੀ ਨੂੰ ਸਰ ਗੰਗਾ ਰਾਮ ਅਪਾਹਜ ਆਸ਼ਰਮ 'ਚ ਦਾਖਲ ਕਰਾਉਣ ਦਾ ਯਤਨ ਕਰਨਾ ਸੀ। ਅਜਿਹਾ ਕਰਨ ਲਈ ਮੈਂ ਉਹਨੂੰ ਹੰਸਰਾਜ ਮਹਿਲਾ ਵਿਦਿਆਲਾ ਨੂੰ ਲਿਜਾਣਾ ਸੀ, ਜਿਹੜਾ ਕੁੜੀਆਂ ਦਾ ਕਾਲਜ ਸੀ। ਦੇਸ਼ ਦੀ ਸੰਨ 1947 ਦੀ ਵੰਡ ਤੋਂ ਪਿੱਛੋਂ ਕਾਲਜ ਜਲੰਧਰ ਸ਼ਹਿਰ ਵਿੱਚ ਚੱਲਣ ਲੱਗ ਪਿਆ। ਉਸ ਕਾਲਜ ਦੀ ਪ੍ਰਿੰਸੀਪਲ ਦਾ ਨਾਮ ਕੁਮਾਰੀ ਪ੍ਰੇਮਵਤੀ ਥਾਪਰ ਸੀ। ਉਹ ਬੀਬੀ ਲਾਹੌਰ ਸ਼ਹਿਰ ਦੀ ਲਾਹੌਰ ਇਸਤਰੀ ਸਭਾ ਲਾਹੌਰ ਲੇਡੀਜ਼ ਕਲੱਬ ਦੀ ਸਕੱਤਰ ਸੀ। ਜਿਸ ਵੇਲੇ ਕੁੜੀ ਨੂੰ ਲਿਆਉਣ ਵਾਲਾ ਬੰਦਾ ਕੁੜੀ ਨੂੰ ਮੇਰੇ ਪਾਸ ਲੈ ਕੇ ਆਇਆ ਸੀ, ਉਸ ਵੇਲੇ ਮੈਂ ਭਾਈ ਨਰੈਣ ਸਿੰਘ ਗ੍ਰੰਥੀ ਨਾਲ ਸ਼ਹੀਦ ਭਾਈ ਮਨੀ ਸਿੰਘ ਤੇ ਬਾਬਾ ਰਾਮ ਸਿੰਘ ਬੇਦੀ ਦੀਆਂ ਯਾਦਗਾਰਾਂ ਦੇ ਥੜਿਆਂ ਦੇ ਲਾਗੇ ਬੈਠਾ ਸਾਂ। ਉਹਨੂੰ ਮੈਂ ਕਹਿ ਦਿੱਤਾ ਸੀ ਕਿ ਸਵੇਰੇ ਮੈਂ ਤੁਹਾਨੂੰ ਦੋਹਾਂ ਨੂੰ ਹੰਸਰਾਜ ਮਹਿਲਾ ਵਿਦਿਆਲਾ ਨੂੰ ਲੈ ਕੇ ਚੱਲਾਂਗਾ।
ਉਸ ਸਮੇਂ ਉਹ ਕੁੜੀ ਲੂਲੇ ਪਿਆਰਾ ਸਿੰਘ ਨਾਲ ਬੱਚਿਆਂ ਵਾਂਗ ਲਾਡ ਪਿਆਰ ਦੀਆਂ ਗੱਲਾਂ ਕਰਨ ਲੱਗ ਪਈ ਸੀ। ਜਿਸ ਤਰ੍ਹਾਂ ਬੱਚਾ ਬੱਚਿਆਂ ਨਾਲ ਖੇਡ ਰਿਹਾ ਹੁੰਦਾ ਹੈ, ਲੂਲੇ ਦਾ ਦਿਮਾਗ ਬੱਚਿਆਂ ਵਾਲਾ ਹੈ ਤੇ ਉਹ ਬੁੱਧੀ ਵੱਲੋਂ ਬਚਪਨ ਵਿੱਚ ਹੀ ਰਹਿੰਦਾ ਹੈ। ਦੂਜੇ ਦਿਨ ਸਵੇਰ ਵੇਲੇ ਮੈਂ ਕੁੜੀ ਤੇ ਉਸ ਨੂੰ ਲਿਆਉਣ ਵਾਲੇ ਨੂੰ ਨਾਲ ਲੈ ਕੇ ਮਹਿਲਾ ਕਾਲਜ ਨੂੰ ਤੁਰ ਪਿਆ। ਮੇਰੀ ਉਮਰ ਉਸ ਵੇਲੇ 38 ਕੁ ਸਾਲਾਂ ਦੀ ਸੀ। ਕਾਲਜ 6 ਕੁ ਕਿਲੋਮੀਟਰ ਦੀ ਦੂਰੀ ਤੇ ਸੀ। ਮੈਂ ਪੈਦਲ ਹੀ ਜਾਣਾ ਸੀ ਤੇ ਪੈਦਲ ਹੀ ਗਿਆ, ਕਿਉਂਕਿ ਉਹਨਾਂ ਦਿਨਾਂ 'ਚ ਮੇਰੇ ਪਾਸ ਟਾਂਗਿਆਂ ਤੇ ਖਰਚ ਕਰਨ ਲਈ ਪੈਸੇ ਨਹੀਂ ਹੁੰਦੇ ਸਨ ਤੇ ਟਾਂਗਿਆਂ ਤੇ ਮੈਂ ਚੜ੍ਹਨਾ ਵੀ ਨਹੀਂ ਚਾਹੁੰਦਾ ਹੁੰਦਾ ਸੀ, ਕਿਉਂਕਿ ਪੈਦਲ ਤੁਰਦਿਆਂ ਆਦਮੀ ਕੀੜਾ ਕੀੜੀ ਦੇਖ ਕੇ ਤੁਰਦਾ ਹੈ। ਭਾਵੇਂ ਹੁਣ ਮੈਂ ਟਾਂਗਿਆਂ ਤੇ ਚੜ੍ਹਨ ਲੱਗ ਪਿਆ, ਪਰ ਕੀੜੇ ਕੀੜੀ ਦਾ ਖਿਆਲ ਮੈਨੂੰ ਸਦਾ ਰਹਿੰਦਾ ਹੈ ਤੇ ਖਿਆਲ ਵੀ ਰਹਿੰਦਾ ਹੈ ਕਿ ਮੈਂ ਜ਼ਿਆਦਾ ਪੈਦਲ ਚੱਲਾਂ ਤੇ ਟਾਂਗੇ ਟੁੰਗਿਆਂ ਤੇ ਘੱਟ ਹੀ ਚੜ੍ਹਾਂ, ਕਿਉਂਕਿ ਟਾਂਗਿਆਂ ਦੇ ਚੜ੍ਹ ਕੇ ਕੀੜੇ ਕੀੜੀਆਂ ਦਾ ਖਿਆਲ ਨਹੀਂ ਰੱਖਿਆ ਜਾ ਸਕਦਾ। ਉਸ ਸਮੇਂ ਜਿੱਥੇ ਵੀ ਮੈਂ ਜਾਂਦਾ ਹੁੰਦਾ ਸਾਂ ਪੈਦਲ ਹੀ ਜਾਂਦਾ ਹੁੰਦਾ ਸਾਂ। ਲੂਲਾ ਮੇਰੀ ਪਿੱਠ ਤੇ ਹੁੰਦਾ ਸੀ। ਲੂਲੇ ਪਿਆਰਾ ਸਿੰਘ ਦੀ ਉਮਰ ਉਸ ਵੇਲੇ 15 ਕੁ ਸਾਲ ਦੀ ਹੋਏਗੀ। ਰਸਤੇ 'ਚ ਮੈਂ ਰੋੜੇ ਖੁਰੀਆਂ ਵੀ ਚੁੱਕਦੇ ਜਾਣਾ ਹੁੰਦਾ ਸੀ। ਮੈਂ ਕੁੜੀ ਨੂੰ ਬੀਬੀ ਪ੍ਰੇਮਵਤੀ ਥਾਪਰ ਨੂੰ ਦਿਖਾਇਆ ਤੇ ਉਹਨੇ ਮੈਨੂੰ ਰਾਏ ਬਹਾਦਰ ਬਦਰੀ ਦਾਸ ਦੇ ਨਾਂ ਤੇ ਚਿੱਠੀ ਲਿਖ ਦਿੱਤੀ ਸੀ। ਰਾਏ ਬਹਾਦਰ ਬਦਰੀ ਦਾਸ ਪੰਜਾਬ ਦਾ ਸਿਰਕੱਢ ਵਕੀਲ ਸੀ ਤੇ ਸਰ ਗੰਗਾ ਰਾਮ ਅਪਾਹਜ ਆਸ਼ਰਮ ਕਮੇਟੀ ਦਾ ਉਹ ਪ੍ਰਧਾਨ ਸੀ। ਰਾਏ ਬਹਾਦਰ ਦੀ ਕੋਠੀ ਮਹਿਲਾ ਕਾਲਜ ਤੋਂ 3 ਕੁ ਕਿਲੋਮੀਟਰ ਤੇ ਹੋਏਗੀ। ਉਸ ਕੋਠੀ ਤੱਕ ਪੁੱਜਦਿਆਂ ਪੁੱਜਦਿਆਂ ਮੈਨੂੰ ਹਨੇਰਾ ਹੋ ਗਿਆ। ਚਿੱਠੀ ਪੜ੍ਹ ਕੇ ਰਾਏ ਬਹਾਦਰ ਨੇ ਉੱਤਰ ਦਿੱਤਾ ਸੀ ਕਿ ਅਸੀਂ ਪਾਗਲ ਕੁੜੀ ਦਾਖਲ ਨਹੀਂ ਕਰ ਸਕਦੇ। ਹੋ ਸਕਦਾ ਹੈ ਬੀਬੀ ਪ੍ਰੇਮ ਪਤੀ ਥਾਪਰ ਨੇ ਮੈਨੂੰ ਦੱਸ ਦਿੱਤਾ ਹੋਵੇ ਕਿ ਸਰ ਗੰਗਾ ਰਾਮ ਅਪਾਹਜ ਆਸ਼ਰਮ 'ਚ ਜੇ ਕੋਈ ਅਪਾਹਜ ਪਾਗਲ ਹੋ ਜਾਏ ਤਾਂ ਉਹਨੂੰ ਸਰਕਾਰੀ ਪਾਗਲਖਾਨਾ ਦਾਖਲ ਕਰ ਲੈਂਦਾ ਹੈ। ਮੈਂ ਰਾਏ ਸਾਹਿਬ ਨੂੰ ਕਿਹਾ ਕਿ ਰਾਏ ਸਾਹਿਬ, ਇਹ ਕੁੜੀ ਜਵਾਨ ਹੈ, ਸੁੰਦਰ ਹੈ, ਕੁਆਰੀ ਹੈ, ਇਹਨੂੰ ਸਾਂਭਣ ਵਾਲਾ ਕੋਈ ਨਹੀਂ। ਤੁਸੀਂ ਇਸ 'ਤੇ ਤਰਸ ਕਰੋ। ਪਾਗਲਖਾਨੇ 'ਚ ਮੰਜੇ ਬਹੁਤ ਥੋੜ੍ਹੇ ਹਨ ਅਤੇ ਪਾਗਲ ਲੱਖਾਂ ਹਨ। ਦਾਖਲਾ ਕਿਸੇ ਨੂੰ ਆਟੇ ਵਿੱਚ ਲੂਣ ਦੇ ਬਰਾਬਰ ਮਿਲਦਾ ਹੈ। ਜੇ ਇੱਕ ਜਵਾਨ ਕੁੜੀ ਪਾਗਲਖਾਨੇ 'ਚ ਦਾਖਲ ਹੋ ਜਾਂਦੀ ਹੈ ਤਾਂ ਉਹਦੀ ਸਾਰੀ ਉਮਰ ਲਈ ਇੱਜ਼ਤ ਬਚੀ ਰਹਿੰਦੀ ਹੈ ਅਤੇ ਬੱਚੇ ਪੈਦਾ ਕਰਨ ਤੋਂ ਬਚ ਜਾਂਦੀ ਹੈ। ਤੁਹਾਡੇ ਆਸ਼ਰਮ 'ਚ ਕੁੱਤੇ ਵੀ ਰਹਿੰਦੇ ਹਨ ਅਤੇ ਤੁਸੀਂ ਇਹਨੂੰ ਕੁੱਤਾ ਹੀ ਸਮਝ ਛੱਡੋ। ਜਿੰਨੀ ਤੁਸੀਂ ਦਇਆ ਕੁੱਤਿਆਂ 'ਤੇ ਕਰਦੇ ਹੋ ਕਿ ਤੁਸੀਂ ਓਨੀ ਦਇਆ ਇਸ ਕੁੜੀ 'ਤੇ ਨਹੀਂ ਕਰ ਸਕਦੇ। ਮੇਰੀ ਕੁੱਤੇ ਵਾਲੀ ਦਲੀਲ ਸੁਣ ਕੇ ਰਾਏ ਬਹਾਦਰ ਨੇ ਕੁੜੀ ਦਾਖਲ ਕਰਨੀ ਪ੍ਰਵਾਨ ਕਰ ਲਿਆ। ਮੈਂ ਰਾਤ ਨੂੰ ਬੜੀ ਦੇਰ ਨਾਲ ਕੁੜੀ ਨੂੰ ਲੈ ਕੇ ਡੇਰਾ ਸਾਹਿਬ ਗੁਰਦੁਆਰਾ ਸ਼ਹੀਦਗੰਜ ਪੁੱਜਿਆ। ਸ਼ਹੀਦਗੰਜ ਰਾਏ ਬਹਾਦਰ ਦੀ ਕੋਠੀ ਤੋਂ 5 ਕੁ ਕਿਲੋਮੀਟਰ ਦੀ ਦੂਰੀ 'ਤੇ ਹੋਏਗਾ। ਇਸ ਤਰ੍ਹਾਂ ਮੈਂ ਸਾਰਾ ਦਿਨ ਵਿੱਚ 15 ਸਾਲ ਦੇ ਮੁੰਡੇ ਨੂੰ ਪਿੱਠ 'ਤੇ ਚੁੱਕ ਕੇ 15 ਕਿਲੋਮੀਟਰ ਦਾ ਪੈਂਡਾ ਕੀਤਾ ਹੋਏਗਾ ਅਤੇ ਸੜਕਾਂ 'ਤੇ ਤੁਰਦੇ ਹੋਏ ਨੇ ਮੈਂ ਸ਼ੀਸ਼ੇ ਦੇ ਟੁਕੜੇ, ਮੇਖਾਂ, ਖੁਰੀਆਂ, ਇੱਟ, ਰੋੜਾ, ਕੱਚ ਦੇ ਟੁਕੜੇ ਅਤੇ ਕੇਲੇ ਦੇ ਛਿਲਕੇ ਸਭ ਕੁਝ ਚੁੱਕਿਆ ਹੋਏਗਾ। ਜਦ ਬੰਦਾ ਮੇਰੇ ਪਾਸ ਕੁੜੀ ਨੂੰ ਲੈ ਕੇ ਸ਼ਹੀਦ ਭਾਈ ਮਨੀ ਸਿੰਘ ਦੇ ਸ਼ਹੀਦਗੰਜ ਨੂੰ ਆਇਆ ਸੀ, ਉੱਥੇ ਬੈਠਿਆਂ ਭਾਈ ਨਰੈਣ ਸਿੰਘ ਨੇ ਦੱਸਿਆ ਸੀ ਕਿ ਬਾਬਾ ਰਾਮ ਸਿੰਘ ਬੇਦੀ ਦੀ ਅਗਵਾਈ ਹੇਠ ਸਿੰਘਾਂ ਨੇ 70,000 ਕੁੜੀਆਂ ਛੁਡਾਈਆਂ ਸਨ, ਜਿਨ੍ਹਾਂ ਨੂੰ ਧਾੜਵੀ ਪਠਾਨ ਭਾਰਤ ਤੋਂ ਕਾਬਲ ਵੱਲ ਨੂੰ ਲਿਜਾ ਰਹੇ ਸਨ। ਉਸ ਵੇਲੇ ਖੂਬਸੂਰਤ ਕੁਆਰੀ ਕੁੜੀ ਨੂੰ ਦੇਖ ਮੇਰੇ ਮਨ 'ਚ ਹੇਠ ਲਿਖੇ ਵਿਚਾਰ ਪੈਦਾ ਹੋਏ ਸਨ ਕਿ ਪੂਰਨ ਸਿੰਘ, ਆ ਤੇਰੇ 'ਤੇ ਰੱਬ ਦੀ ਕਿੰਨੀ ਮਿਹਰ ਹੋਈ ਹੈ ਕਿ ਅੱਜ ਇਸ ਕੁੜੀ ਅੰਦਰ ਤੈਨੂੰ ਰੱਬ ਨਜ਼ਰ ਆ ਰਿਹਾ ਹੈ ਅਤੇ ਇਸ ਕੁੜੀ ਵੱਲ ਤੂੰ ਰੱਬ ਦੇ ਭੈ ਨਾਲ ਤੱਕ ਰਿਹਾ। ਇਹ ਰੱਬ ਦਾ ਭੈ ਤੇਰੇ ਅੰਦਰ ਇਸ ਲਈ ਪੈਦਾ ਹੋਇਆ ਕਿਉਂਕਿ ਪਿਛਲੇ 18 ਸਾਲਾਂ ਦੇ ਸਮੇਂ ਵਿੱਚ ਤੂੰ ਜਿਹੜੀ ਗੁਰਦੁਆਰਾ ਡੇਰਾ ਸਾਹਿਬ ਦੀ ਛਤਰ ਛਾਇਆ ਹੇਠ ਬੇਆਸਰੇ ਅਪਾਹਜਾਂ ਅਤੇ ਰੋਗੀਆਂ ਦੀ ਸੇਵਾ ਸੰਭਾਲ ਸਮੇਤ ਪ੍ਰਾਣੀ ਮਾਤਰ ਦੀ ਅਨੇਕ ਪ੍ਰਕਾਰ ਦੀ ਦਿਨ ਰਾਤ ਦੀ ਸੇਵਾ ਕੀਤੀ ਹੈ, ਉਹਨੇ ਤੇਰੇ ਅੰਦਰ ਇਹ ਮਾਨਸਿਕ ਤਬਦੀਲੀ ਲਿਆਂਦੀ ਹੈ। ਜੇਕਰ ਤੂੰ ਮਹਾਨ ਸਿੱਖ ਗੁਰਦੁਆਰਿਆਂ ਦੇ ਸੱਭਿਆਚਾਰ ਦੇ ਪ੍ਰਭਾਵ ਹੇਠ ਨਾ ਆਇਆ ਹੁੰਦਾ ਤੇ ਕੁਆਰਾ ਹੁੰਦਾ ਹੋਇਆ ਉਹੋ ਜਿਹਾ ਹੀ ਹੁੰਦਾ ਜਿਹੋ ਜਿਹਾ ਤੂੰ ਗੁਰਦੁਆਰਾ ਡੇਰਾ ਸਾਹਿਬ ਆਉਣ ਤੋਂ ਪਹਿਲਾਂ ਦੜਾ ਮੇਲ ਮੁੰਡਿਆਂ ਤੇ ਬੰਦਿਆਂ ਦੀ ਸੰਗਤ 'ਚ ਆਪਣੇ ਪਿੰਡ 'ਚ ਜੰਮਿਆ ਪਲਿਆ ਸੈਂ ਤਾਂ ਤੈਨੂੰ ਮਨ ਦੀ ਐਡੀ ਵੱਡੀ ਪਵਿੱਤਰਤਾ ਸ਼ਾਇਦ ਪ੍ਰਾਪਤ ਨਾ ਹੋਈ ਹੁੰਦੀ। ਗੁਰਦੁਆਰਾ ਡੇਰਾ ਸਾਹਿਬ ਆਉਣ ਤੋਂ ਪਹਿਲਾਂ ਤੇਰੇ ਮਨ ਵਿੱਚ ਇੰਨੀ ਪਵਿੱਤਰਤਾ ਨਹੀਂ ਸੀ ਜਿੰਨੀ ਹੁਣ ਪੈਦਾ ਹੋ ਚੁੱਕੀ ਹੈ ਅਤੇ ਉਸ ਵੇਲੇ ਤੂੰ ਕੁੜੀ ਨੂੰ ਇਸ ਪਵਿੱਤਰਤਾ ਨਾਲ ਨਹੀਂ ਤੱਕਣਾ ਸੀ। ਇਸ ਗੁਰ ਸੰਗਤ ਦਾ ਉੱਤਮ ਪੰਥ ਹੀ ਹੈ ਕਿ ਜਿਸ 'ਚ ਰਹਿ ਕੇ ਮਨੁੱਖੀ ਮਨਾਂ ਨੂੰ ਐਡੀ ਵੱਡੀ ਪਵਿੱਤਰਤਾ ਪ੍ਰਾਪਤ ਹੁੰਦੀ ਹੈ। ਹੁਣ ਮੈਂ ਕਿਸੇ ਹੋਰ ਦੁਨੀਆ 'ਚ ਰਹਿੰਦਾ ਹਾਂ। ਅੱਜ ਇਸ ਮਾਨਸਿਕ ਤਬਦੀਲੀ ਲਈ ਮੈਂ ਰੱਬ ਦਾ ਧੰਨਵਾਦ ਕਿਹਨਾਂ ਸ਼ਬਦਾਂ ਨਾਲ ਕਰਾਂ। ਕੁੜੀ ਅਪਾਹਜ ਆਸ਼ਰਮ ਤੋਂ ਪਾਗਲਖਾਨੇ 'ਚ ਦਾਖਲ ਕਰ ਦਿੱਤੀ ਗਈ ਸੀ। ਦੇਸ਼ ਦੀ ਸੰਨ 1947 ਦੀ ਵੰਡ ਦੇ ਪਿੱਛੋਂ ਜਦੋਂ ਮੈਂ ਲਾਹੌਰ ਸ਼ਹਿਰੋਂ ਆਇਆ ਤਾਂ ਮੈਂ ਪਤਾ ਕਰਨ ਦਾ ਯਤਨ ਕੀਤਾ ਕਿ ਉਹ ਕੁੜੀ ਅੰਮ੍ਰਿਤਸਰ ਦੇ ਪਾਗਲਖਾਨੇ ਵਿੱਚ ਲਾਹੌਰੋਂ ਆਈ ਹੈ ਜਾਂ ਨਹੀਂ, ਪਰ ਪਤਾ ਲੱਗਿਆ ਨਹੀਂ ਆਈ ਸੀ। ਪਤਾ ਨਹੀਂ ਕੀ ਕਾਰਨ ਸੀ, ਕੀ ਪਤਾ ਕਿਸੇ ਨੇ ਉਹਨੂੰ ਆਪਣੀ ਪਤਨੀ ਬਣਾ ਲਿਆ ਹੋਵੇ। ਅਸਲ 'ਚ ਕੁੜੀ ਪਾਗਲ ਨਹੀਂ ਸੀ, ਘੱਟ ਦਿਮਾਗ ਵਾਲੀ ਸੀ।
ਜੇਕਰ ਮੈਂ ਯਤਨ ਨਾ ਕਰਦਾ ਤਾਂ ਕੁੜੀ ਭੰਗੜ ਕੋਲ ਚਲੀ ਜਾਣੀ ਸੀ। ਭੰਗੜ ਬੱਚਾ ਤਾਂ ਪੈਦਾ ਕਰ ਦਿੰਦਾ, ਪਰ ਉਹਨੂੰ ਸਾਂਭਦਾ ਕੌਣ ਤੇ ਟੱਬਰ ਲਈ ਖਾਣ ਪੀਣ, ਕੱਪੜਾ ਲੀੜਾ ਤੇ ਲੋੜੀਂਦੀ ਖੁਰਾਕ ਤੇ ਵਸਤਾਂ ਆਦਿ ਕਿੱਥੋਂ ਆਉਂਦੀਆਂ? ਇੱਕ ਵਾਰ ਇੱਕ ਬੰਦਾ ਜਿਹਦਾ ਨਾਮ ਬਰਮਾ ਦੇਸ਼ ਵਾਲਾ ਸ਼ੋਭਾ ਰਾਮ ਸੀ, ਉਹ ਪੱਛਮੀ ਪਾਕਿਸਤਾਨ 'ਚ ਆ ਚੁੱਕੇ ਜ਼ਿਲ੍ਹਾ ਡੇਰਾ ਇਸਮਾਇਲ ਖਾਂ ਦਾ ਜੰਮਪਲ ਸੀ। ਉਹ ਵੱਡਾ ਹੋ ਕੇ ਬਰਮਾ ਦੇਸ਼ ਵਿੱਚ ਚਲਾ ਗਿਆ ਸੀ। ਉੱਥੇ ਉਹਨੇ ਉਸ ਦੇਸ਼ ਦੀ ਇਸਤਰੀ ਨਾਲ ਵਿਆਹ ਕਰਵਾ ਲਿਆ ਸੀ। ਜਦ ਉਹਦੀ ਉਮਰ 45 ਕੁ ਸਾਲਾਂ ਦੀ ਹੋਈ ਤਾਂ ਉਹ ਆਪਣੇ ਪਰਿਵਾਰ ਨੂੰ ਲੈ ਕੇ ਡੇਰਾ ਇਸਮਾਇਲ ਖਾਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਆਇਆ। ਸ਼ਾਇਦ ਉਸ ਵੇਲੇ ਬਰਮਾ ਦੇਸ਼ ਹਿੰਦੁਸਤਾਨ 'ਚ ਸੀ। ਇਹ ਗੱਲ ਸੰਨ 1937-38 ਦੀ ਹੋਏਗੀ। ਉਸਦੀ ਪਤਨੀ ਦੇ ਪਾਸ ਦੋ ਛੋਟੇ ਛੋਟੇ ਬੱਚੇ ਸਨ, ਮੁੰਡਾ ਕੁੜੀ 3-5 ਸਾਲ ਦੇ ਹੋਣਗੇ ਤੇ ਉਹਦੇ ਪੇਟ 'ਚ ਬੱਚਾ ਸੀ। ਉਹਦੇ ਪਾਸ ਬਰਮਾ ਮੁੜਨ ਲਈ ਕਿਰਾਇਆ ਨਾ ਰਿਹਾ। ਉਹਨੇ ਦਰਬਾਰ ਸਾਹਿਬ ਅੰਮ੍ਰਿਤਸਰ ਤਾਂ ਜਾਣਾ ਹੀ ਸੀ, ਕਿਉਂਕਿ ਇਹ ਪੰਜਾਬ ਦਾ ਸਭ ਤੋਂ ਵੱਡਾ ਤੀਰਥ ਹੈ। ਉਦੋਂ ਜਥੇਦਾਰ ਅੱਛਰ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਸਨ। ਉਹ ਗੁਰਦੁਆਰਾ ਡੇਰਾ ਸਾਹਿਬ ਲਾਹੌਰ 'ਚ ਕਈ ਸਾਲ ਗ੍ਰੰਥੀ ਰਹਿ ਕੇ ਆਏ ਸਨ। ਉਹਨੇ ਸ੍ਰੀ ਦਰਬਾਰ ਸਾਹਿਬ ਗ੍ਰੰਥੀਆਂ ਪਾਸੋਂ ਦਿੱਲੀ ਤੱਕ ਦੇ 2 ਜਾਂ 2.5 ਟਿਕਟ ਮੰਗੇ। ਜਥੇਦਾਰ ਸਾਹਿਬ ਨੂੰ ਪਤਾ ਸੀ ਕਿ ਮੈਂ ਗਰੀਬਾਂ ਦੀ ਸਹਾਇਤਾ ਦੇ ਕੰਮ ਕਰਦਾ। ਜਥੇਦਾਰ ਸਾਹਿਬ ਨੂੰ ਸ਼ੋਭਾ ਰਾਮ ਦੀ ਗੱਲ ਦਾ ਪਤਾ ਲੱਗ ਗਿਆ। ਜਥੇਦਾਰ ਸਾਹਿਬ ਨੇ ਸ਼ੋਭਾ ਰਾਮ ਨੂੰ ਕਿਹਾ ਕਿ ਤੂੰ ਲਾਹੌਰ ਸ਼ਹਿਰ 'ਚ ਚਲਾ ਜਾ, ਉੱਥੇ ਗੁਰਦੁਆਰਾ ਡੇਰਾ ਸਾਹਿਬ ਜਾ ਕੇ ਭਗਤ ਪੂਰਨ ਸਿੰਘ ਨੂੰ ਕਹਿ ਦੇ ਕਿ ਉਹ ਤੇਰੇ ਲਈ ਦਿੱਲੀ ਦੀਆਂ 2 ਟਿਕਟਾਂ ਦਾ ਬੰਦੋਬਸਤ ਕਰ ਦੇਵੇ। ਸ਼ੋਭਾ ਰਾਮ ਮੇਰੇ ਕੋਲ ਪੁੱਜਾ। ਉਹਨੇ ਮੈਨੂੰ ਕਿਹਾ ਕਿ ਮੈਂ ਜਲਦੀ ਬਰਮਾ ਜਾਣਾ ਚਾਹੁੰਦਾ, ਕਿਉਂਕਿ ਮੇਰੀ ਇਸਤਰੀ ਨੂੰ ਬੱਚਾ ਜੰਮਣ 'ਚ ਕੇਵਲ 20 ਦਿਨ ਰਹਿ ਗਏ ਹਨ। ਉਹਨੂੰ ਕਿਰਾਇਆ ਤਾਂ ਬਰਮਾ ਤੱਕ ਦਾ ਚਾਹੀਦਾ ਸੀ, ਪਰ ਉਹਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਦਿੱਲੀ ਤੱਕ ਦੇ 2 ਟਿਕਟ ਲੈ ਦਿਓ। ਇਹ ਗੱਲ ਮੈਨੂੰ ਯਾਦ ਨਹੀਂ ਰਹੀ ਕਿ ਉਹਨੇ ਮੇਰੇ ਕੋਲੋਂ ਦਿੱਲੀ ਤੱਕ ਦੇ ਹੀ ਟਿਕਟ ਕਿਉਂ ਮੰਗੇ, ਬਰਮਾ ਤੱਕ ਦਾ ਕਿਰਾਇਆ ਕਿਉਂ ਨਾ ਮੰਗਿਆ। ਉਹਨੇ ਕਿਹਾ ਹੋਏ ਕਿ ਤੁਹਾਡੇ ਉੱਤੇ ਬਹੁਤਾ ਭਾਰ ਨਹੀਂ ਪਾਉਣਾ ਚਾਹੁੰਦਾ, ਜਾਂ ਮੇਰਾ ਦਿੱਲੀ 'ਚ ਕੋਈ ਵਾਕਫ ਹੈ। ਉਹਨੂੰ 2 ਜਾਂ 2.5 ਟਿਕਟ ਲੈ ਕੇ ਦੇਣੇ ਮੇਰੇ ਲਈ ਕੋਈ ਮੁਸ਼ਕਲ ਨਹੀਂ ਸਨ, ਕਿਉਂਕਿ ਮੇਰੇ ਇਹੋ ਜਿਹੇ ਕੰਮਾਂ ਲਈ ਇੱਕੋ ਲਾਲਾ ਦਾਨ ਦਿੰਦਾ ਰਹਿੰਦਾ ਸੀ। ਜੇ ਮੈਂ ਗੁਰਦੁਆਰੇ ਤੋਂ ਬਾਹਰ ਜਾਣਾ ਹੁੰਦਾ ਤਾਂ ਲੂਲਾ ਸਦਾ ਮੇਰੇ ਹੀ ਪਿੱਠ 'ਤੇ ਹੁੰਦਾ। ਸ਼ੋਭਾ ਰਾਮ ਬਰਮਾ 'ਚ ਰਹਿਣ ਵਾਲਾ ਸੀ, ਇਸ ਲਈ ਉਹਦੇ ਪਰਿਵਾਰ ਨੇ ਪ੍ਰਤੀ ਦਿਨ ਚਾਵਲ ਖਾਣੇ ਹੁੰਦੇ ਸਨ। ਉਸ ਸਮੇਂ ਅੱਜ ਕੱਲ੍ਹ ਦੇ ਨਾਲ ਦੀ ਮਹਿੰਗਾਈ ਨਹੀਂ ਸੀ। ਸ਼ੋਭਾ ਰਾਮ ਦੇ ਪਰਿਵਾਰ ਦਾ ਸਾਰਾ ਖਰਚ ਰੋਟੀ ਸਬਜ਼ੀ ਆਦਿ 25 ਰੁਪਏ 'ਚ ਹੋ ਜਾਂਦਾ ਸੀ। ਲੂਲਾ ਮੇਰੀ ਪਿੱਠ 'ਤੇ ਹੁੰਦਾ ਸੀ, ਮੈਂ ਉਹਨੂੰ ਪਿੱਠ ਉੱਤੇ ਚੁੱਕ ਕੇ ਬਾਜ਼ਾਰ ਨੂੰ ਤੁਰ ਪੈਂਦਾ ਅਤੇ ਸਵੇਰੇ 8 ਵਜੇ ਤੋਂ ਲੈ ਕੇ ਦਿਨ ਦੇ 3 ਵਜੇ ਤੱਕ ਸੜਕ 'ਤੇ ਖਲੋ ਕੇ ਆਉਣ ਜਾਣ ਵਾਲੇ ਲੋਕਾਂ ਪਾਸੋਂ ਉਸ ਲਈ ਦਾਨ ਇਕੱਠਾ ਕਰਦਾ ਸਾਂ। ਮੈਂ ਸੜਕ ਦੇ ਕੰਢੇ 'ਤੇ ਖਲੋਤਾ ਹੋਇਆ ਇਹ ਦੇਖਦਾ ਰਹਿੰਦਾ ਸਾਂ ਕਿ ਕਿਹੜਾ ਬੰਦਾ ਪੈਸੇ ਦੇ ਸਕਦਾ ਹੈ। ਸਵੇਰ ਦੇ 8 ਵਜੇ ਕਈ ਹਿੰਦੂ ਰਾਵੀ ਦਰਿਆ ਤੋਂ ਇਸ਼ਨਾਨ ਕਰਕੇ ਵਾਪਸ ਮੁੜਦੇ ਹੁੰਦੇ ਸਨ। ਲੋਕੀ ਰਾਵੀ ਦਰਿਆ ਤੋਂ ਨਹਾ ਕੇ ਲੰਘਦੇ ਰਹਿੰਦੇ ਤੇ ਮੈਂ ਅਨੁਮਾਨ ਲਾਉਂਦਾ ਰਹਿੰਦਾ ਸਾਂ ਕਿ ਕਿਹੜਾ ਬੰਦਾ ਪੈਸੇ ਦੇਣ ਵਾਲਾ ਦਾਨੀ ਦਿਸਦਾ ਹੈ। ਬੰਦੇ ਦੀ ਸ਼ਕਲ ਦੇਖਣੀ ਪੈਂਦੀ, ਕੱਪੜੇ ਦੇਖਣੇ ਪੈਂਦੇ, ਹਰੇਕ ਬਾਰੇ ਆਸ ਨਹੀਂ ਹੁੰਦੀ ਸੀ ਕਿ ਉਹ ਦਾਨ ਦੇਵੇਗਾ। ਤੁਰੇ ਜਾਂਦੇ ਬੰਦੇ ਨੂੰ ਖੜਾ ਕਰਕੇ ਕਹਿਣਾ ਕਿ ਜਿਹੜਾ ਮੁੰਡਾ ਮੇਰੀ ਪਿੱਠ 'ਤੇ ਹੈ ਇਹ ਲਾਵਾਰਸ ਲੂਲਾ ਬੱਚਾ ਹੈ, ਜਿਹਨੂੰ ਮੈਂ ਸੰਨ 1934 ਤੋਂ ਪਾਲ ਰਿਹਾ। ਇੱਕ ਗਰੀਬ ਹਿੰਦੂ ਪਰਿਵਾਰ ਬਰਮਾ ਦੇਸ਼ ਤੋਂ ਆਇਆ ਹੋਇਆ ਜਿਹਨੇ ਬਰਮਾ ਦੇਸ਼ ਨੂੰ ਵਾਪਸ ਮੁੜਨਾ ਹੈ। ਮੈਂ ਉਸ ਪਰਿਵਾਰ ਨੂੰ ਰੇਲ ਦੇ ਟਿਕਟ ਲੈ ਕੇ ਦੇਣੇ ਹਨ। ਉਹਦੀ ਇਸਤਰੀ ਨੂੰ ਬੱਚਾ ਪੈਦਾ ਹੋਣ ਵਿੱਚ ਬਹੁਤ ਥੋੜ੍ਹੇ ਦਿਨ ਰਹਿ ਗਏ ਹਨ, ਇਸ ਲਈ ਉਸ ਪਰਿਵਾਰ ਨੂੰ ਬੱਚਾ ਪੈਦਾ ਹੋਣ ਦੇ ਸਮੇਂ ਤੱਕ ਇਸ ਸ਼ਹਿਰ ਵਿੱਚ ਠਹਿਰਨਾ ਪੈ ਗਿਆ। ਗਰਭਵਤੀ ਇਸਤਰੀ ਦੇ ਨਾਲ 2 ਬੱਚੇ ਛੋਟੇ ਛੋਟੇ ਹਨ। ਇੱਕ ਸਮਾਜ ਸੇਵਕ ਦੇ ਤੌਰ 'ਤੇ ਉਸ ਪਰਿਵਾਰ ਦਾ ਰੋਟੀ ਪਾਣੀ ਦਾ ਖਰਚ ਮੈਂ ਇਕੱਠਾ ਕਰਨਾ ਹੁੰਦਾ। ਹੋ ਸਕਦਾ ਹੈ ਕਿ ਮੈਨੂੰ 25 ਰੁਪਏ ਤੋਂ ਵੱਧ ਮਾਇਆ ਇਕੱਠੀ ਕਰਨੀ ਪੈਂਦੀ ਹੋਵੇ, ਜਿਵੇਂ 2 ਰੁਪਏ ਜਾਂ ਇਸ ਤੋਂ ਵੀ ਵੱਧ, ਪਰ ਮੈਨੂੰ ਯਾਦ 25 ਰੁਪਏ ਹੈ। ਆਪ ਤੋਂ ਜੋ ਕੁਝ ਸਰਦਾ ਹੈ ਦਾਨ ਦੇ ਜਾਓ। ਮੇਰੀ ਗੱਲ ਸੁਣ ਕੇ ਕੋਈ ਆਨਾ ਕੋਈ 2 ਆਨੇ 25-10 ਦੇ ਦਿੰਦਾ। ਇਸ ਤਰ੍ਹਾਂ ਆਨੇ ਦਵਾਨੀਆਂ ਨਾਲ 25 ਰੁਪਇਆ ਇਕੱਠੇ ਕਰਦੇ ਨੂੰ ਮੈਨੂੰ 6 ਘੰਟੇ ਲੱਗ ਜਾਂਦੇ। ਸੋਭਾ ਰਾਮ ਦੇ ਪਰਿਵਾਰ ਦੀ ਸਹਾਇਤਾ ਜੈਸੇ ਅਨੇਕਾਂ ਕੰਮ ਮੈਨੂੰ ਕਰਨੇ ਪੈਂਦੇ ਸਨ। ਇਸ ਖੱਪ ਖਪਾਈ ਤੋਂ ਪਰੇਸ਼ਾਨ ਹੋ ਕੇ ਮੈਨੂੰ ਉਹਨਾਂ ਦਿਨਾਂ 'ਚ ਢਹਿੰਦੀ ਕਲਾ ਦਾ ਇਹ ਖਿਆਲ ਵੀ ਆਉਣ ਲੱਗ ਪਿਆ ਕਿ ਕੋਈ ਮੁਸੀਬਤ 'ਚ ਫਸਿਆ ਦੁਖੀ ਬੰਦਾ ਮੇਰੀ ਨਿਗਾਹ ਵਿੱਚ ਆਉਂਦਾ ਰਹਿੰਦਾ ਹੈ। ਉਹਨਾਂ ਦੁਖੀ ਬੰਦਿਆਂ ਨੂੰ ਦੇਖ ਕੇ ਮੈਂ ਉਹਨਾਂ ਦੀ ਸਹਾਇਤਾ ਲਈ ਖੜਾ ਹੋਣ ਤੋਂ ਬਿਨਾਂ ਨਹੀਂ ਰਹਿ ਸਕਦਾ, ਪਰ ਦੁਖੀ ਬੰਦਿਆਂ ਦੀ ਸਹਾਇਤਾ ਦੇ ਕੰਮਾਂ ਲਈ ਮੈਨੂੰ ਲੰਬਾ ਲੰਬਾ ਸਮਾਂ ਆਪਣੀ ਤਾਕਤ ਤੋਂ ਬਾਹਰ ਖੱਪਣਾ ਪੈਂਦਾ ਹੈ ਅਤੇ ਮੇਰਾ ਸਰੀਰ ਥਕਾਵਟ ਨਾਲ ਟੁੱਟ ਜਾਂਦਾ ਹੈ। ਜੇ ਮੈਂ ਅੰਨਾ ਹੋ ਜਾਵਾਂ ਤਾਂ ਮੈਨੂੰ ਮੁਸੀਬਤ ਦੇ ਮਾਰੇ ਬੰਦੇ ਨਜ਼ਰ ਨਾ ਆਉਣਗੇ ਅਤੇ ਮੈਂ ਦਿਨ ਰਾਤ ਦੀਆਂ ਅਸਹਿ ਥਕਾਵਟਾਂ ਤੋਂ ਬਚ ਜਾਵਾਂਗਾ। ਇਹ ਬਹੁਤ ਗਲਤ ਖਿਆਲ ਸੀ, ਚੰਗਾ ਖਿਆਲ ਨਹੀਂ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਪੜ੍ਹਨ ਵਾਲਾ ਬੰਦਾ ਅਜਿਹੇ ਢਹਿੰਦੀ ਕਲਾ ਵਾਲੇ ਖਿਆਲਾਂ ਨੂੰ ਆਪਣੇ ਮਨ 'ਚ ਨਹੀਂ ਆਉਣ ਦਿੰਦਾ। ਪਰ ਉਸ ਵੇਲੇ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਤੇ 10ਵੇਂ ਪਾਤਸ਼ਾਹ ਦੀ ਬਾਣੀ ਲੋੜ ਅਨੁਸਾਰ ਨਹੀਂ ਪੜ੍ਹੀ ਸੀ। ਜੇ ਪੜ੍ਹੀ ਹੁੰਦੀ ਤਾਂ ਮੈਨੂੰ ਇਹ ਢਹਿੰਦੀ ਕਲਾ ਵਾਲਾ ਖਿਆਲ ਨਾ ਆਉਂਦਾ।
ਹੁਣ ਜਦ ਮੈਂ ਉਹ ਬਾਣੀਆਂ ਰੱਜਵੀਆਂ ਪੜ੍ਹ ਲਈਆਂ ਸਨ, ਉਸ ਵੇਲੇ ਤੋਂ ਅਜਿਹਾ ਕਦੇ ਕੋਈ ਖਿਆਲ ਮੇਰੇ ਮਨ 'ਚ ਪੈਦਾ ਨਹੀਂ ਹੋਇਆ ਸੀ। 125 ਰੁਪਇਆ ਜਾਂ ਕੁਝ ਵੱਧ ਪੈਸਿਆਂ ਨਾਲ ਸ਼ੋਭਾ ਰਾਮ ਦੇ ਪਰਿਵਾਰ ਦਾ ਸਾਰਾ ਖਰਚ ਪੂਰਾ ਹੋ ਜਾਂਦਾ ਸੀ। ਸ਼ੋਭਾ ਰਾਮ ਦੀ ਵਹੁਟੀ ਨੂੰ ਬੱਚੇ ਨੂੰ ਜਨਮ ਦੇਣ ਵਿੱਚ 40 ਦਿਨ ਲੱਗ ਗਏ ਸਨ। ਬੱਚਾ ਪੈਦਾ ਹੋਣ ਦੇ ਪਿੱਛੋਂ ਸ਼ੋਭਾ ਰਾਮ ਮੈਨੂੰ ਕਹਿਣ ਲੱਗ ਪਿਆ ਕਿ ਸਾਨੂੰ ਛੇਤੀ ਤੋਰ ਦਿਓ। ਮੈਂ ਉਹਦੇ ਸਾਰੇ ਪਰਿਵਾਰ ਨੂੰ ਕੱਪੜੇ ਲੈ ਕੇ ਦੇਣੇ ਸਨ। ਰੱਬ ਨੇ ਮੈਨੂੰ ਭੈਣ ਭਰਾ ਨਹੀਂ ਦਿੱਤੇ, ਮੇਰੇ 4 ਭੈਣ ਭਰਾ ਕਿਸੇ ਕਹਿਰ ਦਾ ਸ਼ਿਕਾਰ ਹੋ ਗਏ ਸਨ। ਇਸ ਲਈ ਮੈਂ ਬਗਾਨੇ ਪੁੱਤਰਾਂ ਧੀਆਂ ਨੂੰ ਆਪਣੇ ਭੈਣ ਭਰਾ ਬਣਾਉਂਦਾ ਸੀ। ਮੈਂ ਪਰਿਵਾਰ ਦੇ ਜੀਆਂ ਵਿੱਚ ਰੱਬ ਵਸਦਾ ਵੇਖ ਰਿਹਾ ਸਾਂ। ਇਸ ਲਈ ਮੈਂ ਸਭਨਾਂ ਜੀਆਂ ਦੇ ਚਾਅ ਨਾਲ ਸ਼ੋਭਾ ਰਾਮ ਦੇ ਪਰਿਵਾਰ ਦੇ ਸਾਰੇ ਜੀਆਂ ਨੂੰ ਸੋਹਣੇ ਖੱਦਰ ਦੇ ਕੱਪੜੇ ਵੀ ਲੈ ਕੇ ਦੇਣੇ ਸਨ ਤੇ ਟਿਕਟ ਵੀ ਦਿੱਲੀ ਦੇ ਨਹੀਂ ਬਲਕਿ ਬਰਮਾ ਦੇਸ਼ ਤੱਕ ਦੇ ਲੈ ਕੇ ਦੇਣੇ ਸਨ। ਆਪਣੇ ਇਹਨਾਂ ਚਾਵਾਂ ਦੇ ਕਾਰਨ ਸ਼ੋਭਾ ਰਾਮ ਨੂੰ ਤੁਰਨ ਵਿੱਚ ਦੇਰ ਲੱਗਦੀ ਗਈ, ਪਰ ਸ਼ੋਭਾ ਰਾਮ ਕਾਲਾ ਪੈਂਦਾ ਗਿਆ ਤੇ ਕਹੀ ਗਿਆ ਕਿ ਸਾਨੂੰ ਛੇਤੀ ਛੇਤੀ ਤੋਰੋ। ਸ਼ੋਭਾ ਰਾਮ ਨੇ ਮੇਰੇ ਤੋਂ 2 ਟਿਕਟ ਦਿੱਲੀ ਤੱਕ ਦੇ ਮੰਗੇ ਸਨ। ਇਹ 2 ਟਿਕਟ ਉਹਨੂੰ ਲੈ ਕੇ ਦੇਣੇ ਮੈਨੂੰ ਔਖੇ ਨਹੀਂ ਸਨ। ਦਿੱਲੀ ਦੇ 2 ਟਿਕਟ ਮੈਨੂੰ ਇੱਕ ਦੁਕਾਨਦਾਰ ਲਾਲਾ ਬਾਲਕ ਰਾਮ ਨੇ ਲੈ ਕੇ ਦੇਣੇ ਸਨ, ਜਿਹੜਾ ਬਾਲਕ ਰਾਮ ਬੇਲੀ ਰਾਮ ਐਂਡ ਬ੍ਰਦਰਸ ਨਾਮ ਦੀ ਦਵਾਈਆਂ ਦੀ ਦੁਕਾਨ ਦਾ ਮਾਲਕ ਸੀ। ਉਹ ਬੜਾ ਦਿਆਵਾਨ ਸੀ। ਸਵੇਰ ਦੇ 9 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਉਹ ਦੁਕਾਨ ਤੇ ਬੈਠਾ ਰਹਿੰਦਾ ਸੀ, ਗਰੀਬਾਂ ਵਾਂਗ ਰਹਿੰਦਾ ਸੀ। ਦਾਨ ਹੀ ਉਹਦੇ ਜੀਵਨ ਦਾ ਇੱਕੋ ਇੱਕ ਚਾਅ ਸੀ, ਹੋਰ ਕੋਈ ਚਾਅ ਉਹਨੂੰ ਨਹੀਂ ਸੀ, ਨਾ ਖਾਣ ਦਾ ਚਾਅ ਨਾ ਪਹਿਨਣ ਦਾ ਚਾਅ। ਉਹਦੀ ਪਤਨੀ ਉਸ ਤੋਂ ਵੀ ਵੱਧ ਦਿਆਵਾਨ ਸੀ। ਸ਼ੋਭਾ ਰਾਮ ਦੀ ਵਹੁਟੀ ਤੇ ਉਹਦੇ ਬੱਚਿਆਂ ਦੇ ਕੱਪੜੇ ਵੀ ਫਟ ਗਏ ਸਨ। ਮੈਂ ਚਾਹੁੰਦਾ ਸਾਂ ਕਿ ਸਭ ਕੱਪੜੇ ਬਣਾਏ ਜਾਣ ਤੇ ਕਿਰਾਇਆ ਵੀ ਦਿੱਲੀ ਤੱਕ ਦਾ ਨਹੀਂ ਬਲਕਿ ਬਰਮਾ ਤੱਕ ਦਾ ਦਿੱਤਾ ਜਾਏ। ਪਹਿਲਾਂ ਮੈਂ ਇਸ ਖਿਆਲ 'ਚ ਪੈ ਗਿਆ ਕਿ ਸਾਰਿਆਂ ਨੂੰ ਕੱਪੜੇ ਮੁੱਲ ਲੈ ਕੇ ਦਿਆਂ। ਹੁਣ ਮੈਂ ਦੂਰ ਜਾਣਾ ਹੁੰਦਾ ਤਾਂ ਮੈਂ ਟਾਂਗਾ ਵੀ ਵਰਤਦਾ ਰਹਿੰਦਾ, ਪਰ ਉਹਨਾਂ ਦਿਨਾਂ 'ਚ ਮੈਂ ਟਾਂਗੇ ਲਈ ਪੈਸੇ ਕਿੱਥੋਂ ਲਿਆਉਣੇ ਸਨ? ਗੱਲ ਪੈਸਿਆਂ ਦੀ ਵੀ ਨਹੀਂ ਸੀ, ਇੱਕ ਹੋਰ ਖਿਆਲ ਸਦਾ ਮੇਰੇ ਦਿਲ 'ਚ ਰਿਹਾ। ਮੈਂ ਤੁਰਦਾ ਹੋਇਆ ਧਰਤੀ 'ਤੇ ਨਿਗਾਹ ਰੱਖ ਕੇ ਤੁਰਦਾ ਤਾਂ ਜੋ ਕੀੜਿਆਂ ਨੂੰ ਧਰਤੀ 'ਤੇ ਤੁਰੇ ਜਾਂਦਿਆਂ ਨੂੰ ਦੇਖ ਸਕਾਂ ਤੇ ਉਹਨਾਂ ਉੱਤੇ ਮੇਰਾ ਪੈਰ ਨਾ ਧਰਿਆ ਜਾਏ, ਜਿਸ ਕਾਰਨ ਉਹ ਤੜਫ ਕੇ ਮਰ ਨਾ ਜਾਣ ਜਾਂ ਉਹਨਾਂ ਦੀਆਂ ਲੱਤਾਂ ਟੁੱਟ ਜਾਣ। ਇਸ ਖਿਆਲ ਦੇ ਕਾਰਨ ਮੈਂ ਟਾਂਗੇ 'ਤੇ ਚੜ੍ਹਨ ਤੋਂ ਸੰਕੋਚ ਕਰਦਾ ਰਿਹਾ। ਭਾਵੇਂ 10 ਮੀਲ ਜਾਣਾ ਹੁੰਦਾ, ਲੂਲਾ ਮੇਰੀ ਪਿੱਠ 'ਤੇ ਹੁੰਦਾ ਤੇ ਫਿਰ ਤੁਰਦੇ ਹੋਏ ਨਹੀਂ। ਮੈਂ ਖੁਰੀ, ਕਿੱਲ, ਮੇਖਾਂ, ਸ਼ੀਸ਼ਾ, ਰੋੜਾ ਆਦਿ ਸਭ ਵਸਤਾਂ ਚੁੱਕਣੀਆਂ, ਕੱਪੜੇ ਦੇ ਤੇ ਬਰਮਾ ਤੱਕ ਦਾ ਕਿਰਾਇਆ ਇਕੱਠਾ ਕਰਨ 'ਚ ਦਿਨ ਲੱਗਦੇ ਗਏ। ਸ਼ੋਭਾ ਰਾਮ ਨੂੰ ਮੇਰੇ ਇਸ ਖਿਆਲ ਦਾ ਕੀ ਪਤਾ ਸੀ ਕਿ ਮੈਂ ਮਾਂ ਬਾਪ ਦੇ ਕਿੰਨੇ ਚਾਅ ਨਾਲ ਪਲਿਆ ਸਾਂ। ਮੇਰੀ ਮਾਂ ਪਿੰਡਾਂ ਦੀ ਪਲੀ ਹੋਈ ਜ਼ਿਮੀਂਦਾਰਾਂ ਦੀ ਧੀ ਸੀ ਤੇ ਮੈਂ ਉਹਦਾ ਇਕੱਲਾ ਬੱਚਾ ਸਾਂ। ਮੈਂ ਉਹੀ ਪਿਆਰ ਹੋਰਨਾਂ ਨੂੰ ਵੀ ਵੰਡਣਾ ਸੀ। ਮੈਂ ਸੰਨ 1919 ਤੋਂ ਖੱਦਰ ਪਹਿਨਣ ਵਾਲਾ ਗਾਂਧੀ ਖੱਦਰ ਭੰਡਾਰ ਤੋਂ ਮੈਂ ਕੱਪੜਾ ਲੈਂਦਾ ਹੁੰਦਾ ਸਾਂ। ਇੱਕ ਦਿਨ ਮੈਂ ਨਾਰਕਲੀ ਬਾਜ਼ਾਰ ਦੀ ਇੱਕ ਦੁਕਾਨ 'ਚ ਲਾਲਾ ਮੁਕੰਦ ਲਾਲ ਸੇਠ ਬੈਠਾ ਦੇਖਿਆ। ਉਹ ਬੜਾ ਅਮੀਰ ਆਦਮੀ ਸੀ, ਉਹ ਵੀ ਖੱਦਰ ਪਹਿਨਣ ਵਾਲਾ ਤੇ ਗਾਂਧੀ ਦਾ ਵੱਡਾ ਭਗਤ ਸੀ। ਉਹਨੇ ਵੀ ਆਪਣੇ ਪਿੰਡ 'ਚ ਇੱਕ ਆਸ਼ਰਮ ਖੋਲ੍ਹਿਆ ਹੋਇਆ ਸੀ, ਜਿਸ 'ਚ ਹੱਥ ਦੇ ਕੱਤੇ ਹੋਏ ਸੂਤਰ ਦਾ ਖੱਦਰ ਬੁਣਿਆ ਜਾਂਦਾ ਸੀ ਤਾਂ ਜੋ ਪਿੰਡਾਂ 'ਚ ਖੱਦਰ ਦਾ ਪ੍ਰਚਾਰ ਹੋ ਸਕੇ। ਮੈਂ ਉਹਨੂੰ ਕਿਹਾ ਕਿ ਲਾਲਾ ਜੀ, ਮੈਨੂੰ ਇਸ ਗਰੀਬ ਪਰਿਵਾਰ ਵਾਸਤੇ ਖੱਦਰ ਦੀ ਲੋੜ ਹੈ। ਉਹਨੇ ਕਿਹਾ, ਜਿੰਨਾ ਮਰਜ਼ੀ ਖੱਦਰ ਲੈ ਲਓ। ਮੈਂ ਉਹਨੂੰ ਕਿਹਾ ਕਿ ਮੈਨੂੰ ਖੱਦਰ ਵਧੀਆ ਲੈ ਦਿਓ। ਉਹਨੇ ਮੇਰੀ ਇਸ ਗੱਲ ਦਾ ਗੁੱਸਾ ਕੀਤਾ ਕਿ ਮੈਂ ਵਧੀਆ ਖੱਦਰ ਕਿਉਂ ਮੰਗਦਾ। ਮੇਰੇ ਅੰਦਰ ਦਾ ਚਾਅ ਸੀ ਕਿ ਮੈਂ ਸ਼ੋਭਾ ਰਾਮ ਦੇ ਪਰਿਵਾਰ ਨੂੰ ਸੋਹਣੇ ਕੱਪੜੇ ਲੈ ਕੇ ਦੇਵਾਂ, ਜਿਵੇਂ ਭੈਣ ਭਰਾ ਨੂੰ ਚਾਅ ਨਾਲ ਕੱਪੜਾ ਲੈ ਕੇ ਦਿੱਤਾ ਜਾਂਦਾ ਹੈ। ਰੇਲ ਗੱਡੀ ਰੰਗੂਨ ਤੱਕ ਜਾਂਦੀ ਸੀ। ਰੰਗੂਨ ਦਾ ਟਿਕਟ ਉਹ ਹਿੰਦੁਸਤਾਨ ਵਿੱਚ ਲੈ ਸਕਦਾ ਸੀ। ਟਿਕਟ ਰੰਗੂਨ ਤੱਕ ਦੇ ਲੈਣੇ ਪਏ, ਜਿਨ੍ਹਾਂ 'ਤੇ 100 ਕੁ ਰੁਪਏ ਦਾ ਖਰਚ ਹੋਇਆ। 125 ਰੁਪਇਆ ਇਕੱਠਾ ਕਰਨ ਵਿੱਚ 5-6 ਘੰਟੇ ਲੱਗ ਜਾਂਦੇ ਸਨ ਤੇ 100 ਰੁਪਏ ਇਕੱਠੇ ਕਰਨ 'ਚ ਕਿੰਨੇ ਦਿਨ ਲੱਗ ਸਕਦੇ ਸਨ? ਫਿਰ ਰੰਗੂਨ ਤੋਂ ਅੱਗੇ ਤੱਕ ਦਾ ਕਿਰਾਇਆ ਵੀ ਮੈਂ ਦੇਣਾ ਸੀ ਤੇ ਕੱਪੜੇ ਵੀ ਖਰੀਦ ਕੇ ਦੇਣੇ ਸਨ। ਰੁਪਏ ਇਕੱਠੇ ਹੋਣ 'ਚ ਦਿਨ ਲੱਗਦੇ ਗਏ। ਸ਼ੋਭਾ ਰਾਮ ਕਹਿੰਦਾ ਗਿਆ ਕਿ ਬਹੁਤਾ ਫਿਕਰ ਨਾ ਕਰੋ, ਦਿੱਲੀ ਤੱਕ ਦੀ ਟਿਕਟ ਲੈ ਦਿਓ। ਪਰ ਮੇਰਾ ਆਪਣਾ ਚਾਅ ਸੀ, ਇਸ ਲਈ ਮੈਂ ਉਹਨੂੰ ਛੇਤੀ ਤੋਰਨ ਲਈ ਤਿਆਰ ਨਾ ਹੋਇਆ ਬਲਕਿ ਆਪਣਾ ਪੂਰਾ ਚਾਅ ਕਰਕੇ ਤੋਰਨਾ ਚਾਹੁੰਦਾ ਸੀ। 125 ਰੁਪਇਆ ਇਕੱਠਾ ਕਰਨਾ ਤੇ ਫਿਰ ਮੀਲਾਂ ਦੇ ਮੀਲ ਟਿਕਟਾਂ ਲਈ ਪੈਸੇ ਇਕੱਠੇ ਕਰਨ ਲਈ ਜਾਣਾ, ਲੂਲਾ ਪਿੱਠ 'ਤੇ ਹੋਣਾ ਤੇ 5-6 ਘੰਟੇ ਭੀਖ ਮੰਗ ਕੇ 8-10 ਮੀਲ ਟਿਕਟ ਵਾਸਤੇ ਪੈਸੇ ਇਕੱਠੇ ਕਰਨਾ ਸੁਖਾਲਾ ਕੰਮ ਨਹੀਂ ਸੀ। ਟਿਕਟ ਦੇ ਕੱਪੜਿਆਂ ਵਾਸਤੇ ਮੈਂ ਪੈਸੇ ਇਕੱਠੇ ਕਰ ਲਏ। ਬਾਲਕ ਰਾਮ ਨੇ ਪਤਾ ਨਹੀਂ 20 ਰੁਪਏ ਦਿੱਤੇ ਜਾਂ 25 ਰੁਪਏ ਦਿੱਤੇ, 10 ਰੁਪਏ ਡਾਕਟਰ ਬਰੂਚਾ ਦੀ ਵਹੁਟੀ ਨੇ ਦਿੱਤੇ। ਬਾਲਕ ਰਾਮ ਨੇ ਚੰਗੇ ਪੈਸੇ ਦਿੱਤੇ ਪਰ ਮੈਂ 10 ਰੁਪਏ ਹੋਰ ਮੰਗੀ। ਉਹ ਨਾ ਕਰੀ ਗਿਆ ਪਰ ਮੈਂ ਨਾ ਟਲਿਆ, ਮੈਂ ਮੰਗੀ ਗਿਆ। ਉਹਨੇ ਕਿਹਾ ਕਿ ਪੂਰਨ ਸਿੰਘ ਆ, ਤੂੰ ਪੱਕਾ ਭਾਂਡਾ ਹੈ, ਤੈਨੂੰ ਭਰੋਸਾ ਹੈ ਕਿ ਤੂੰ ਦਾਨ ਲੈ ਕੇ ਹੀ ਛੱਡਦਾ ਹੈ, ਕੋਈ ਕਿੰਨਾ ਨਾ ਕਰੇ, ਤੈਨੂੰ ਭਰੋਸਾ ਹੁੰਦਾ ਕਿ ਬੰਦਾ ਨਾ ਕਰਦਾ ਵੀ ਦਾਨ ਦੇ ਦੇਵੇਗਾ। ਉਹਨੇ ਮਿਸਾਲ ਦਿੱਤੀ ਕਿ ਜਦੋਂ ਸਾਡੇ ਕੋਲ ਕੋਈ ਮੰਗਤਾ ਦਾਨ ਲੈਣ ਆਉਂਦਾ ਹੈ ਤਾਂ ਅਸੀਂ ਉਹਨੂੰ ਗੁੱਸੇ ਨਾਲ ਨਾ ਕਰ ਦਿੰਦੇ ਹਾਂ,
ਪਰ ਵਿੱਚੋਂ ਅਸੀਂ ਪਛਤਾ ਰਹੇ ਹੁੰਦੇ ਹਾਂ ਤੇ ਸੋਚਦੇ ਹੁੰਦੇ ਹਾਂ ਕਿ ਪਤਾ ਨਹੀਂ ਰੱਬ ਨੇ ਸਾਡੀ ਕਿਸ ਨੇਕੀ ਤੋਂ ਧੰਨ ਦਿੱਤਾ ਹੈ ਤੇ ਸਾਡੀ ਕਿਸ ਬੁਰਾਈ ਤੋਂ ਸਾਡਾ ਉਹ ਧੰਨ ਚਲਿਆ ਜਾਵੇ। ਤੂੰ ਇਸ ਗੱਲ ਨੂੰ ਸਮਝ ਲਿਆ ਹੈ ਕਿ ਬੰਦੇ ਦੇ ਬਾਹਰ ਗਰਮੀ ਹੁੰਦੀ ਹੈ ਤੇ ਅੰਦਰ ਨਰਮੀ ਹੁੰਦੀ ਹੈ ਤੇ ਤੂੰ ਆਪਣੇ ਭਰੋਸੇ ਤੇ ਦਾਨ ਲੈ ਕੇ ਹਟਦਾ ਹੈ। ਜਦੋਂ ਸ਼ੋਭਾ ਰਾਮ ਦੇ ਤੁਰਨ ਦੇ ਅਖੀਰਲੇ ਦਿਨ ਸਨ ਤਾਂ 3 ਦਿਨ ਮੀਂਹ ਪੈਂਦਾ ਰਿਹਾ ਤੇ ਕਈ ਦਿਨ ਦੀ ਝੜੀ ਲੱਗ ਗਈ। ਸਖਤ ਸਰਦੀ ਦੀ ਰੁੱਤ ਸੀ, ਉਸ ਮੀਂਹ ਦੀ ਝੜੀ 'ਚ ਮੈਂ ਸਾਰਾ ਸਾਰਾ ਦਿਨ ਭੱਜਾ ਨੱਸੀ ਕਰਕੇ ਰੁਪਏ ਇਕੱਠੇ ਕੀਤੇ ਸਨ। 1928 ਤੋਂ ਮੈਂ ਚਮੜੇ ਦੀ ਜੁੱਤੀ ਪਹਿਨਣੀ ਛੱਡੀ ਹੋਈ ਸੀ, ਲੱਕੜ ਦੀਆਂ ਖੜਾਵਾਂ ਪਹਿਨਦਾ ਹੁੰਦਾ ਸੀ। ਮੀਂਹ 'ਚ ਖੜਾਵਾਂ ਗਿੱਲੀਆਂ ਹੋ ਜਾਂਦੀਆਂ ਸਨ ਜਿਸ ਕਰਕੇ ਮੇਰੇ ਪੈਰ ਸਾਰਾ ਦਿਨ ਠਰੇ ਰਹਿੰਦੇ ਸਨ। ਜਿਸ ਦਿਨ ਸ਼ੋਭਾ ਰਾਮ ਦੇ ਪਰਿਵਾਰ ਨੇ ਸ਼ਾਮ ਦੇ ਵੇਲੇ ਰੇਲ ਗੱਡੀ 'ਤੇ ਚੜ੍ਹਨਾ ਸੀ, ਉਸ ਦਿਨ ਗੱਡੀ ਦਾ ਸਮਾਂ ਨਿਕਲ ਗਿਆ ਸੀ ਤੇ ਰਾਤ ਨੂੰ ਸਾਨੂੰ ਰਾਵਲ ਗਵਾਲ ਮੰਡੀ ਦੇ ਮਹੱਲੇ 'ਚ ਅਰੋੜਾ ਬੰਸਾਲ ਦੀ ਇੱਕ ਧਰਮਸ਼ਾਲਾ 'ਚ ਕੱਟਣੀ ਪਈ। ਮੈਂ ਕੁੜਤਾ ਪਜਾਮਾ ਪਹਿਣਦਾ ਨਹੀਂ ਸੀ ਹੁੰਦਾ, ਫਿਰ ਲੂਲਾ ਮੇਰੇ ਨਾਲ ਹੋਣਾ ਹੀ ਸੀ। ਸਾਨੂੰ ਮੰਜਾ ਨਾ ਮਿਲਿਆ ਤੇ ਚਟਾਈ ਮਿਲੀ, ਬਿਸਤਰਾ ਉੱਥੇ ਕਿੱਥੋਂ ਮਿਲਣਾ ਸੀ। ਉਸ ਰਾਤ ਦੀ ਠੰਡ ਦੇ ਕਾਰਨ ਮੇਰੀ ਤੇ ਲੂਲੇ ਦੋਹਾਂ ਦੀ ਮੌਤ ਹੋ ਜਾਣੀ ਸੀ। ਬੰਦੇ ਨੂੰ ਠੰਡ ਪੈਰਾਂ ਤੋਂ ਹੀ ਚੜ੍ਹਿਆ ਕਰਦੀ ਹੈ, ਪਰ ਮੇਰੀ ਤੇ ਲੂਲੇ ਦੀ ਮੌਤ ਇੱਕ ਨੇਕੀ ਦੇ ਕੰਮ ਦੇ ਕਾਰਨ ਹੋਣ ਤੋਂ ਰਹਿ ਗਈ। ਸ਼ੋਭਾ ਰਾਮ ਦੀ ਪਤਨੀ ਦਾ ਬੱਚਾ ਥੋੜ੍ਹੇ ਦਿਨਾਂ ਦਾ ਸੀ, ਉਹਨਾਂ ਪਾਸ ਮਾੜਾ ਬਿਸਤਰਾ ਕੰਮ ਟਪਾਊ ਹੋਏਗਾ, ਬਿਸਤਰਾ ਕੋਈ ਰਜਾਈ ਤਲਾਈ ਹੋਏਗੀ, ਪੂਰਾ ਬਿਸਤਰਾ ਵੀ ਉਹਨਾਂ ਪਾਸ ਨਹੀਂ ਸੀ। ਮੈਂ ਹੀ ਉਹਨਾਂ ਨੂੰ ਸਫ਼ਰ ਦੇ ਕੰਮ ਆਉਣ ਵਾਲੇ ਕੱਪੜੇ ਦਿੱਤੇ ਹੋਣਗੇ, ਪਰ ਮੇਰੇ ਪਾਸ ਤਾਂ ਇੱਕੋ ਕੰਬਲ ਸੀ ਤੇ ਉਹਨੂੰ ਮੈਂ ਤੇ ਲੂਲੇ ਦੋਹਾਂ ਨੇ ਆਪਣੇ ਉੱਪਰ ਲੈਣਾ ਸੀ। ਲੂਲਾ ਲੱਤਾਂ ਨੂੰ ਲੰਮੀਆਂ ਨਹੀਂ ਕਰ ਸਕਦਾ ਸੀ, ਉਹ ਗੋਡਿਆਂ ਤੋਂ ਲੱਤਾਂ ਨੂੰ ਖੜੀਆਂ ਰੱਖਦਾ ਹੈ, ਇਸ ਲਈ ਕੰਬਲ ਦਾ ਬਹੁਤਾ ਹਿੱਸਾ ਉਹਦੇ ਉੱਤੇ ਹੀ ਰਹਿਣਾ ਸੀ। ਧਰਮਸ਼ਾਲਾ ਦੇ ਨਾਲ ਲੱਕੜ ਦੇ ਕੋਲਿਆਂ ਦੀ ਹੱਟੀ ਸੀ ਜਿਹੜੀ ਰਾਤ ਪੈਣ ਦੇ ਕਾਰਨ ਬੰਦ ਹੋ ਚੁੱਕੀ ਸੀ। ਹੱਟੀ ਦੇ ਬਾਹਰ ਬਾਂਸ ਦਾ ਬੂਹਾ ਸੀ, ਇਸ ਲਈ ਬਾਹਰੋਂ ਆਵਾਜ਼ ਅੰਦਰ ਜਾ ਸਕਦੀ ਸੀ। ਮੈਨੂੰ ਇਹ ਤਾਂ ਪਤਾ ਨਹੀਂ ਸੀ ਕਿ ਸਾਨੂੰ ਧਰਮਸ਼ਾਲਾ 'ਚ ਨਾ ਬਿਸਤਰਾ ਮਿਲਣਾ ਹੈ ਨਾ ਮੰਜਾ। ਮੈਨੂੰ ਤਾਂ ਸਜਾਏ ਬੱਚੇ ਵਾਲੀ ਇਸਤਰੀ ਦਾ ਫਿਕਰ ਸੀ, ਉਸ ਲਈ ਕੋਲਿਆਂ ਦੀ ਲੋੜ ਸੀ ਤਾਂ ਜੋ ਇਸਤਰੀ ਰਾਤ ਨੂੰ ਆਪਣੀ ਅੰਗੀਠੀ ਜਲਾ ਕੇ ਆਪਣੇ ਬੱਚੇ ਨੂੰ ਸਰਦੀ ਤੋਂ ਬਚਾ ਸਕੇ। ਮੈਂ ਕੋਲਿਆਂ ਵਾਲੇ ਨੂੰ ਆਵਾਜ਼ ਮਾਰੀ ਤੇ ਉਹਨੂੰ ਕਿਹਾ ਕਿ ਤੂੰ ਮੈਨੂੰ ਕੁਝ ਕੋਲੇ ਮੁੱਲ ਦੇ ਦੇ, ਇੱਕ ਸਜਾਏ ਬੱਚੇ ਲਈ ਕੋਲਿਆਂ ਦੀ ਲੋੜ ਹੈ। ਉਹਨੇ ਕਿਹਾ ਕਿ ਦੁਕਾਨ ਬੰਦ ਹੋ ਚੁੱਕੀ ਹੈ, ਮੈਂ ਦੁਕਾਨ ਨਹੀਂ ਖੋਲ ਸਕਦਾ। ਮੈਂ ਉਹਨੂੰ ਕਈ ਵਾਰੀ ਤਰਲਿਆਂ ਨਾਲ ਕਿਹਾ ਕਿ ਭਾਈ ਤਰਸ ਘਰ ਕੋਲੇ ਦੇ ਦੇ, ਮੇਰੇ ਬਾਰ ਬਾਰ ਕਹਿਣ ਨਾਲ ਉਹਨੇ ਦੁਕਾਨ ਖੋਲ੍ਹ ਕੇ ਕੋਲੇ ਦੇ ਦਿੱਤੇ। ਇੱਕ ਕੰਬਲ ਨੂੰ ਲੈ ਕੇ ਮੈਂ ਤੇ ਲੂਲਾ ਚਟਾਈ ਤੇ ਪਏ ਸਾਂ, ਹੇਠਾਂ ਠੰਡਾ ਫਰਸ਼ ਇੱਟਾਂ ਦਾ ਸੀ, ਇਸ ਲਈ ਮੈਨੂੰ ਸਰਦੀ ਚੜ੍ਹ ਗਈ। ਪਤਾ ਨਹੀਂ ਸਰਦੀ ਰਾਤ ਦੇ ਕਿੰਨੇ ਵਜੇ ਚੜ੍ਹੀ। ਮੈਂ ਜਿਹੜੇ ਕੋਲੇ ਦੁਕਾਨਦਾਰ ਦੇ ਤਰਲੇ ਕੱਢ ਕੇ ਸ਼ੋਭਾ ਰਾਮ ਦੇ ਸਜਾਏ ਬੱਚੇ ਨੂੰ ਕਾਲੇ ਤੋਂ ਬਚਾਉਣ ਲਈ ਲਏ ਸਨ, ਉਹਨਾਂ ਨੇ ਮੇਰੀ ਤੇ ਲੂਲੇ ਦੋਹਾਂ ਦੀ ਜਾਨ ਬਚਾਈ। ਸ਼ੋਭਾ ਰਾਮ ਦੇ ਜਾਣ ਪਿੱਛੋਂ ਨਰੈਣ ਸਿੰਘ ਨੇ ਮੈਨੂੰ ਦੱਸਿਆ ਕਿ ਜਿਹੜੀ ਦੇਰ ਸ਼ੋਭਾ ਰਾਮ ਨੂੰ ਤੋਰਨ ਵਿੱਚ ਮੈਂ ਲਾਈ, ਉਸ ਦੇਰ ਬਾਰੇ ਸ਼ੋਭਾ ਰਾਮ ਮੈਨੂੰ ਕਿਹਾ ਕਰਦਾ ਸੀ ਕਿ ਭਗਤ ਸਾਨੂੰ ਤੋਰਨ ਲਈ ਜਾਣ ਕੇ ਦੇਰ ਲਾ ਰਿਹਾ ਹੈ, ਕਿਉਂਕਿ ਉਹਨੂੰ ਇਹ ਗੁਪਤ ਲਾਲਚ ਹੈ ਕਿ ਸਾਡਾ ਨਾਮ ਲੈ ਕੇ ਉਹ ਬਾਜ਼ਾਰਾਂ 'ਚ ਪੈਸੇ ਉਗਰਾਹ ਕੇ ਲਿਆਉਂਦਾ ਹੈ, ਤੇ ਜੇ ਉਹਨੂੰ ਇਹ ਲਾਲਚ ਨਾ ਹੁੰਦਾ ਤਾਂ ਸਾਨੂੰ ਟਿਕਟ ਕਦੋਂ ਦੇ ਲਿਆ ਕੇ ਦੇ ਦਿੰਦਾ। ਇੱਕ ਮੰਗਤੀ ਵੱਲੋਂ ਖਜੂਰਾਂ ਲੈਣ ਤੋਂ ਨਾ ਕਰਨੀ। ਕੁਝ ਮਹੀਨੇ ਮੈਂ ਗੁਰਦੁਆਰਾ ਚਮਾਲਾ ਸਾਹਿਬ ਵੀ ਰਿਹਾ ਸਾਂ, ਜਿਹੜਾ ਮੋਹਨ ਲਾਲ ਰੋਡ ਦੇ ਨੇੜੇ ਪੈਂਦਾ ਸੀ ਤੇ ਅੱਧ ਮੀਲ ਦੀ ਵਿੱਥ ਤੇ ਸੀ। ਉਸ ਸੜਕ ਤੇ ਲਾਲਾ ਜਗਤ ਨਾਰਾਇਣ ਹਿੰਦੂ ਸਮਾਚਾਰ ਦਾ ਵਿਰਜਾਨੰਦ ਪ੍ਰੈਸ ਵੀ ਸੀ। ਲਾਲਾ ਜੀ ਦੀ ਪ੍ਰੈਸ ਦੇ ਲਾਗੇ ਇੱਕ ਮੁਸਲਮਾਨ ਗਨੌਰੀਆ ਵਾਲੇ ਦੀ ਹੱਟੀ ਸੀ, ਉਹ ਖਜੂਰਾਂ ਵੇਚਦਾ ਹੁੰਦਾ ਸੀ। ਮੈਂ ਮਠਿਆਈ ਕਦੇ ਮੁੱਲ ਲੈ ਕੇ ਨਹੀਂ ਖਾਂਦਾ ਰਿਹਾ, ਜੇ ਭੁੱਖ ਲੱਗਦੀ ਤਾਂ ਮੈਂ ਕਿਸੇ ਵੇਲੇ ਖਜੂਰਾਂ ਮੁੱਲ ਲੈ ਕੇ ਖਾ ਲੈਂਦਾ। ਮਠਿਆਈ ਤੋਂ ਮੈਨੂੰ ਸੰਕੋਚ ਵੀ ਸੀ, ਦਾਣੇਦਾਰ ਖੰਡ ਦੇ ਹਾਨੀਕਾਰਕ ਹੋਣ ਦੇ ਕਾਰਨ ਮੈਂ ਗੁੜ ਖਾਣਾ ਹੀ ਚੰਗਾ ਸਮਝਦਾ ਰਿਹਾ। ਲਾਹੌਰ ਸ਼ਹਿਰ 'ਚ ਰਹਿੰਦਿਆਂ ਸਨ 1937 ਦੇ ਲਾਗੇ ਇੱਕ ਦਿਨ ਮੈਂ ਜਲੰਧਰ ਦੇ ਰੋਜ਼ਾਨਾ ਅਖਬਾਰ ਹਿੰਦ ਸਮਾਚਾਰ ਦੇ ਮਾਲਕ ਲਾਲਾ ਜਗਤ ਨਾਰਾਇਣ ਦੇ ਪ੍ਰੈਸ ਦੇ ਬਾਹਰ ਪ੍ਰੈਸ ਦੇ ਬਾਜ਼ਾਰ ਮੋਹਨ ਲਾਲ ਰੋਡ ਦੀ ਦੁਕਾਨ ਤੋਂ ਖਜੂਰਾਂ ਮੁੱਲ ਲਈਆਂ। ਜਿਸ ਵੇਲੇ ਮੈਂ ਖਜੂਰਾਂ ਖਾ ਰਿਹਾ ਸੀ ਉਸ ਵੇਲੇ ਮੈਂ ਮੰਗਤੀ ਮਾਈ 4-5 ਸਾਲ ਦੇ ਬੱਚੇ ਨੂੰ ਲੈ ਕੇ ਤੁਰੀ ਜਾਂਦੀ ਦੇਖੀ। ਮੈਂ ਬੱਚੇ ਨੂੰ ਖਜੂਰਾਂ ਦੇਣ ਲੱਗਾ ਤਾਂ ਬੁੱਢੀ ਮੰਗਤੀ ਨੇ ਕਿਹਾ, ਨਹੀਂ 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 ਭਾਈ, ਅਸੀਂ ਤੇਰੇ ਤੋਂ ਖਜੂਰਾਂ ਨਹੀਂ ਲੈਣੀਆਂ, ਤੂੰ ਤਾਂ ਆਪ ਹੀ ਸਾਡੇ ਵਰਗਾ। ਧੰਨਵਾਦ। ਅਗਲਾ ਲੇਖ ਹੈ ਖਾਲਸਾ ਕਾਲਜ ਅੰਮ੍ਰਿਤਸਰ। ਦੇਸ਼ ਦੀ ਵੰਡ 14 ਅਗਸਤ 1947 ਵਾਲੇ ਦਿਨ ਹੋਈ, ਜਿਸ ਦਿਨ ਪਾਕਿਸਤਾਨ ਬਣਿਆ ਸੀ। ਗੁਰਦੁਆਰਾ ਡੇਰਾ ਸਾਹਿਬ ਲਾਹੌਰ ਤੋਂ ਮੈਂ 18 ਅਗਸਤ 1947 ਵਾਲੇ ਦਿਨ ਨਿਕਲਿਆ। ਉਸੇ ਦਿਨ ਮੈਂ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਖਾਲਸਾ ਕਾਲਜ ਦੇ ਰਿਫਿਊਜ਼ੀ ਕੈਂਪ ਵਿੱਚ ਪੁੱਜਿਆ।
ਲੂਲਾ ਮੁੰਡਾ ਤਾਂ ਮੇਰੇ ਪਾਸ ਹੋਣਾ ਹੀ ਸੀ, ਜਿਹਨੂੰ ਮੈਂ 13 ਸਾਲ ਪਹਿਲਾਂ ਤੋਂ ਉਹਦੀ 4 ਸਾਲ ਦੀ ਉਮਰ ਤੋਂ ਪਾਲ ਰਿਹਾ ਸੀ। ਸਨ 1944 ਤੋਂ 1947 ਤੱਕ ਮੈਂ 3 ਸਾਲ ਬਾਦਸ਼ਾਹੀ ਕਿਲੇ ਦੇ ਪਿਛਲੇ ਪਾਸੇ ਸ਼ਹੀਦ ਭਾਈ ਮਨੀ ਸਿੰਘ ਦੇ ਸ਼ਹੀਦ ਗੰਜ ਦੀ ਛਤਰ ਛਾਇਆ ਹੇਠ ਰਿਹਾ। ਸਨ 1947 'ਚ ਗੜਬੜ ਦੇ ਵੱਧ ਜਾਣ ਦੇ ਕਾਰਨ ਜਦ ਹਾਲਾਤ ਬਹੁਤ ਖਰਾਬ ਹੋ ਗਏ ਸਨ ਤਾਂ ਅਸੀਂ ਪ੍ਰਸ਼ਾਦਾ ਗੁਰਦੁਆਰਾ ਡੇਰਾ ਸਾਹਿਬ ਤੋਂ ਲਿਆਉਣ ਲੱਗ ਪਏ ਸਨ। ਇੱਕ ਤਿਆਰ ਬਰ ਤਿਆਰ ਬੁੱਢੇ ਸਿੱਖ ਨੂੰ ਮੈਂ ਰੱਖਿਆ ਹੋਇਆ ਸੀ। ਉਹ ਸਿੱਖ ਨਿਤਨੇਮ ਦੀਆਂ 5 ਬਾਣੀਆਂ ਅਤੇ ਸੁਖਮਨੀ ਸਾਹਿਬ ਦਾ ਪਾਠ ਮੈਨੂੰ ਸੁਣਾਇਆ ਕਰਦਾ ਸੀ। 10 ਅਗਸਤ 1947 ਵਾਲੇ ਦਿਨ ਦੇ 10 ਵਜੇ ਕਰਫਿਊ ਲੱਗ ਗਿਆ ਸੀ। ਕਰਫਿਊ ਲੱਗਣ ਤੋਂ ਪਹਿਲਾਂ ਉਹ ਪ੍ਰਸ਼ਾਦਾ ਲੈਣ ਲਈ ਗੁਰਦੁਆਰਾ ਡੇਰਾ ਸਾਹਿਬ ਪੁੱਜ ਗਿਆ ਸੀ। ਮੈਨੂੰ ਵੀ 10 ਅਗਸਤ ਨੂੰ ਗੁਰਦੁਆਰਾ ਡੇਰਾ ਸਾਹਿਬ ਹੀ ਪੁੱਜਣਾ ਪੈ ਗਿਆ ਸੀ। ਬੁੱਢਾ ਕਰਫਿਊ ਲੱਗਣ ਦੇ ਕਾਰਨ ਸ਼ਹੀਦ ਗੰਜ ਭਾਈ ਮਨੀ ਸਿੰਘ ਨੂੰ ਨਾ ਮੁੜ ਸਕਿਆ। ਉਹਨੇ ਇਸ ਗੱਲ ਦਾ ਖਿਆਲ ਨਾ ਕੀਤਾ ਕਿ ਕਰਫਿਊ ਵਿੱਚ ਘਰੋਂ ਬਾਹਰ ਨਿਕਲੇ ਹੋਏ ਬੰਦੇ ਨੂੰ ਫੌਜ ਪਕੜ ਲੈਂਦੀ ਹੈ। ਉਹ ਕਰਫਿਊ 'ਚ ਬਾਹਰ ਨਿਕਲ ਪਿਆ ਅਤੇ ਗ੍ਰਿਫਤਾਰ ਹੋ ਗਿਆ। ਸਜ਼ਾ ਮਿਲੀ ਅਤੇ ਜੇਲ੍ਹ ਭੇਜ ਦਿੱਤਾ ਗਿਆ। ਮੈਂ ਅੰਮ੍ਰਿਤਸਰ ਪੁੱਜ ਕੇ ਸੋਚਿਆ ਕਿ ਬੁੱਢਾ ਜਿਸ ਦਿਨ ਜੇਲ੍ਹ ਵਿੱਚੋਂ ਰਿਹਾ ਹੋਏਗਾ ਉਸ ਦਿਨ ਉਹ ਜੇਲ੍ਹ 'ਚੋਂ ਬਾਹਰ ਨਿਕਲ ਕੇ ਕਤਲ ਹੋ ਜਾਏਗਾ। ਇਹ ਸੋਚ ਕੇ ਮੈਂ ਮਾਸਟਰ ਜੀ ਨੂੰ ਮਿਲਣ ਚਲਾ ਗਿਆ। ਮੈਂ ਮਾਸਟਰ ਜੀ ਦੇ ਘਰ ਪਹੁੰਚਿਆ। ਲੂਲਾ ਮੇਰੀ ਪਿੱਠ 'ਤੇ ਸੀ। ਉਸ ਵੇਲੇ ਲੂਲੇ ਦੀ ਉਮਰ 17 ਕੁ ਸਾਲਾਂ ਦੀ ਸੀ ਅਤੇ ਮੈਂ ਮਾਸਟਰ ਜੀ ਨੂੰ ਮਿਲਿਆ ਅਤੇ ਉਹਨਾਂ ਨੂੰ ਕਿਹਾ ਕਿ ਮਾਸਟਰ ਜੀ ਤੁਸੀਂ ਪੰਜਾਬ ਸਰਕਾਰ ਦੇ ਵਜ਼ੀਰ ਸਰਦਾਰ ਸਵਰਨ ਸਿੰਘ ਨੂੰ ਕਹਿ ਦਿਓ ਕਿ ਭਾਰਤ ਸਰਕਾਰ ਅਤੇ ਪਾਕਿਸਤਾਨ ਸਰਕਾਰ ਦੋਵੇਂ ਸਰਕਾਰਾਂ ਫੈਸਲਾ ਕਰ ਲੈਣ ਕਿ ਜਿਹੜੇ ਮੁਸਲਮਾਨ ਬੰਦੇ ਭਾਰਤ ਦੀਆਂ ਜੇਲ੍ਹਾਂ 'ਚੋਂ ਬਾਹਰ ਨਿਕਲਣ ਉਹਨਾਂ ਨੂੰ ਭਾਰਤ ਦੀ ਸਰਕਾਰ ਹਿਫਾਜ਼ਤ ਨਾਲ ਪਾਕਿਸਤਾਨ ਪਹੁੰਚਾਵੇ ਅਤੇ ਜਿਹੜੇ ਹਿੰਦੂ ਅਤੇ ਸਿੱਖ ਬੰਦੇ ਪਾਕਿਸਤਾਨ ਦੀਆਂ ਜੇਲ੍ਹਾਂ 'ਚੋਂ ਬਾਹਰ ਨਿਕਲਣ ਉਹਨਾਂ ਨੂੰ ਪਾਕਿਸਤਾਨ ਦੀ ਸਰਕਾਰ ਭਾਰਤ ਪਹੁੰਚਾਵੇ। ਮੈਂ ਮਾਸਟਰ ਜੀ ਨੂੰ ਮਿਲ ਕੇ ਗੱਲ ਕਹੀ। ਮਾਸਟਰ ਜੀ ਨੇ ਉੱਤਰ ਦਿੱਤਾ, ਪੂਰਨ ਸਿੰਘ ਮੈਂ ਤਾਂ ਬੜੀ ਚਿੰਤਾ 'ਚ ਬੈਠਾ ਕਿਉਂਕਿ ਪਾਕਿਸਤਾਨ ਵਿੱਚ ਹਿੰਦੂ ਅਤੇ ਸਿੱਖ ਕਤਲ ਹੋ ਰਹੇ ਹਨ। ਤੂੰ ਆਪਣੀ ਇਹ ਗੱਲ ਸਰਦਾਰ ਊਧਮ ਸਿੰਘ ਨਾਗੋਕੇ ਨੂੰ ਕਹਿ ਦੇ, ਉਹ ਸਵਰਨ ਸਿੰਘ ਦਾ ਸਾਥੀ ਹੈ। ਜਥੇਦਾਰ ਨਾਗੋਕੇ ਉੱਥੇ ਹੀ ਸਨ ਅਤੇ 10 ਕੁ ਕਦਮਾਂ 'ਤੇ ਟਹਿਲ ਰਹੇ ਸਨ। ਮੈਂ ਉਹਨਾਂ ਪਾਸ ਗਿਆ। ਲੂਲਾ ਮੇਰੀ ਪਿੱਠ 'ਤੇ ਸੀ, ਮੇਰਾ ਸਿਰ ਨੰਗਾ ਸੀ ਅਤੇ ਕੇਸਾਂ ਦੀਆਂ ਜਟਾਂ ਬੱਝੀਆਂ ਹੋਈਆਂ ਸਨ। ਕੁੜਤਾ ਪਜਾਮਾ ਮੈਂ ਪਹਿਨਦਾ ਹੀ ਨਹੀਂ ਹੁੰਦਾ ਸੀ। ਜਥੇਦਾਰ ਨੇ ਮੈਨੂੰ ਮੰਗਤਾ ਸਮਝ ਕੇ ਮੇਰੀ ਗੱਲ ਨਾ ਸੁਣੀ। ਉਹ ਬਿਨਾਂ ਹੁੰਗਾਰਾ ਭਰੇ ਅੱਗੇ ਤੁਰੀ ਗਏ। ਮੈਂ ਉਹਨਾਂ ਨੂੰ ਨਾ ਸੁਣਦਿਆਂ ਨੂੰ ਗੱਲ ਸੁਣਾ ਦਿੱਤੀ, ਪਰ ਉਹਨਾਂ ਨੇ ਹੁੰਗਾਰਾ ਨਾ ਭਰਿਆ। ਮੈਂ ਮਾਸਟਰ ਜੀ ਨੂੰ ਗੱਲ ਸੁਣਾਈ ਹੋਏਗੀ। ਜਦ ਮੈਂ ਮਾਸਟਰ ਜੀ ਪਾਸੋਂ ਮੁੜਨ ਲੱਗਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਕਿੱਥੇ ਚੱਲਿਆ, ਇੱਥੇ ਸਾਡੇ ਪਾਸ ਰਹਿ। ਮੈਂ ਉਹਨਾਂ ਦੀ ਗੱਲ ਨੂੰ ਅਣਸੁਣੀ ਕਰਦਿਆਂ ਅੱਗੇ ਤੁਰ ਪਿਆ। ਉਹਨਾਂ ਨੇ ਫਿਰ ਗਿਲੇ ਨਾਲ ਮੈਨੂੰ ਕਿਹਾ ਕਿ ਤੂੰ ਤੁਰ ਪਿਆ ਹੈ, ਮੈਂ ਤੈਨੂੰ ਕਿਹਾ ਹੈ ਕਿ ਤੂੰ ਲੂਲੇ ਨੂੰ ਲੈ ਕੇ ਕਿੱਥੇ ਰਹੇਂਗਾ, ਇੱਥੇ ਮੇਰੇ ਪਾਸ ਮਿਸ਼ਨਰੀ ਕਾਲਜ 'ਚ ਰਹਿ। ਮੈਂ ਇਸ ਲਈ ਜਾਣ ਦੀ ਛੇਤੀ ਕੀਤੀ ਸੀ ਕਿਉਂਕਿ ਮੇਰਾ ਸਿਰ ਨੰਗਾ ਅਤੇ ਸਿੱਖ ਪੰਥ ਦੇ ਸਭ ਤੋਂ ਵੱਡੇ ਲੀਡਰ ਨੂੰ ਮੈਂ ਮਿਲਿਆ ਸਾਂ ਅਤੇ ਮੈਨੂੰ ਡਰ ਸੀ ਕਿ ਮੈਨੂੰ ਪੁੱਛ ਨਾ ਬੈਠਣ ਕਿ ਸਿਰ 'ਤੇ ਪੱਗ ਕਿਉਂ ਨਹੀਂ ਬੰਨ੍ਹੀ। ਪਰ ਉਹ ਜਾਣਦੇ ਸਨ ਕਿ ਲੋਕ ਗੜਬੜ ਵਿੱਚ ਆਪਣੇ ਘਰਾਂ ਤੋਂ ਉੱਜੜ ਕੇ ਆਏ ਹਨ, ਸਿਰ ਨੰਗਾ ਵੀ ਹੋ ਸਕਦਾ ਅਤੇ ਜਟਾਂ ਵੀ ਵੱਧ ਸਕਦੀਆਂ ਹਨ। ਮੈਂ ਉੱਤਰ ਦਿੱਤਾ ਕਿ ਮਾਸਟਰ ਜੀ, ਮੈਂ ਕੈਂਪ ਵਿੱਚ ਬੇਆਸਰੇ ਪਾਜਾਂ ਦੀ ਸੇਵਾ ਸੰਭਾਲ ਆਰੰਭ ਕਰ ਦਿੱਤੀ ਹੈ। ਮਾਸਟਰ ਜੀ ਨੂੰ ਇਹ ਗੱਲ ਕਹਿ ਕੇ ਮੈਂ ਕੈਂਪ ਨੂੰ ਚਲਾ ਗਿਆ। ਪਰ ਮਾਸਟਰ ਜੀ ਦੀ ਇਹ ਗੱਲ ਸਾਰੀ ਉਮਰ ਭੁਲਾਈ ਜਾਣ ਵਾਲੀ ਨਹੀਂ ਹੈ। ਇਹ ਮੇਰੇ ਹਿਰਦੇ ਵਿੱਚ, ਮੇਰੇ ਹਰ ਸਾਂਸ ਵਿੱਚ, ਮੇਰਾ ਧਿਆਨ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਝੁਕਾਉਂਦੀ ਰਹੇਗੀ, ਜਿਸ ਬਾਣੀ ਨੂੰ ਪੜ੍ਹ ਕੇ ਅਤੇ ਸੁਣ ਕੇ ਮਾਸਟਰ ਤਾਰਾ ਸਿੰਘ ਵਰਗੇ ਦਿਆਵਾਨ ਬੰਦੇ ਬਣਦੇ ਹਨ। ਲਾਹੌਰ ਸ਼ਹਿਰ ਵਿੱਚੋਂ ਦੀ ਹੋ ਕੇ ਜਿਹੜੇ ਬੰਦੇ ਹਿੰਦੁਸਤਾਨ 'ਚ ਦਾਖਲ ਹੁੰਦੇ ਸਨ, ਉਹਨਾਂ ਦਾ ਪਹਿਲੇ ਪੜਾਓ ਲਈ ਖਾਲਸਾ ਕਾਲਜ 'ਚ ਰਿਫਿਊਜ਼ੀ ਕੈਂਪ ਬਣਿਆ ਸੀ। ਉਸ ਕੈਂਪ 'ਚ 23,000 ਤੋਂ ਲੈ ਕੇ 25,000 ਰਿਫਿਊਜ਼ੀਆਂ ਦੀ ਗਿਣਤੀ ਰਹਿੰਦੀ ਸੀ। ਬੱਚੇ, ਇਸਤਰੀਆਂ ਅਤੇ ਮਰਦ ਸਭ ਹੁੰਦੇ ਸਨ। ਕੈਂਪ ਵਿੱਚ ਲਾਵਾਰਸ ਅਪਾਹਜਾਂ ਨੂੰ ਸੰਭਾਲਣ ਦਾ ਕੋਈ ਪ੍ਰਬੰਧ ਸਰਕਾਰ ਵੱਲੋਂ ਨਹੀਂ ਹੋਇਆ ਸੀ। ਪ੍ਰਿੰਸੀਪਲ ਸਾਹਿਬ ਨੂੰ ਕੈਂਪ ਦਾ ਕਮਾਂਡੈਂਟ ਬਣਾਇਆ ਗਿਆ ਸੀ। ਮੈਂ ਆਪਣੇ ਨਾਲ 1 ਰੁਪਿਆ 5 ਆਨੇ ਲੈ ਕੇ ਆਇਆ ਸਾਂ। ਪੈਰਾਂ ਵਿੱਚ ਮੈਂ ਖੜਾਵਾਂ ਪਹਿਨੀਆਂ ਸਨ, ਇੱਕ ਕਛਹਿਰਾ ਪਹਿਨਿਆ ਆਇਆ ਸੀ ਅਤੇ ਫੁਲਕਾਰੀ ਮੇਰੇ ਪਿੰਡੇ 'ਤੇ ਸੀ। ਮੇਰੇ ਕੋਲ ਇੱਕ ਲੋਹੇ ਦਾ ਬਾਟਾ ਸੀ, 2 ਮੇਰੇ ਕੋਲ ਵੱਡੀਆਂ ਵੱਡੀਆਂ ਕਾਪੀਆਂ ਸਨ, 2 ਅੰਗਰੇਜ਼ੀ ਰਸਾਲੇ ਸਨ। ਲੂਲਾ ਮੇਰੀ ਪਿੱਠ 'ਤੇ ਸੀ, ਮਰਨ ਬਿਸਤਰੇ 'ਤੇ ਪਿਆ ਹੋਇਆ ਇੱਕ ਬੁੱਢਾ ਮੈਂ ਨਾਲ ਲੈ ਕੇ ਆਇਆ ਸੀ। ਬੁੱਢਾ ਤਾਂ 5-7 ਦਿਨਾਂ 'ਚ ਹੀ ਮਰ ਗਿਆ ਸੀ। ਮੈਨੂੰ ਇਕੱਲੇ ਨੂੰ ਬੇਆਸਰੇ ਅਪਾਹਜਾਂ ਦੀ ਸੇਵਾ ਸੰਭਾਲ ਕਰਨੀ ਪਈ ਸੀ। ਮੈਂ ਇਕੱਲਾ ਸਾਂ, ਮੇਰੇ ਨਾਲ ਹੋਰ ਕੋਈ ਸਾਥੀ ਨਹੀਂ ਸੀ। ਅਪਾਹਜ ਥਾਂ ਥਾਂ 'ਤੇ ਖਾਲਸਾ ਕਾਲਜ ਵਿੱਚ ਖਿਲਰੇ ਪਏ ਸਨ। ਸਭ ਤੋਂ ਪਹਿਲਾਂ ਅਪਾਹਜ ਮੈਂ ਪ੍ਰਿੰਸੀਪਲ ਸਾਹਿਬ ਦੀ ਕੋਠੀ ਦੇ ਸਾਹਮਣੇ ਸੜਕ ਤੋਂ ਚੁੱਕਿਆ। ਉਹ ਕਿਸੇ ਚੰਗੇ ਘਰ ਦੀ ਬੁੱਢੀ ਇਸਤਰੀ ਸੀ। ਲੂਲਾ ਹਰ ਵੇਲੇ ਮੇਰੇ ਗਲੇ ਦਾ ਹਾਰ ਸੀ। ਉਹ ਮੇਰਾ ਮਿੰਟ ਦਾ ਵਸਾ ਨਹੀਂ ਕਰਦਾ ਸੀ ਅਤੇ ਨਾ ਹੀ ਮੈਂ ਉਹਨੂੰ ਇਕੱਲੇ ਨੂੰ ਕਿਤੇ ਛੱਡ ਸਕਦਾ ਸਾਂ। ਉਹ ਗੂੰਗਾ ਵੀ ਹੈ ਅਤੇ ਸੱਜੇ ਹੱਥ ਤੋਂ ਨਕਾਰਾ ਵੀ।
ਪੁੱਠੇ ਗੋਡੇ ਮਾਰ ਕੇ ਬੈਠਦਾ ਰਿਹਾ। ਉਹ ਤਾਂ ਹਰ ਵੇਲੇ ਸਾਂਭ ਕੇ ਰੱਖਣ ਵਾਲਾ ਹੈ, ਹੁਣ ਤਾਂ ਉਹ ਪੁੱਠੇ ਗੋਡੇ ਮਾਰ ਕੇ ਧਰਤੀ ਤੇ ਨਹੀਂ ਬੈਠ ਸਕਦਾ। ਉਹਨੂੰ ਸਾਂਭਦਿਆਂ ਹੀ ਮੈਂ ਰੋਗੀਆਂ ਤੇ ਆਵਾਜ਼ਾਂ ਦੀ ਸੇਵਾ ਸੰਭਾਲ ਕਰਨੀ ਸੀ। ਕੈਂਪ ਦੇ ਲੰਗਰ ਦਾ ਬੁਰਾ ਹਾਲ ਸੀ। ਲੰਗਰ ਬਹੁਤ ਹੀ ਥੋੜਾ ਹੁੰਦਾ ਸੀ, ਪ੍ਰਸ਼ਾਦਾ ਹਜ਼ਾਰਾਂ ਬੰਦਿਆਂ ਨੂੰ ਚਾਹੀਦਾ ਹੁੰਦਾ ਸੀ। ਪ੍ਰਸ਼ਾਦੇ ਦੀ ਉਡੀਕ ਕਰ ਰਹੇ ਬੰਦਿਆਂ ਨੂੰ ਅੱਧੇ ਅੱਧੇ ਘੰਟੇ ਪਿੱਛੋਂ ਇੱਕ ਪ੍ਰਸ਼ਾਦਾ ਮਿਲਦਾ ਸੀ। ਮੈਂ ਕੈਂਪ ਦੇ ਦਫ਼ਤਰ 'ਚ ਜਾ ਕੇ ਪ੍ਰਿੰਸੀਪਲ ਸਾਹਿਬ ਨੂੰ ਪੁੱਛਿਆ ਕਿ ਭਾਈ ਸਾਹਿਬ, ਬੇਆਸਰੇ ਅਪਾਜ ਕਾਲਜ ਦੀ ਵਲਗਣ ਅੰਦਰ ਰੋਲ ਰਹੇ ਹਨ, ਆਪ ਦੱਸੋ ਕਿ ਕੈਂਪ ਵੱਲੋਂ ਉਹਨਾਂ ਦੀ ਸੰਭਾਲ ਦਾ ਕੋਈ ਪ੍ਰਬੰਧ ਕੀਤਾ ਗਿਆ ਜਾਂ ਨਹੀਂ। ਉਹਨਾਂ ਨੇ ਉੱਤਰ ਦਿੱਤਾ ਸੀ ਕਿ ਬੇਆਸਰੇ ਅਪਾਜਾਂ ਦੀ ਸੇਵਾ ਸੰਭਾਲ ਦਾ ਕੋਈ ਪ੍ਰਬੰਧ ਸਰਕਾਰ ਵੱਲੋਂ ਨਹੀਂ ਕੀਤਾ ਗਿਆ। ਇਸ ਤਰ੍ਹਾਂ ਮੇਰੇ ਪੇਟੇ ਹੀ ਇਹ ਕਾਰਜ ਪੈਣਾ ਸੀ, ਪਰ ਕਠਿਨਾਈ ਦੀ ਗੱਲ ਇਹ ਸੀ ਕਿ ਮੈਂ ਇਕੱਲਾ ਸਾਂ ਜੀ ਨੂੰ ਬੇਘਰ ਹੋਣ ਦੇ ਕਾਰਨ ਲੂਲੇ ਮੁੰਡੇ ਨੂੰ ਹਰ ਵੇਲੇ ਆਪਣੇ ਪਿੱਠ ਤੇ ਰੱਖਣਾ ਪੈ ਰਿਹਾ ਸੀ। ਮੈਂ ਸਦਾ ਵਾਹਿਗੁਰੂ ਨੂੰ ਹਰ ਥਾਂ ਹਾਜ਼ਰ ਨਾਜ਼ਰ ਸਮਝਦਾ ਰਿਹਾ, ਇਸ ਲਈ ਉਹਦੇ ਭਰੋਸੇ ਤੇ ਮੈਂ ਹਰ ਕੰਮ ਨੂੰ ਬਿਨਾਂ ਝਿਜਕ ਦੇ ਹੱਥ ਪਾ ਲੈਂਦਾ ਰਿਹਾ। ਇਸ ਕੰਮ ਨੂੰ ਮਨ ਕਰਕੇ ਕਰਨ ਨੂੰ ਤਿਆਰ ਹੈ ਹੀ ਸੀ, ਜਿਹਨੂੰ ਆਰੰਭ ਕਰਨ ਤੋਂ ਪਹਿਲਾਂ ਮੈਂ ਕੋਈ ਝਿਜਕ ਇਹ ਸੋਚ ਕੇ ਮਹਿਸੂਸ ਕਰਦਾ ਕਿ ਕੰਮ ਗੰਦ ਮੰਦ ਹੈ। ਬਹੁਤੇ ਅਪਾਹਜ ਦਸਤਾਂ ਤੇ ਮਰੋੜਾਂ ਵਾਲੇ ਹੁੰਦੇ ਸਨ। ਹੱਥ ਤਾਂ ਮੈਂ ਪਹਿਲੇ ਅਪਾਹਜ ਨੂੰ ਦੇਖਦਿਆਂ ਹੀ ਇਸ ਕੰਮ ਨੂੰ ਪਾ ਲਿਆ ਸੀ, ਤੇ ਪ੍ਰਿੰਸੀਪਲ ਸਾਹਿਬ ਨੂੰ ਪੁੱਛਣ ਤੋਂ ਪਹਿਲਾਂ ਵੀ ਮੈਂ ਇਸ ਕੰਮ ਨੂੰ ਵਾਹਿਗੁਰੂ ਦੇ ਭਰੋਸੇ ਤੇ ਆਰੰਭ ਕੀਤਾ ਹੋਇਆ ਸੀ। ਲੂਲੇ ਦੇ ਮਰਨ ਬਿਸਤਰੇ ਤੇ ਪਏ ਬੁੱਢੇ ਨੂੰ ਮੈਂ ਆਪਣੇ ਨਾਲ ਲਾਹੌਰ ਸ਼ਹਿਰ ਤੋਂ ਲੈ ਕੇ ਆਇਆ ਸਾਂ। ਡਰ ਤਾਂ ਮੈਨੂੰ ਇਹ ਸੀ ਕਿ ਅਪਾਹਜਾਂ ਦੀ ਗਿਣਤੀ ਬਹੁਤੀ ਨਾ ਵੱਧ ਜਾਏ। ਸ਼ੰਭੂ ਨਾਥ ਦੇ ਕਾਰਖਾਨੇ 'ਚ ਬਿਜਲੀ ਦੀ ਮਸ਼ੀਨ ਨਾਲ ਪਾਣੀ ਨਿਕਲਦਾ ਸੀ ਤੇ ਟੈਂਕੀ ਭਰਦੀ ਸੀ। ਉਸ ਟੈਂਕੀ ਦਾ ਪਾਣੀ 4 ਨਲਕਿਆਂ 'ਚੋਂ ਆਉਂਦਾ ਸੀ ਤੇ ਉਹਨਾਂ ਨਲਕਿਆਂ ਵਿੱਚੋਂ ਪਾਣੀ ਬੜੇ ਜ਼ੋਰ ਨਾਲ ਨਿਕਲਦਾ ਸੀ ਤੇ ਉਹਨਾਂ ਦੇ ਹੇਠਾਂ ਮੈਂ ਦਸਤਾਂ ਵਾਲੇ ਕੱਪੜੇ ਧੋ ਲਿਆ ਕਰਦਾ ਸਾਂ। ਇੱਕ ਬੰਦਾ ਅਧਰੰਗ ਵਾਲਾ ਸੀ, ਉਹ ਲਾਹੌਰ ਸ਼ਹਿਰ ਦੇ ਮੁਹੱਲਾ ਸੂਤਰ ਮੰਡੀ ਦਾ ਹਿੰਦੂ ਸੀ। ਉਹਦੇ ਨੱਕ 'ਚ ਮੱਖੀਆਂ ਵੜ ਗਈਆਂ ਸਨ। ਮੱਖੀਆਂ ਨੇ ਉਹਦੇ ਅੰਦਰ ਜਾ ਕੇ ਦਿਮਾਗ ਨੂੰ ਪਾੜ ਦਿੱਤਾ ਸੀ। ਮਰਨ ਤੋਂ ਪਹਿਲਾਂ ਉਹਦੀਆਂ ਅੱਖਾਂ ਦਾ ਮਾਸ ਫੁੱਲ ਗਿਆ ਸੀ ਤੇ ਮੇਰਾ ਖਿਆਲ ਹੈ ਕਿ ਉਹਦੇ ਮਰਨ ਤੋਂ ਪਿੱਛੋਂ ਉਹਦੇ ਨੱਕ 'ਚੋਂ ਕੀੜਾ ਨਿਕਲਿਆ ਸੀ। ਉਹ ਇੱਕ ਰੁੱਖ ਹੇਠਾਂ ਪਿਆ ਰਹਿੰਦਾ ਸੀ। ਉੱਥੇ ਮੈਂ ਉਹਨੂੰ ਰੋਟੀ ਪਾਣੀ ਪਹੁੰਚਾਉਂਦਾ ਸਾਂ ਤੇ ਉਹਦੀ ਸੇਵਾ ਸੰਭਾਲ ਵੀ ਕਰਦਾ ਸਾਂ। ਉਹਦੇ ਕੀੜਿਆਂ ਦਾ ਮੈਨੂੰ ਉਹਦੇ ਮਰਨ ਪਿੱਛੋਂ ਪਤਾ ਲੱਗਾ। ਮਰਨ ਤੋਂ ਪਹਿਲਾਂ ਉਹਦਾ ਸ਼ਾਇਦ ਨੱਕ ਫੁੱਲਿਆ ਸੀ। ਜੇ ਮੈਨੂੰ ਪਤਾ ਹੁੰਦਾ ਕਿ ਨੱਕ ਦਾ ਫੈਲਾਅ ਕੀੜੇ ਪੈਣ ਦੇ ਕਾਰਨ ਹੋਇਆ ਤਾਂ ਮੈਂ ਕੀੜਿਆਂ ਦਾ ਇਲਾਜ ਕਰਾਉਣਾ ਸੀ। ਉਹ ਵੀ ਕੁਝ ਦਿਨਾਂ ਮਗਰੋਂ ਮਰ ਗਿਆ ਸੀ। ਇੱਕ ਬੁੱਢਾ ਜਿਹੜਾ ਚੰਗਾ ਵਿਦਵਾਨ ਬ੍ਰਾਹਮਣ ਲੱਗਦਾ ਸੀ, ਉਹ ਖਾਲਸਾ ਕਾਲਜ ਦੇ ਬਾਹਰ ਰੁੱਖ ਹੇਠ ਪਿਆ ਸੀ। ਉਹਨੂੰ ਮੈਂ ਪੁੱਛਿਆ ਕਿ ਬਾਬਾ ਜੀ ਕੁਝ ਚਾਹੀਦਾ? ਉਹਨੇ ਕਿਹਾ ਕਿ ਮੈਨੂੰ ਸ਼ਰਬਤ ਲਿਆ ਦੇ। ਉਹਨੇ ਮੈਨੂੰ 2 ਰੁਪਏ ਦਾ ਨੋਟ ਫੜਾਇਆ। ਮੈਂ ਉਹਨੂੰ ਪੁਤਲੀ ਘਰ ਤੋਂ ਸ਼ਰਬਤ ਲਿਆ ਦਿੱਤਾ। ਮੈਂ ਉਹਨੂੰ ਪੁੱਛਿਆ ਕਿ ਬਾਬਾ ਜੀ ਜੇ ਤੁਹਾਡੇ ਪਾਸ ਕੁਝ ਰੁਪਏ ਹੋਣ ਤਾਂ ਮੈਨੂੰ ਦੇ ਦੇਣਾ, ਮੈਂ ਸੇਵਾ ਕਰਨ ਵਾਲਾ ਭਗਤ ਹਾਂ। ਪਰ ਉਹਨੇ ਮੇਰਾ ਵਸਾਹ ਨਾ ਕੀਤਾ। ਉਹਨੇ ਮੈਨੂੰ ਪਹਿਲੇ ਦਿਨ ਪਿੱਤਲ ਦੇ 2 ਭਾਂਡੇ ਗੁਰਗਾਬੀ ਆਦਿ ਸਮਾਨ ਫੜਾ ਦਿੱਤਾ, ਜਿਹੜਾ 80 ਕੁ ਰੁਪਏ ਦਾ ਹੋਏਗਾ। ਇਹ 2-3 ਦਿਨਾਂ ਵਿੱਚ ਉਹ 2-3 ਦਿਨਾਂ 'ਚ ਮਰ ਗਿਆ। ਮੈਂ ਉਹਦੀ ਖਬਰ ਲੈਣ ਲਈ ਸਵੇਰ ਵੇਲੇ ਰੋਜ਼ ਜਾਂਦਾ ਸਾਂ। ਇੱਕ ਦਿਨ ਸਵੇਰ ਵੇਲੇ ਮੈਂ ਜਾ ਕੇ ਵੇਖਿਆ ਕਿ ਉਹ ਮਰਿਆ ਪਿਆ। ਉਹਦੀ ਸ਼ਕਲ ਦੱਸਦੀ ਸੀ ਕਿ ਉਸ ਪਾਸ ਕੁਝ ਪੈਸੇ ਜ਼ਰੂਰ ਹੋਣਗੇ, ਭਾਵੇਂ 30 ਰੁਪਏ ਹੋਣ ਜਾਂ ਭਾਵੇਂ 40 ਰੁਪਏ। ਮੇਰੇ ਪਾਸੋਂ ਉਹਨਾਂ ਦਿਨਾਂ 'ਚ ਪੈਸੇ ਕਿੱਥੋਂ ਆਉਣੇ ਸਨ? ਮੈਂ ਸੋਚਿਆ ਕਿ ਉਹਦੀ ਜੇਬ ਫਰੋਲਾਂ, ਜੇ ਕੁਝ ਰੁਪਏ ਹੋਣ ਤਾਂ ਮੈਂ ਕੱਢ ਲਵਾਂ। ਪਰ ਮੈਂ ਜਾਣਦਾ ਸਾਂ ਕਿ ਮਰੇ ਹੋਏ ਬੰਦੇ ਦੀ ਮਾਲਕ ਸਰਕਾਰ ਹੁੰਦੀ। ਜੇ ਮੈਂ ਉਸਦੀ ਜੇਬ 'ਚੋਂ ਉਹਦੇ ਪੈਸੇ ਕੱਢਾਂਗਾ ਤਾਂ ਮੈਨੂੰ ਪਹਿਲਾਂ ਉਹਦੇ ਪਿੰਡੇ ਤੋਂ ਚਾਦਰ ਹਟਾਉਣੀ ਪਊ, ਫਿਰ ਉਹਦੀ ਜੇਬ 'ਚ ਹੱਥ ਪਾਵਾਂਗਾ। ਉਸ ਵੇਲੇ ਜੇ ਮੈਨੂੰ ਕਿਸੇ ਨੇ ਪੁੱਛ ਲਿਆ ਕਿ ਤੂੰ ਮਰੇ ਹੋਏ ਦੀ ਜੇਬ 'ਚ ਹੱਥ ਪਾ ਰਿਹਾ ਹੈ, ਮਰਿਆ ਹੋਇਆ ਕੌਣ ਹੈ ਅਤੇ ਤੂੰ ਕੌਣ ਹੈ, ਫਿਰ ਤਾਂ ਮੈਂ ਮੁਜਰਿਮ ਬਣ ਕੇ ਫਸ ਜਾਣਾ ਸੀ। ਝੂਠ ਬੋਲਣਾ ਤਾਂ ਮੈਨੂੰ ਸੁੱਝਣਾ ਵੀ ਨਹੀਂ ਸੀ, ਕਿਉਂਕਿ ਝੂਠ ਬੋਲਣਾ ਤਾਂ ਮੈਂ ਮੌਤ ਦੇ ਬਰਾਬਰ ਸਮਝਦਾ। ਇਸ ਤਰ੍ਹਾਂ 10-15 ਮਿੰਟਾਂ ਦੀ ਸੋਚ ਕਰਦੇ ਹੋਏ ਨੇ ਮੈਂ ਉਸ ਬੁੱਢੇ ਦੀ ਜੇਬ 'ਚ ਹੱਥ ਪਾ ਦਿੱਤਾ। ਉਹਦੀ ਜੇਬ 'ਚ ਇੱਕ ਕਾਗਜ਼ ਦਾ ਪਿੰਨਾ ਨਿਕਲਿਆ। ਮੈਂ ਉਹ ਪਿੰਨਾ ਕੱਢ ਕੇ ਪਰੇ ਸੁੱਟ ਦਿੱਤਾ। ਦੂਜੀ ਵਾਰ ਹੱਥ ਪਾਇਆ ਤਾਂ 12 ਨੋਟ 100-100 ਦੇ ਨਿਕਲ ਆਏ। ਮੈਂ ਫਿਰ ਸੋਚਿਆ ਕਿ ਹੋ ਸਕਦਾ ਪਿੰਨੇ ਵਿੱਚ ਵੀ ਨੋਟ ਹੋਣ। ਮੈਂ ਪਿੰਨਾ ਫਰੋਲਿਆ, ਉਸ ਵਿੱਚੋਂ 10-10 ਰੁਪਏ ਦੇ 510 ਰੁਪਏ ਦੇ ਨੋਟ ਨਿਕਲੇ। ਮੈਂ ਸੋਚਿਆ ਕਿ ਬੰਦਾ ਮਰ ਚੁੱਕਾ ਹੈ, ਜੇ ਜਿਉਂਦਾ ਹੋਇਆ ਮੈਨੂੰ ਪੈਸੇ ਦੇ ਦਿੰਦਾ ਤਾਂ ਪੈਸੇ ਮੇਰੇ ਹੋ ਸਕਦੇ ਸਨ। ਇਹਦੇ ਮਰਨ ਪਿੱਛੋਂ ਇਹ ਪੈਸੇ ਮੇਰੇ ਨਹੀਂ ਹੋ ਸਕਦੇ, ਇਹ ਸਰਕਾਰ ਦੇ ਹਨ। ਦੂਜੇ ਪਾਸੇ ਜਿਨ੍ਹਾਂ ਪਾਜਾਂ ਨੂੰ ਮੈਂ ਸਾਂਭ ਰਿਹਾ ਸਾਂ ਉਹਨਾਂ ਦੀ ਗਿਣਤੀ ਵੱਧ ਰਹੀ ਸੀ ਅਤੇ ਵੱਧਦੀ ਹੋਈ ਗਿਣਤੀ 7 ਤੱਕ ਪੁੱਜ ਗਈ ਸੀ। ਉਹਨਾਂ ਵਿੱਚੋਂ ਦਸਤਾਂ ਅਤੇ ਮਰੋੜਾਂ ਵਾਲਿਆਂ ਨੂੰ ਦਹੀਂ ਦੀ ਲੋੜ ਹੁੰਦੀ ਸੀ, ਮੈਨੂੰ ਅਤੇ ਲੂਲੇ ਨੂੰ ਵੀ ਖਾਣ ਪੀਣ ਲਈ ਮਾੜੇ ਮੋਟੇ ਖਰਚ ਦੀ ਲੋੜ ਹੁੰਦੀ ਸੀ। ਘੱਟੋ ਘੱਟ ਚਾਹ ਜਾਂ ਲੱਸੀ ਤਾਂ ਬੰਦਾ ਪੀਂਦਾ ਹੀ ਹੈ। ਇੱਕ ਮੈਂ ਇਹ ਵੀ ਸੋਚਿਆ ਕਿ ਮਰੋੜਾਂ ਵਾਲਿਆਂ ਰੋਗੀਆਂ ਲਈ ਦੁੱਧ ਦਹੀਂ ਵਾਸਤੇ ਪੈਸੇ ਕਿੱਥੋਂ ਲਿਆਵਾਂਗਾ, ਇਹੋ ਪੈਸੇ ਮੈਂ ਵਰਤਾਂ। ਇੱਕ ਗੱਲ ਮੈਂ ਇਹ ਵੀ ਸੋਚੀ ਕਿ ਲੂਲੇ ਨੂੰ ਮੈਂ ਛੱਡਣਾ ਨਹੀਂ, ਮੇਰਾ ਕੋਈ ਰਿਸ਼ਤੇਦਾਰ ਦੁਨੀਆਂ 'ਚ ਨਹੀਂ।
ਟੂਲੇ ਨੂੰ ਮੇਰੇ ਕੋਲ ਆਏ ਨੂੰ 13 ਸਾਲ ਜਾ ਰਿਹਾ ਸੀ। ਉਸ ਵੇਲੇ ਉਹਦੀ ਉਮਰ 17 ਸਾਲ ਦੀ ਸੀ। ਮੈਂ ਸੋਚਿਆ ਕਿ ਕਿਸੇ ਪਿੰਡ ਦੇ ਗੁਰਦੁਆਰੇ 'ਚ ਚਲਾ ਜਾਵਾਂਗਾ ਜਿੱਥੇ ਚੰਗਾ ਲੰਗਰ ਚੱਲਦਾ ਹੋਵੇ ਅਤੇ ਇਸ ਰਕਮ ਨਾਲ ਲੂਲੇ ਨੂੰ ਸੰਭਾਲਾਂਗਾ। 1 ਰੁਪਿਆ ਰੋਜ਼ ਦਹੀਂ ਦੁੱਧ ਦਹੀਂ 'ਤੇ ਖਰਚ ਹੋ ਜਾਏਗਾ। ਰੋਟੀ ਤਾਂ ਸੇਵਾ ਕਰਦੇ ਨੂੰ ਮੈਨੂੰ ਮਿਲੇਗੀ ਹੀ। ਉਸ ਵੇਲੇ ਮੈਨੂੰ ਇਸ ਗੱਲ ਦਾ ਖਿਆਲ ਥੋੜ੍ਹਾ ਆ ਸਕਦਾ ਸੀ ਕਿ ਲੂਲੇ ਤੋਂ ਬਣਨ ਵਾਲੀ ਸੰਸਥਾ ਦਾ ਖਰਚ 1 ਕਰੋੜ ਸਾਲ 'ਤੇ ਪੁੱਜ ਜਾਏਗਾ। ਉਸ ਬੁੱਢੇ ਦਾ ਮੈਂ ਸੰਸਕਾਰ ਕੀਤਾ ਅਤੇ ਨਾਲ ਇੱਕ ਹੋਰ ਬੁੱਢੀ ਮਰੀ ਹੋਈ ਸੀ ਉਹਦਾ ਵੀ ਮੈਂ ਸੰਸਕਾਰ ਕੀਤਾ। 5-4 ਦਿਨ ਤਾਂ ਮੈਂ ਉਹਨਾਂ ਪੈਸਿਆਂ ਵਿੱਚੋਂ ਪੈਸੇ ਖਰਚੇ। 3 ਰੁਪਏ ਰੋਜ਼ ਦਾ ਖਰਚਾ ਹੁੰਦਾ ਹੋਏਗਾ, ਪਰ ਚੌਥੇ ਦਿਨ ਮੈਂ ਸੋਚਿਆ ਕਿ ਪੈਸੇ ਮੈਨੂੰ ਖਰਚ ਨਹੀਂ ਕਰਨੇ ਚਾਹੀਦੇ। ਇਹ ਸਮਾਂ ਮੇਰੀ ਇਮਾਨਦਾਰੀ ਦੀ ਪਰਖ ਦਾ ਹੈ। 40 ਕੁ ਰੁਪਏ ਤਾਂ 2 ਮੁਰਦਿਆਂ ਦੇ ਸਾੜਨ ਲਈ ਲੱਕੜਾਂ ਦੇ ਖਰਚ ਹੋ ਗਏ ਸਨ। 1670 ਰੁਪਏ ਮੇਰੇ ਪਾਸ ਬਚ ਗਏ ਸਨ। ਇਹ ਫੈਸਲਾ ਕਰਦੇ ਕਿ ਇਹਨਾਂ ਪੈਸਿਆਂ ਨੂੰ ਵਰਤਣ ਦਾ ਮੇਰਾ ਧਰਮ ਨਹੀਂ ਅਤੇ ਮੈਂ ਇਹਨਾਂ ਪੈਸਿਆਂ ਨੂੰ ਆਪਣੇ ਡੇਰੇ 'ਚ ਕਤਲ ਹੋਏ ਸੇਵਾਦਾਰ ਮਹਿਤਾਬ ਸਿੰਘ ਦੇ ਬੱਚਿਆਂ ਦਾ ਪਤਾ ਕਰਕੇ ਉਹਨਾਂ ਨੂੰ ਭੇਜ ਦਿਆਂ। ਉਹ ਰੁਪਏ ਮੈਂ ਕਾਲਜ ਦੇ ਬੂਹੇ ਦੇ ਸਾਹਮਣੇ ਦੇ ਦੁਕਾਨਦਾਰ ਲਾਲਾ ਜੀ ਪਾਸ ਜਮ੍ਹਾਂ ਕਰਾ ਦਿੱਤੇ ਸਨ। ਸੰਨ 1947 ਤੱਕ ਮੈਂ 3 ਸਾਲ ਦਾ ਸਮਾਂ ਸ਼ਹੀਦ ਭਾਈ ਮਨੀ ਸਿੰਘ ਦੇ ਸ਼ਹੀਦਗੰਜ ਦੀ ਛਤਰਛਾਇਆ ਹੇਠ ਕੱਟਿਆ ਸੀ। ਉੱਥੇ ਮੈਂ ਇੱਕ ਬੰਦਾ ਸੇਵਾਦਾਰ ਰੱਖਿਆ ਸੀ। ਉਹ 13 ਅਗਸਤ ਵਾਲੇ ਦਿਨ ਉੱਥੇ ਕਤਲ ਹੋ ਗਿਆ ਸੀ ਅਤੇ ਮੈਂ ਉਸ ਦਿਨ ਕੁਦਰਤੀ ਡੇਰਾ ਸਾਹਿਬ ਜਾਣ ਕਰਕੇ ਬਚ ਗਿਆ ਸਾਂ, ਜਿੱਥੇ ਮੈਨੂੰ ਫੌਜ ਨੇ ਬਚਾਇਆ ਸੀ। ਉਹ ਸੇਵਾਦਾਰ ਬਾਲ ਬੱਚੇਦਾਰ ਸੀ। ਉਹ ਮੈਨੂੰ ਦੱਸਦਾ ਹੁੰਦਾ ਸੀ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਵੇਲੇ ਦੇ ਸਕੱਤਰ ਹਰਨਾਮ ਸਿੰਘ ਦੀ ਬਰਾਦਰੀ ਭਾਟੀਆ ਬਰਾਦਰੀ ਦਾ ਅਤੇ ਉਹਦੇ ਪਿੰਡ ਦਾ, ਉਹ ਪਿੰਡ ਪਾਕਿਸਤਾਨ 'ਚ ਆ ਚੁੱਕੇ ਜ਼ਿਲ੍ਹਾ ਗੁਜਰਾਤ ਵਿੱਚ ਸੀ, ਉਹਦਾ ਪਤਾ ਮੈਂ ਸਰਦਾਰ ਹਰਨਾਮ ਸਿੰਘ ਤੋਂ ਕੀਤਾ। ਉਹਨੇ ਦੱਸਿਆ ਕਿ ਸਾਡੀ ਬਰਾਦਰੀ ਦੇ ਬੰਦੇ ਕਾਨਪੁਰ ਜਾ ਵਸੇ ਹਨ। ਸਰਦਾਰ ਹਰਨਾਮ ਸਿੰਘ ਨੇ ਮਹਿਤਾਬ ਸਿੰਘ ਦੀ ਪਤਨੀ ਨੂੰ ਪਤਾ ਦਿੱਤਾ ਕਿ ਮੈਂ ਉਸ ਪਰਿਵਾਰ ਨੂੰ ਯਾਦ ਕਰਦਾ। ਸਰਦਾਰ ਮਹਿਤਾਬ ਸਿੰਘ ਦੀ ਵਹੁਟੀ ਮੈਨੂੰ ਸੜਕਾਂ ਦੇ ਕੰਢਿਆਂ 'ਤੇ ਅਪਾਹਜਾਂ ਨੂੰ ਸਾਂਭਦਿਆਂ ਨੂੰ ਮਿਲਣ ਆ ਗਈ। ਮਹਿਤਾਬ ਸਿੰਘ ਘਰ ਦਾ ਇਕੱਲਾ ਕਮਾਊ ਵਿਅਕਤੀ ਸੀ। ਉਸ ਦੇ 3 ਜਾਂ 4 ਬੱਚੇ ਸਨ, ਸਭ ਛੋਟੀ ਉਮਰ ਦੇ ਸਨ। ਇਸ ਲਈ ਉਹਨੇ ਮੈਨੂੰ ਮਿਲਣਾ ਹੀ ਸੀ। ਕਾਨਪੁਰ ਵਿੱਚ ਧਨੀ ਰਾਮ ਭੱਲੇ ਦਾ ਬੂਟਾਂ ਦਾ ਕਾਰਖਾਨਾ ਸੀ। ਧਨੀ ਰਾਮ ਭੱਲੇ ਦੀ ਧੀ ਨਾਲ ਮਿਲਾਪ ਅਖਬਾਰ ਦਾ ਮਾਲਕ ਰਣਬੀਰ ਵਿਆਹਿਆ ਹੋਇਆ ਸੀ। ਧਨੀ ਰਾਮ ਭੱਲੇ ਦੀ ਰਿਸ਼ਤੇਦਾਰੀ ਸ਼ੰਭੂ ਨਾਥ ਦੇ ਪਰਿਵਾਰ ਨਾਲ ਵੀ ਸੀ। ਸ਼ੰਭੂ ਨਾਥ ਦੇ ਕਾਰਖਾਨੇ ਦੀ ਖੁੱਲ੍ਹੀ ਥਾਂ ਵਿੱਚ ਮੈਂ ਲੂਲੇ ਨੂੰ ਬਿਠਾਲਦਾ ਸੰਭਾਲਦਾ ਸਾਂ ਅਤੇ ਰਾਤ ਨੂੰ ਸੌਂਦਾ ਵੀ ਉਸ ਦੇ ਕਾਰਖਾਨੇ ਦੇ ਵਰਾਂਡੇ 'ਚ ਹੁੰਦਾ ਸਾਂ। ਧਨੀ ਰਾਮ ਦਾ ਇੱਕ ਪੁੱਤਰ ਸੋਹਣ ਲਾਲ ਉਹਨਾਂ ਦਿਨਾਂ 'ਚ ਸ਼ੰਭੂ ਨਾਥ ਦੇ ਇੱਕ ਪੁੱਤਰ ਦੇ ਘਰ ਆ ਗਿਆ। ਮੈਂ ਉਸ ਅੱਗੇ 1670 ਰੁਪਏ ਲਿਆ ਕੇ ਧਰ ਦਿੱਤੇ। ਮਹਿਤਾਬ ਸਿੰਘ ਦੇ ਪੁੱਤਰ ਦਾ ਨਾਂ ਬਲਬੀਰ ਸਿੰਘ ਸੀ। ਮੈਂ ਸੋਹਣ ਲਾਲ ਨੂੰ ਮਹਿਤਾਬ ਸਿੰਘ ਦੇ ਘਰ ਦਾ ਪਤਾ ਦੇ ਦਿੱਤਾ ਕਿ ਜਿਹੜਾ ਜਵਾਹਰ ਨਗਰ ਵਿੱਚ ਸੀ, ਅਤੇ ਮੈਂ ਉਹਨੂੰ ਕਹਿ ਦਿੱਤਾ ਸੀ ਕਿ ਤੁਸੀਂ ਇਸ ਰਕਮ ਵਿੱਚੋਂ ਮਹਿਤਾਬ ਸਿੰਘ ਦੀ ਪਤਨੀ ਨੂੰ ਬੱਚਿਆਂ ਦੀ ਪੜ੍ਹਾਈ ਲਈ ਕਿਸੇ ਉਚਿਤ ਹਿਸਾਬ ਨਾਲ ਹਰ ਮਹੀਨੇ ਪੈਸੇ ਦਿੰਦੇ ਰਹਿਣਾ ਤਾਂ ਜੋ ਬੱਚੇ ਪੜ੍ਹਾਈ ਕਰ ਸਕਣ। ਸੋਹਣ ਲਾਲ ਨੇ ਮੈਨੂੰ ਕਿਹਾ, ਪੂਰਨ ਸਿੰਘ ਆ, 1600 ਰੁਪਇਆ ਮੈਨੂੰ ਦੇ ਦੇ ਅਤੇ 70 ਰੁਪਏ ਤੂੰ ਰੱਖ ਲੈ। ਮੇਰਾ ਜਿਹੜਾ 2-2.5 ਰੁਪਏ ਪ੍ਰਤੀ ਦਿਨ ਦਾ ਖਰਚਾ ਹੁੰਦਾ ਸੀ, ਉਹ ਮੈਂ ਰੱਬ ਦੇ ਲੇਖੇ ਕਿਸੇ ਗੁਰਮੁਖ ਦਿਖਾਈ ਦੇਣ ਵਾਲੇ ਪਾਸੋਂ ਉਗਰਾ ਲੈਂਦਾ ਸਾਂ। ਮੈਂ 70 ਰੁਪਇਆਂ ਵਿੱਚੋਂ ਕੋਈ ਪੈਸਾ ਨਾ ਖਰਚਿਆ। ਖਾਲਸਾ ਕਾਲਜ ਦੇ ਸਰਕਾਰੀ ਲੰਗਰ ਵਿੱਚ ਦੋਨੋਂ ਵੇਲੇ ਮਸਰਾਂ ਦੀ ਦਾਲ ਰਿੱਝਦੀ ਹੁੰਦੀ ਸੀ। ਰੋਜ਼ ਮਸਰਾਂ ਦੀ ਦਾਲ ਖਾਣ ਨਾਲ ਮੈਨੂੰ ਅਤੇ ਲੂਲੇ ਨੂੰ ਆਉਣ ਲੱਗ ਪਈ ਸੀ। ਮੈਂ ਜਿਹੜੇ 1 ਰੁਪਏ 5 ਆਨੇ ਲੈ ਕੇ ਆਇਆ ਸਾਂ, ਉਹਨਾਂ ਪੈਸਿਆਂ ਨਾਲ ਮੈਂ ਅਤੇ ਲੂਲਾ 2-4 ਦਿਨ ਤੇਲ ਦੇ ਪਕੌੜੇ ਮੁੱਲ ਲੈ ਕੇ ਖਾਂਦੇ ਰਹੇ ਤਾਂ ਜੋ ਅਸੀਂ ਮੈਦੇ ਦੀ ਖੁਸ਼ਕੀ ਤੋਂ ਬਚ ਜਾਈਏ। ਪਰ 1 ਰੁਪਇਆ 5 ਆਨੇ ਕਿੰਨੇ ਦਿਨ ਜਾਣੇ ਸਾਂ? ਜਿਸ ਮਰਨ ਵਾਲੇ ਬੁੱਢੇ ਨੂੰ ਮੈਂ ਲਾਹੌਰ ਸ਼ਹਿਰ ਤੋਂ ਆਪਣੇ ਨਾਲ ਲਿਆਇਆ ਸਾਂ, ਉਹਨੇ ਅੰਨ ਖਾਣਾ ਛੱਡਿਆ ਹੋਇਆ ਸੀ। ਉਹਨੂੰ ਦੁੱਧ ਦੀ ਲੋੜ ਸੀ। ਮੇਰਾ ਕੋਈ ਰਿਸ਼ਤੇਦਾਰ ਨਹੀਂ ਸੀ। ਆਪਣੇ ਰਿਸ਼ਤੇਦਾਰੀ ਦਾ ਪਿਆਰ ਅਪਾਹਜਾਂ ਨੂੰ ਦੇ ਦਿੱਤਾ। ਇਸ ਲਈ ਮੈਂ ਵਾਹਿਗੁਰੂ ਤੋਂ ਮਿਲੀਆਂ ਹੋਈਆਂ ਅਣਗਿਣਤ ਦਾਤਾਂ ਲਈ ਉਹਦਾ ਕਰਜ਼ਾ ਮੋੜਨ ਦਾ ਯਤਨ ਕੀਤਾ। ਮੇਰਾ ਪਰਉਪਕਾਰ ਦਾ ਕੰਮ ਸੀ। ਉਸ ਇਹ ਦਿਨ ਇਹ ਦਾਨ ਨਾਲ ਹੀ ਚੱਲਣਾ ਸੀ। ਦਾਨ ਲੈਣ ਦਾ ਯਤਨ ਕੀਤਾ ਜਾਏ ਤਾਂ ਦਾਨ ਮਿਲ ਜਾਂਦਾ, ਕੇਵਲ ਭਰੋਸੇ ਦੀ ਲੋੜ ਹੁੰਦੀ ਹੈ। ਮੇਰੀ ਸ਼ਕਲ ਤਾਂ ਸਾਧਾਂ ਵਾਲੀ ਬਣੀ ਹੋਈ ਸੀ। ਬੁੱਢੇ ਨੂੰ ਮੈਂ ਦੁੱਧ ਜ਼ਰੂਰ ਦੇਣਾ ਸੀ। ਇਸ ਕਾਰਜ ਨੂੰ ਮੈਂ ਪੂਰੀ ਲਗਨ ਨਾਲ ਕੀਤਾ। ਜਿਹੜੀਆਂ ਸ਼ਕਤੀਆਂ ਮੈਨੂੰ ਵਾਹਿਗੁਰੂ ਨੇ ਦਿੱਤੀਆਂ ਹਨ, ਉਹਨਾਂ ਦੀ ਪੂਰੀ ਵਰਤੋਂ ਕਰਦਿਆਂ ਹੋਇਆ ਮੈਂ ਇਸ ਕਾਰਜ ਨੂੰ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ, ਸਾਈ ਵਸਤ ਪ੍ਰਾਪਤ ਹੋਈ ਜਿਸ ਸੇਤੀ ਮਨ ਲਾਇਆ। ਖਾਲਸਾ ਕਾਲਜ ਵਿੱਚ ਖੇਤੀਬਾੜੀ ਦੇ ਇੱਕ ਮਹਿਕਮੇ ਦਾ ਦਫ਼ਤਰ ਆ ਗਿਆ ਸੀ। ਉਸ ਵਿੱਚ ਗੁਰਬਚਨ ਸਿੰਘ ਕਮਲਾ ਮੇਰਾ ਦੋਸਤ ਕਲਰਕ ਸੀ। ਉਹਨੂੰ ਮੈਂ ਕਿਹਾ ਕਿ ਮੇਰੀ ਸ਼ਕਲ ਸਾਧਾਂ ਵਾਲੀ ਬਣੀ ਹੋਈ ਹੈ, ਤੂੰ ਕਾਲਜ ਦੇ ਸਾਹਮਣੇ ਦੁੱਧ ਦੇ ਦੁਕਾਨਦਾਰ ਨੂੰ ਦੱਸ ਦੇ
ਕਿ ਮੈਂ ਸੇਵਾ ਕਰਨ ਵਾਲਾ ਬੰਦਾ ਤੇ ਇੱਕ ਮਰਨ ਕੰਡੇ ਪਏ ਹੋਏ ਬੁੱਢੇ ਲਈ ਮੈਨੂੰ ਦਿਨ 'ਚ ਦੋ ਤਿੰਨ ਵਾਰੀ ਦੁੱਧ ਚਾਹੀਦਾ ਹੈ। ਦੁਕਾਨਦਾਰ ਦਾ ਨਾਮ ਦਲੀਪ ਸਿੰਘ ਸੀ ਤੇ ਉਹ ਅਕਾਲੀ ਸਿੰਘ ਸੀ। ਗੁਰਬਚਨ ਸਿੰਘ ਨੇ ਉਹਨੂੰ ਮੇਰੇ ਬਾਰੇ ਦੱਸ ਦਿੱਤਾ। ਉਹ ਸਿੰਘ ਬੜਾ ਭੋਲਾ ਭਾਲਾ ਦਇਆਵਾਨ ਬੰਦਾ ਸੀ। ਉਹਨੇ ਬੜੀ ਖੁਸ਼ੀ ਨਾਲ ਕਹਿ ਦਿੱਤਾ ਕਿ ਦੁੱਧ ਲੈ ਜਾਇਆ ਕਰੋ। ਖਾਲਸਾ ਕਾਲਜ ਵਿੱਚ ਰਿਫਿਊਜ਼ੀਆਂ ਦੀ ਗਿਣਤੀ 23,000 ਤੋਂ 25,000 ਤੱਕ ਹੁੰਦੀ ਸੀ। ਪਹਿਲੇ ਆਏ ਰਿਫਿਊਜੀ ਨਿਕਲ ਕੇ ਹਿੰਦੁਸਤਾਨ ਦੇ ਦੂਜੇ ਸ਼ਹਿਰਾਂ ਨੂੰ ਜਾਂਦੇ ਰਹਿੰਦੇ ਸਨ ਤੇ ਨਵੇਂ ਆਉਂਦੇ ਰਹਿੰਦੇ ਸਨ। ਕਾਲਜ ਦੇ ਸਾਹਮਣੇ ਦੁੱਧ ਦੀਆਂ ਦੁਕਾਨਾਂ ਕੇਵਲ ਦੋ ਸਨ। ਨਵਾਂ ਦੁੱਧ ਸਾਫ਼ ਕੀਤੀ ਹੋਈ ਕੜਾਹੀ 'ਚ ਪਾਉਣਾ ਪੈਂਦਾ ਹੈ। ਉਹਨਾਂ ਕੜਾਹੀਆਂ 'ਤੇ ਮੇਰੀ ਨਿਗਾਹ ਪੈ ਗਈ। ਮੈਂ ਉਹਨਾਂ ਕੜਾਹੀਆਂ ਨੂੰ ਖੁਰਚਣ ਲੱਗ ਪਿਆ। ਖਾਲੀ ਹੋਈਆਂ ਕੜਾਹੀਆਂ ਦੀ ਗਿਣਤੀ 3 ਜਾਂ 4 ਹੁੰਦੀ ਸੀ। ਉਹਨਾਂ ਨੂੰ ਖੁਰਚ ਕੇ ਮੈਂ ਮਲਾਈ ਵਾਲੀ ਖੁਰਚਣ ਦੇ 1 ਜਾਂ ਸ਼ਾਇਦ 2 ਡੂਨੇ ਭਰ ਲੈਂਦਾ ਸਾਂ। ਉਸ ਖੁਰਚਣ ਨਾਲ ਮੈਂ ਤੇ ਲੂਲਾ ਮਰੋੜਾਂ ਨਾਲ ਮਰਨ ਤੋਂ ਬਚ ਗਏ। ਇਸ ਤਰ੍ਹਾਂ ਰੱਬ ਨੇ ਮੈਨੂੰ ਪੈਸੇ ਨਾ ਜੋੜਨ ਵਾਲੇ ਨੂੰ ਆਪਣਾ ਹੱਥ ਦੇ ਕੇ ਬਚਾਇਆ। ਮੈਂ ਮਲਾਈ ਦੀ ਖੁਰਚਣ ਖਾਂਦਾ ਹੋਇਆ ਪੈਸੇ ਵਾਲੇ ਬੰਦਿਆਂ ਵਾਂਗ ਸਰੀਰ ਨੂੰ ਬਚਾਉਣ ਵਾਲੀ ਖੁਰਾਕ ਨਾ ਖਾ ਸਕਿਆ। ਗੱਲ ਤਾਂ ਸਾਰੀ ਭਰੋਸੇ ਦੀ ਹੁੰਦੀ ਹੈ। ਕੁਦਰਤੀ ਚਮਤਕਾਰ ਹਰ ਪਲ ਹੁੰਦੇ ਰਹਿੰਦੇ ਹਨ ਜਿਨ੍ਹਾਂ ਨੂੰ ਵੇਖਦਾ ਹੋਇਆ ਬੰਦਾ ਹੈਰਾਨ ਹੁੰਦਾ ਰਹਿੰਦਾ ਹੈ। ਮੈਂ ਖਾਲਸਾ ਕਾਲਜ ਦੇ ਅੱਧ ਮੀਲ ਦੇ ਇਲਾਕੇ ਵਿੱਚ ਕੁਝ ਘਰਾਂ ਤੋਂ ਪ੍ਰਸ਼ਾਦੇ ਉਗਰਾਉਣੇ ਆਰੰਭ ਕਰ ਦਿੱਤੇ ਸਨ ਜਿਨ੍ਹਾਂ ਨੂੰ ਮੈਂ ਤੇ ਲੂਲਾ ਛਕਦੇ ਸਾਂ ਤੇ ਕੁਝ ਅਪਾਹਜ ਵੀ ਛਕਦੇ ਸਨ। ਜੈਸਾ ਕਿ ਮੈਂ ਉੱਪਰ ਦੱਸਿਆ ਕਿ ਅਪਾਹਜਾਂ ਦੀ ਗਿਣਤੀ 7 ਤੱਕ ਰਹਿੰਦੀ ਸੀ। ਪਹਿਲਾਂ ਪਹਿਲ ਤਾਂ ਮੈਂ ਸੜਕ ਦੇ ਕੰਢਿਆਂ ਤੇ ਰੁੱਖਾਂ ਦੇ ਹੇਠਾਂ ਅਪਾਹਜ ਸਾਂਭੇ, ਪਰ ਫਿਰ ਉਹਨਾਂ ਦੀ ਵਧੀ ਹੋਈ ਗਿਣਤੀ ਨੂੰ ਇੱਕ ਅਜਿਹੇ ਮਕਾਨ 'ਚ ਲੈ ਗਿਆ ਜਿਹੜਾ ਕਾਰਖਾਨੇ ਲਈ ਸਾਰਾ ਲੱਕੜਾ ਦਾ ਬਣਿਆ ਹੋਇਆ ਸੀ ਤੇ ਖਾਲੀ ਪਿਆ ਹੋਇਆ ਸੀ। ਉਸ ਸੇਵਾ ਦੀ ਜੇਕਰ ਸਭ ਤੋਂ ਵੱਡੀ ਗੱਲ ਦੱਸਣ ਵਾਲੀ ਕੋਈ ਹੈ ਤਾਂ ਉਹ ਲੱਤ ਦੇ ਕੀੜਿਆਂ ਵਾਲੇ ਇੱਕ ਬੁੱਢੇ ਦੀ ਹੈ। ਉਸ ਬੁੱਢੇ ਦੀ ਲੱਤ ਵਿੱਚ ਕੀੜੇ ਪਏ ਹੋਏ ਸਨ। ਕੀੜਿਆਂ ਵਾਲੇ ਮਾਸ ਦਾ ਸੁਰਾਖ ਬਹੁਤ ਹੀ ਬਰੀਕ ਹੁੰਦਾ ਹੈ ਜਿਹੜਾ ਦਿਸ ਨਹੀਂ ਰਿਹਾ ਹੁੰਦਾ। ਉਸ ਸੁਰਾਖ 'ਤੇ ਕਲੋਰੋਫਾਰਮ ਅਤੇ ਤਾਰਪੀਨ ਦਾ ਤੇਲ ਮਿਲਾ ਕੇ ਪਾਉਣਾ ਪੈਂਦਾ ਹੈ। ਉਸ ਬੁੱਢੇ ਦੇ ਕੀੜਿਆਂ ਦੇ ਇਲਾਜ ਲਈ ਮੈਂ ਉਹਨੂੰ ਸ਼ੰਭੂਨਾਥ ਦੇ ਕਾਰਖਾਨੇ ਦੇ ਦਵਾਈਖਾਨੇ ਦੇ ਅੱਗੇ ਲੈ ਗਿਆ। ਡਾਕਟਰ ਦਵਾਰਕਾ ਦਾਸ ਨੇ ਮੈਨੂੰ ਕਲੋਰੋਫਾਰਮ ਅਤੇ ਤਾਰਪੀਨ ਦਾ ਤੇਲ ਸ਼ੀਸ਼ੀ 'ਚ ਪਾ ਕੇ ਦਿੱਤਾ। ਉਸਦੀ ਤੇਲ ਦੀ ਬੋ ਨਾਲ ਕੀੜੇ ਬਾਹਰ ਆਉਂਦੇ ਸਨ। ਜਦ ਮੈਂ ਬੁੱਢੇ ਦੀ ਲੱਤ ਦੇ ਸੁਰਾਖ 'ਤੇ ਉਹ ਤੇਲ ਪਾਇਆ ਤਾਂ ਕੀੜੇ ਛੇਤੀ ਛੇਤੀ ਬਾਹਰ ਨਿਕਲੇ, ਪਰ ਫਿਰ ਬਹੁਤ ਦੇਰ ਲਾ ਕੇ ਨਿਕਲਣ ਲੱਗੇ। ਸਾਰੇ ਕੀੜੇ ਮੈਂ ਮੋਚਣੇ ਨਾਲ ਬਾਹਰ ਕੱਢੇ। ਸੁਰਾਖ ਬਹੁਤ ਬਰੀਕ ਹੁੰਦਾ ਅਤੇ ਕੀੜੇ ਨੂੰ ਬਾਹਰ ਬੜੀ ਮੁਸ਼ਕਲ ਨਾਲ ਆਉਣਾ ਪੈਂਦਾ। ਪਹਿਲੇ ਦਿਨ ਕੀੜੇ ਕੱਢਣ 'ਚ ਮੇਰੇ 3 ਘੰਟੇ ਲੱਗੇ ਹੋਣਗੇ। ਮੈਂ ਇਹਨਾਂ ਕਾਰਜਾਂ ਨੂੰ ਹਿਰਦੇ ਦੇ ਉਸ ਦਰਦ ਨਾਲ ਕੀਤਾ ਜਿਸ ਦਰਦ ਨਾਲ ਕੋਈ ਮਾਂ ਆਪਣੇ ਪੁੱਤ ਲਈ ਅਜਿਹੇ ਕਾਰਜ ਕਰਿਆ ਕਰਦੀ ਹੈ। ਮੇਰੇ ਹਿਰਦੇ 'ਚ ਮਾਂ ਨੇ ਖਿਆਲ ਪੈਦਾ ਕਰ ਦਿੱਤਾ ਸੀ ਕਿ ਰੱਬ ਦੁਨੀਆ ਦਾ ਮਾਲਕ ਹੈ, ਸਭ ਦਾਤਾਂ ਉਹਦੇ ਵਸਟ ਹਨ ਅਤੇ ਜਿਹੜਾ ਬੰਦਾ ਸੰਸਾਰ ਦੇ ਜੀਵਨ 'ਚ ਰੱਬ ਨੂੰ ਦੇਖਦਾ ਹੋਇਆ ਪੂਰੀ ਲਗਨ ਨਾਲ ਉਹਨਾਂ ਦੀ ਸੇਵਾ ਕਰਦਾ ਹੈ, ਉਹਨਾਂ ਦੇ ਦੁੱਖਾਂ ਨੂੰ ਆਪਣਾ ਪੂਰਾ ਤਾਣ ਲਾ ਕੇ ਉਹਨਾਂ ਦੇ ਸੁੱਖਾਂ ਨੂੰ ਵਧਾਉਂਦਾ ਹੈ, ਰੱਬ ਉਹਨੂੰ ਦਾਤਾਂ ਬਖਸ਼ਣ 'ਚ ਕਸਰ ਨਹੀਂ ਛੱਡਦਾ ਅਤੇ ਵੱਡੀ ਤੋਂ ਵੱਡੀ ਪਦਵੀ ਉਸਨੂੰ ਮਿਲ ਜਾਂਦੀ ਹੈ। ਮੈਨੂੰ ਰੱਬ ਨੇ ਜਾਣ ਕੇ ਕੋਈ ਰਿਸ਼ਤੇਦਾਰ ਨਹੀਂ ਦਿੱਤਾ ਤਾਂ ਜੋ ਮੈਂ ਦੁਨੀਆ ਦੇ ਪ੍ਰਾਣੀਆਂ ਨੂੰ ਆਪਣੇ ਰਿਸ਼ਤੇਦਾਰ ਸਮਝਣ ਲਈ ਮਜਬੂਰ ਹੋਵਾਂ ਅਤੇ ਉਹਨਾਂ ਨੂੰ ਆਪਣਾ ਪਿਆਰ ਦੇ ਕੇ ਆਪਣੇ ਹਿਰਦੇ ਨੂੰ ਪ੍ਰਸੰਨ ਕਰਾਂ। ਬੰਦਾ ਦੁਨੀਆ ਦੇ ਦੁੱਖਾਂ ਸੁੱਖਾਂ ਤੋਂ ਦੂਰ ਰਹਿ ਕੇ ਉਦਾਸ ਹੋ ਕੇ ਮਰ ਜਾਂਦਾ ਹੈ। ਰੱਬ ਸੰਸਾਰ ਦੇ ਜੀਵਾਂ ਵਿੱਚ ਹੈ। ਅੱਜ 80 ਸਾਲ ਦੀ ਉਮਰ 'ਚ ਹਿਰਦੇ ਦੀ ਪ੍ਰਸੰਨਤਾ ਜੋ ਮੈਂ ਮਹਿਸੂਸ ਕਰਦਾ ਉਸ ਤੋਂ ਉੱਤੇ ਪ੍ਰਸੰਨਤਾ ਕੋਈ ਹੋਰ ਨਹੀਂ ਹੋਏਗੀ। ਮੇਰੇ ਕੋਲੋਂ ਆਪਣੀਆਂ ਖੁਸ਼ੀਆਂ ਸਾਂਭੀਆਂ ਨਹੀਂ ਜਾਂਦੀਆਂ। 21 ਦੇਸ਼ਾਂ ਤੋਂ ਮੈਨੂੰ ਦਾਨ ਦੇ ਚੈੱਕ ਆ ਰਹੇ ਹਨ। ਸੜਕਾਂ ਦੇ ਕੰਢਿਆਂ 'ਤੇ ਬੈਠਾ ਹੋਇਆ ਮੈਂ ਪੜ੍ਹ ਗਿਆ ਹਾਂ। ਉਸ ਪੜ੍ਹਾਈ ਨੂੰ ਦੇਖ ਕੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਆਪਣੀਆਂ ਉਂਗਲੀਆਂ ਮੂੰਹ 'ਚ ਪਾ ਰਹੇ ਹਨ। ਮੈਂ ਤਾਂ ਸਮਝਦਾ ਕਿ ਰੱਬ ਭਗਤਾਂ ਨੂੰ ਆਪਣੇ ਬੂਹੇ ਦੀ ਚਾਬੀ ਫੜਾ ਛੱਡਦਾ। ਕੋਈ ਇਸਤਰੀ ਇੰਗਲੈਂਡ ਤੋਂ ਆ ਕੇ ਕਹੇਗੀ ਕਿ ਭਗਤ ਜੀ ਮੈਂ ਤੁਹਾਡੀ ਮਾਹਵਾਰੀ ਪਰਚੇ ਜੀਵਨ ਲਹਿਰ ਨੂੰ ਬੜੀ ਤਾਂਘ ਨਾਲ ਉਡੀਕਦੀ ਰਹਿੰਦੀ ਹਾਂ ਅਤੇ ਉਹਨੂੰ ਪੜ੍ਹੇ ਬਿਨਾਂ ਮੈਨੂੰ ਸ਼ਾਂਤੀ ਨਹੀਂ ਆਉਂਦੀ ਅਤੇ ਤੁਹਾਡੇ ਲੇਖਾਂ ਨੂੰ ਆਪਣੇ ਜੀਵਨ ਲਈ ਸਮੇਂ ਦਾ ਰੂਹਾਨੀ ਸੰਦੇਸ਼ ਸਮਝਦੀ ਹਾਂ। ਜਦ ਮੈਂ ਲੂਲੇ ਨੂੰ ਪਿੱਠ 'ਤੇ ਚੁੱਕ ਕੇ ਗੁਰੂ ਨਾਨਕ ਵਾੜੇ ਦੇ ਮਹੱਲੇ ਵਿੱਚ ਪਹਿਲਾਂ ਪਹਿਲਾਂ ਪ੍ਰਸ਼ਾਦਾ ਉਗਰਾਨ ਗਿਆ ਤਾਂ ਬੀਬੀਆਂ ਨੇ ਕਿਹਾ ਕਿ ਭਾਈ ਤੂੰ ਤਾਂ ਰੋਜ਼ ਪ੍ਰਸ਼ਾਦੇ ਉਗਰਾਨ ਆ ਜਾਂਦਾ ਹੈ। ਪਰ ਹੌਲੀ ਹੌਲੀ ਆਲੇ ਦੁਆਲੇ ਦੇ ਮਹੱਲਿਆਂ ਦੇ ਲੋਕਾਂ ਨੂੰ ਪਤਾ ਲੱਗਦਾ ਗਿਆ ਕਿ ਮੈਂ ਬੇਆਸਰੇ ਅਪਾਹਜਾਂ ਨੂੰ ਸਾਂਭ ਰਿਹਾ ਤਾਂ ਮੈਨੂੰ ਕੁਝ ਘਰਾਂ ਦੇ ਪ੍ਰਸ਼ਾਦੇ ਮਿਲਣ ਲੱਗ ਪਏ ਸਨ ਜਿਹੜੇ ਮੈਨੂੰ ਅੱਧਾ ਮੀਲ ਦੇ ਘੇਰੇ ਤੋਂ ਉਗਰਾਉਣੇ ਪੈਂਦੇ ਸਨ। ਜਦ ਮੈਂ ਪ੍ਰਸ਼ਾਦੇ ਉਗਰਾਉਣ ਜਾਂਦਾ ਸਾਂ ਤਾਂ ਮੈਂ ਆਪਣੇ ਜਿਗਰ ਦੇ ਟੁਕੜੇ ਲੂਲੇ ਨੂੰ ਇੱਕ ਦੁਕਾਨਦਾਰ ਪਾਸ ਬਿਠਾ ਜਾਂਦਾ ਸਾਂ। ਪੁਤਲੀ ਘਰ ਦੀ ਜਰਨੈਲੀ ਸੜਕ 'ਤੇ ਗੁਰੂ ਨਾਨਕ ਵਾੜੇ ਦੇ ਸਾਹਮਣੇ ਇੱਕ ਭੱਠੀ ਸੀ ਜਿਸ 'ਤੇ ਇੱਕ ਸਿੱਖ ਅਤੇ ਉਹਦੀ ਪਤਨੀ ਦੋਵੇਂ ਜਣੇ ਦਾਣੇ ਭੁੰਨਿਆ ਕਰਦੇ ਸਨ। ਉਹ ਭੱਠੀ ਸੰਨ 1984 ਵਿੱਚ ਵੀ ਚੱਲ ਰਹੀ ਹੈ।
ਬੁੱਢਾ ਮਰ ਚੁੱਕਿਆ ਤੇ ਮਾਈ ਜਿਉਂਦੀ ਹੈ। ਕਦੇ ਕਦੇ ਲੂਲੋਏ ਨੂੰ ਮੈਂ ਉਹਨਾਂ ਪਾਸ ਛੱਡ ਜਾਇਆ ਕਰਦਾ ਸਾਂ। ਲੂਲਾ ਪੁੱਠੇ ਗੋਡੇ ਮਾਰ ਕੇ ਬੈਠਦਾ ਹੁੰਦਾ ਸੀ। ਨੰਗੇ ਪੁੱਠੇ ਗੋਡਿਆਂ ਨੂੰ ਤਾਂ ਧਰਤੀ ਤੇ ਕੁਝ ਚੁੱਭ ਸਕਦਾ ਹੈ, ਫਿਰ ਜਦ ਲੂਲਾ ਪੁੱਠੇ ਗੋਡੇ ਮਾਰ ਕੇ ਬੈਠਦਾ ਸੀ ਤਾਂ ਉਸ ਵੇਲੇ ਉਹਦੇ ਪਿੱਛੇ ਜੇਕਰ ਖਲੋ ਕੇ ਕੋਈ ਉੱਚੀ ਆਵਾਜ਼ ਕੱਢਦਾ ਜਾਂ ਤਾੜੀ ਮਾਰ ਦਿੰਦਾ ਤਾਂ ਲੂਲਾ ਡਰ ਕੇ ਉਲਟ ਕੇ ਅਗਾਂਹ ਡਿੱਗ ਪੈਂਦਾ ਸੀ। ਵਾਹਿਗੁਰੂ ਨੇ ਕਿਰਪਾ ਕੀਤੀ, ਦਾਣੇ ਭੁੰਨਣ ਵਾਲੇ ਸਿੱਖ ਤੇ ਉਹਦੀ ਪਤਨੀ ਵਰਗੇ ਨੇਕ ਬੰਦੇ ਮਿਲਦੇ ਗਏ, ਜਿਹੜੇ ਕਿਸੇ ਵੇਲੇ ਲੂਲੇ ਨੂੰ ਘੰਟਾ ਦੋ ਘੰਟੇ ਪਿਆਰ ਨਾਲ ਸੰਭਾਲ ਲੈਂਦੇ। ਲੂਲਾ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਹਾਰਾ ਰਿਹਾ। ਉਹ ਜੇ ਮੈਨੂੰ ਨਾ ਮਿਲਦਾ ਤਾਂ ਮੈਂ ਕੁਝ ਨਾ ਕਰ ਸਕਦਾ। ਜੋ ਕੁਝ ਮੈਂ ਪਿੰਗਲਵਾੜੇ ਦੇ ਰੂਪ 'ਚ ਕੀਤਾ ਅਤੇ ਦੁਨੀਆ ਦਾ ਪਿਆਰ ਸਤਿਕਾਰ ਜਿੱਤਿਆ ਹੈ, ਮੈਂ 80 ਸਾਲਾਂ ਤੱਕ ਇੱਕ ਬੱਚੇ ਦੇ ਹਿਰਦੇ ਦੀ ਕੋਮਲਤਾ ਅਤੇ ਪਵਿੱਤਰਤਾ ਨਾਲ ਜੀਵਨ ਬਿਤਾਇਆ। ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਕਿ ਮੇਰੇ ਉਸ ਵੇਲੇ ਦੀ ਜਵਾਨੀ ਦੇ ਨਿੱਗਰ ਸਰੀਰ ਨਾਲ ਸੜਕਾਂ ਦੇ ਕੰਢਿਆਂ 'ਤੇ ਉਹ 4 ਮਹੀਨਿਆਂ ਦੀ ਅਪਾਹਜਾਂ ਦੀ ਸੇਵਾ ਨਿਭ ਗਈ ਸੀ। ਨਰਾਇਣ ਸਿੰਘ ਦਾ ਪਿੰਡ ਪਾਕਿਸਤਾਨ ਦੀ ਸਰਹੱਦ 'ਤੇ ਆ ਗਿਆ। ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਕੇ ਗੁਰੂ ਕੇ ਲੰਗਰ ਵਿੱਚੋਂ ਪਰਿਵਾਰ ਲਈ ਉਹ ਪ੍ਰਸ਼ਾਦਾ ਲੈਣ ਲੱਗ ਪਿਆ ਸੀ ਅਤੇ ਉਹਨੂੰ 20 ਰੁਪਏ ਮਹੀਨਾ ਨਗਦ ਮਿਲ ਜਾਂਦੇ ਸਨ। ਰੇਲ ਗੱਡੀਆਂ ਦਾ ਕਿਰਾਇਆ ਉਹਨਾਂ ਦਿਨਾਂ 'ਚ ਨਹੀਂ ਹੁੰਦਾ ਸੀ। ਮੈਂ ਉਹਨੂੰ ਕਈ ਸੁਨੇਹੇ ਤਰਨ ਤਾਰਨ ਭੇਜੇ ਕਿ ਉਹ ਆ ਕੇ ਮੈਨੂੰ ਮਿਲੇ, ਪਰ ਉਹ ਨਾ ਆਇਆ। ਉਹਦਾ ਆਉਣਾ ਜ਼ਰੂਰੀ ਸੀ, ਕਿਉਂਕਿ ਜੇ ਮੈਂ ਬਿਮਾਰ ਹੋ ਕੇ ਮਰ ਜਾਂਦਾ ਜਾਂ ਮੈਨੂੰ ਬਿਮਾਰੀ ਇਹੋ ਜਿਹੀ ਹੋ ਜਾਂਦੀ ਜਿਵੇਂ 10-20 ਦਿਨ ਬੁਖਾਰ ਹੋ ਜਾਂਦਾ, ਜਿਹਦੇ ਕਾਰਨ ਲੂਲੇ ਨੂੰ ਨਾ ਸਾਂਭ ਸਕਦਾ, ਤਾਂ ਲੂਲੇ ਨੂੰ ਕੌਣ ਸਾਂਭਦਾ? ਫਿਰ ਮੇਰੇ ਡੇਰੇ ਸੜਕਾਂ ਦੇ ਕੰਢਿਆਂ 'ਤੇ ਲੱਗੇ ਹੋਏ ਸਨ। ਉਸ ਹਾਲਤ 'ਚ ਲੂਲਾ ਮੇਰੇ ਸਾਹਮਣੇ ਰੁਲ ਕੇ ਮਰਦਾ। 4 ਕੁ ਮਹੀਨਿਆਂ ਦੇ ਸਮੇਂ ਮਗਰੋਂ ਜਦੋਂ ਨਰਾਇਣ ਸਿੰਘ ਮੈਨੂੰ ਮਿਲਣ ਆਇਆ ਤਾਂ ਕੈਂਪ ਸਮਾਪਤ ਹੋ ਚੁੱਕਾ ਸੀ ਜਾਂ ਹੋਣ ਵਾਲਾ ਸੀ, ਅਤੇ ਨਰਾਇਣ ਸਿੰਘ ਨੇ ਮੇਰੇ ਪਾਸ ਆਉਣ ਵਿੱਚ ਘੱਟੋ ਘੱਟ 4 ਮਹੀਨੇ ਲਾ ਦਿੱਤੇ ਹੋਣਗੇ ਅਤੇ ਆਇਆ ਵੀ ਪੈਸੇ ਲੈਣ। ਉਸ ਸਮੇਂ ਸੇਵਾ ਸਮਾਪਤ ਹੋ ਚੁੱਕੀ ਸੀ, ਕੈਂਪ ਵੀ 31 ਦਸੰਬਰ ਤੱਕ ਰਿਹਾ ਸੀ। ਨਰਾਇਣ ਸਿੰਘ ਨੇ ਮੈਨੂੰ ਕਿਹਾ ਕਿ ਮੇਰੇ 'ਤੇ ਦੁਕਾਨਦਾਰ ਦਾ ਰਾਸ਼ਨ ਦਾ ਕਰਜ਼ਾ ਚੜ੍ਹ ਗਿਆ ਅਤੇ ਮੈਨੂੰ 40 ਰੁਪਏ ਦੇ। ਮੈਂ ਦੁਕਾਨਦਾਰ ਪਾਸ ਰੱਖੇ ਹੋਏ 70 ਰੁਪਿਆਂ 'ਚੋਂ 40 ਰੁਪਏ ਉਹਨੂੰ ਲਿਆ ਕੇ ਦੇ ਦਿੱਤੇ। ਫਿਰ ਉਹ ਤੋਂ ਕੁਝ ਦਿਨਾਂ ਮਗਰੋਂ ਉਹਦੀ ਪਤਨੀ ਮੇਰੇ ਪਾਸ ਆਈ ਅਤੇ ਕਹਿਣ ਲੱਗੀ ਕਿ ਨਰਾਇਣ ਸਿੰਘ ਨੂੰ ਕੁੱਤੇ ਨੇ ਵੱਢ ਖਾਧਾ ਹੈ, 20 ਰੁਪਏ ਦਿਓ। ਮੈਂ ਦੁਕਾਨਦਾਰ ਪਾਸ ਬਚੇ ਹੋਏ 30 ਰੁਪਿਆਂ 'ਚੋਂ 20 ਰੁਪਏ ਫਿਰ ਲਿਆ ਕੇ ਉਹਨੂੰ ਦੇ ਦਿੱਤੇ। ਫਿਰ ਨਰਾਇਣ ਸਿੰਘ ਪੈਸੇ ਮੰਗਣ ਆਇਆ, ਮੈਂ ਫਿਰ ਦੁਕਾਨਦਾਰ ਪਾਸੋਂ ਬਚੇ 10 ਰੁਪਏ ਉਹਨੂੰ ਦੇ ਦਿੱਤੇ। ਮੈਂ ਉੱਪਰ ਲਿਖਿਆ ਕਿ ਜਿਹੜੇ 1721 ਰੁਪਏ ਮੈਨੂੰ ਮਰੇ ਬੁੱਢੇ ਦੇ ਮਿਲੇ ਉਹ ਮੈਂ ਨਾ ਵਰਤੇ, ਬਲਕਿ ਆਪਣੇ ਡੇਰੇ 'ਚ ਕਤਲ ਹੋਈ ਮਹਿਤਾਬ ਸਿੰਘ ਸੇਵਾਦਾਰ ਦੇ ਪਰਿਵਾਰ ਨੂੰ ਦਿੱਤੇ। ਜਿਸ ਰਕਮ ਵਿੱਚੋਂ 70 ਰੁਪਏ ਬਚੇ ਹੋਏ ਸਨ ਉਹ ਮੈਂ ਨਰਾਇਣ ਸਿੰਘ ਦੇ ਪਰਿਵਾਰ ਨੂੰ ਦੇ ਦਿੱਤੇ। ਉਸ ਰਕਮ ਵਿੱਚੋਂ ਮੈਂ ਕੋਈ ਪੈਸਾ ਨਾ ਵਰਤਿਆ। ਮੈਂ ਜਾਣਦਾ ਸਾਂ ਕਿ ਦਇਆ ਦਾ ਜਜ਼ਬਾ ਮੇਰੇ ਇਕੱਲੇ ਦੇ ਹਿਰਦੇ 'ਚ ਹੀ ਪੈਦਾ ਨਹੀਂ ਹੋਇਆ, ਬਲਕਿ ਉਹ ਹਰੇਕ ਬੰਦੇ ਦੇ ਹਿਰਦੇ 'ਚ ਥੋੜ੍ਹਾ ਬਹੁਤ ਹੁੰਦਾ ਹੈ, ਅਤੇ ਮੇਰੇ ਤੋਂ ਵੱਧ ਦੇ ਭਾਵ ਅਨੇਕਾਂ ਹੋਰਨਾਂ ਦੇ ਹਿਰਦਿਆਂ 'ਚ ਹੋਏਗਾ। ਹਜ਼ਰਤ ਈਸਾ ਮਸੀਹ ਦੀ ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਰੱਬ ਦੇ ਬੂਹੇ 'ਤੇ ਜਿਹੜਾ ਦਸਤਕ ਦਿੰਦਾ ਹੈ ਉਹ ਬੂਹਾ ਉਸ ਲਈ ਖੁੱਲ੍ਹ ਜਾਂਦਾ ਹੈ ਅਤੇ ਹੱਥ ਥੱਪ ਥੱਪ ਆਉਂਦਾ ਹੈ। ਇੱਥੇ ਮੈਂ ਇੱਕ ਸਰਦਾਰ ਸਰਦਾਰਾ ਸਿੰਘ ਦੀ ਮਿਸਾਲ ਦਿੰਦਾ। ਉਹ ਨਹਿਰ ਦੇ ਦਫ਼ਤਰ ਵਿੱਚ ਹੈੱਡ ਕਲਰਕ ਸੀ। ਉਹ 25 ਕੁ ਸਾਲ ਦੀ ਉਮਰ ਦਾ ਹੋਏਗਾ। ਮੈਂ ਉਹਦਾ ਮੱਥਾ ਦੇਖ ਕੇ ਮਹਿਸੂਸ ਕੀਤਾ ਕਿ ਬੰਦਾ ਗੁਰਮੁਖ ਹੈ ਅਤੇ ਦਾਨੀ ਹੈ। ਮੈਂ ਦਿਨ 'ਚ ਵਿਹਲਾ ਸਮਾਂ ਕੱਢ ਕੇ ਸੜਕ ਉੱਤੇ ਖਾਲਸਾ ਕਾਲਜ ਦੇ ਸਾਹਮਣੇ ਫਿਰਦਾ ਰਹਿੰਦਾ ਸਾਂ ਤਾਂ ਜੋ ਰੱਬ ਦੇ ਨਾਂ 'ਤੇ ਕੁਝ ਦਾਨ ਲੈ ਆਵਾਂ। ਮੈਂ ਸਰਦਾਰ ਸਰਦਾਰਾ ਸਿੰਘ ਨਾਲ 4 ਕੁ ਮਿੰਟ ਗੱਲ ਕੀਤੀ ਹੋਏਗੀ ਕਿ ਸਰਦਾਰ ਜੀ ਮੈਨੂੰ 125 ਰੁਪਇਆ ਦਾਨ ਦੇ ਦਿਓ ਅਤੇ ਹਰ ਮਹੀਨੇ 125 ਰੁਪਇਆ ਦਿਆ ਕਰੋ। ਬਾਕੀ ਗੁਰਦੁਆਰਾ ਡੇਰਾ ਸਾਹਿਬ ਦੀਆਂ ਬਰਕਤਾਂ ਦੀ ਵਰਖਾ ਦੀ ਛੱਤਰੀ ਤਾਂ ਮੇਰੇ ਸਿਰ 'ਤੇ ਹਰ ਵੇਲੇ ਤਣੀ ਰਹਿੰਦੀ ਸੀ। ਪ੍ਰਿੰਸੀਪਲ ਸਾਹਿਬ ਦੀ ਕੋਠੀ ਖਾਲਸਾ ਕਾਲਜ ਦੇ ਵਿੱਚ ਸੀ। ਉਹ ਸ਼ਾਮ ਦੇ ਵੇਲੇ ਕਾਲਜ ਤੋਂ ਬਾਹਰ ਸੈਰ ਕਰਨ ਲਈ ਨਿਕਲਿਆ ਕਰਦੇ ਸਨ। ਜਦੋਂ ਕੈਂਪ ਦਾ ਭੀੜ ਭੜੱਕਾ ਘੱਟ ਗਿਆ ਤਾਂ ਉਹਨਾਂ ਨੂੰ ਮੇਰੇ ਸੇਵਾ ਦੇ ਕਾਰਜ ਨੂੰ ਅੱਖੀਂ ਦੇਖਣ ਅਤੇ ਮੇਰੀ ਹਾਲ ਚਾਲ ਸੁਣਨ ਦਾ ਅਵਸਰ ਮਿਲ ਗਿਆ। ਉਹ ਕੈਂਪ ਦੇ ਮੁੱਖ ਪ੍ਰਬੰਧਕ ਰਹੇ ਸਨ। ਕੈਂਪ ਦੇ ਆਰੰਭ ਵਿੱਚ ਮੈਂ ਉਹਨਾਂ ਪਾਸ ਗਿਆ ਅਤੇ ਉਹਨਾਂ ਨੇ ਪੁੱਛਿਆ ਸੀ ਕਿ ਪ੍ਰਿੰਸੀਪਲ ਸਾਹਿਬ ਕੈਂਪ ਵਿੱਚ ਬੇਆਸਰੇ ਪਾਠ ਸੇਵਾ ਸੰਭਾਲ ਤੋਂ ਬਿਨਾਂ ਰੋਲ ਰੋਲ ਕੇ ਮਰ ਰਹੇ ਹਨ, ਆਪ ਦੱਸੋ ਕਿ ਉਹਨਾਂ ਲਈ ਪ੍ਰਬੰਧ ਸਰਕਾਰ ਵੱਲੋਂ ਕੀਤਾ ਗਿਆ ਜਾਂ ਨਹੀਂ। ਉਹਨਾਂ ਨੇ ਉੱਤਰ ਦਿੱਤਾ ਸੀ ਕਿ ਬੇਆਸਰੇ ਅਪਾਜਾਂ ਲਈ ਕੋਈ ਖਾਸ ਪ੍ਰਬੰਧ ਨਹੀਂ ਕੀਤਾ ਗਿਆ। ਕੈਂਪ ਦੇ ਭੀੜ ਭੜੱਕੇ ਦੇ ਦਿਨਾਂ 'ਚ ਜਿਹੜੀ ਸੇਵਾ ਸੰਭਾਲ ਮੈਂ ਬੇਆਸਰੇ ਅਪਾਜਾਂ ਅਤੇ ਰੋਗੀਆਂ ਦੀ ਕੀਤੀ ਸੀ, ਉਹਨਾਂ ਨੂੰ ਉਸ ਸੇਵਾ ਦਾ ਪਤਾ ਲੱਗ ਗਿਆ। ਜਾਪਦਾ ਸੀ, ਭੀੜ ਭੜੱਕੇ ਦੇ ਦਿਨਾਂ ਵਿੱਚ ਬੇਆਸਰੇ ਅਪਾਜਾਂ ਦੀ ਗਿਣਤੀ 7 ਤੱਕ ਰਹਿੰਦੀ ਸੀ ਜਿਹੜੀ ਮੈਥੋਂ ਆਪਣੀ ਸੇਵਾ ਸੰਭਾਲ ਕਰਾਉਂਦੇ ਰਹੇ ਸਨ। ਕੈਂਪ ਦੀ ਸਮਾਪਤੀ ਦੇ ਪਿੱਛੋਂ ਵੀ ਟਾਵੇਂ ਟਾਵੇਂ ਹਿੰਦੂ ਅਤੇ ਸਿੱਖ ਪਾਕਿਸਤਾਨ ਦੇ ਸਾਰੇ ਜ਼ਿਲ੍ਹਿਆਂ 'ਚੋਂ ਕੱਢੇ ਜਾਂਦੇ ਰਹੇ ਸਨ। ਉਹਨਾਂ ਲਈ ਸਰਕਾਰ ਨੇ ਉਸ ਛਤਨੀ ਹੇਠ ਆਰਜ਼ੀ ਰਿਫਿਊਜ਼ੀ ਕੈਂਪ ਬਣਾ ਲਿਆ ਸੀ ਜਿਹੜਾ
ਕਿਰਾਏ ਤੇ ਚੱਲਣ ਵਾਲੀਆਂ ਮੋਟਰਕਾਰਾਂ ਤੇ ਟਾਂਗਿਆਂ ਲਈ ਬਣਿਆ ਹੋਇਆ ਹੈ। ਉਹਨਾਂ ਬਚੇ ਖੁਚੇ ਰਿਫਿਊਜ਼ੀਆਂ ਦੀ ਭਰੀ ਹੋਈ ਬੱਸ ਪ੍ਰਤੀ ਦਿਨ ਪਾਕਿਸਤਾਨ ਤੋਂ ਉਸ ਆਰਜ਼ੀ ਕੈਂਪ 'ਚ ਪੁੱਜਦੀ ਸੀ। ਰਿਫਿਊਜ਼ੀ ਕੈਂਪ ਦੀ ਸੇਵਾ ਸੰਭਾਲ ਦੀ ਖਾਤਰ ਮੈਨੂੰ ਆਪਣਾ ਡੇਰਾ ਰੇਲਵੇ ਸਟੇਸ਼ਨ ਦੇ ਲਾਗੇ ਚੀਫ ਖਾਲਸਾ ਦੀਵਾਨ ਦੀ ਵਲਗਣ ਦੇ ਬਾਹਰ ਸੜਕ ਦੇ ਕੰਢੇ ਤੇ ਲਾਉਣਾ ਪੈ ਗਿਆ ਸੀ। ਆਰਜ਼ੀ ਰਿਫਿਊਜ਼ੀ ਕੈਂਪ ਵਿੱਚ ਬੁੱਢੀਆਂ ਰਿਫਿਊਜ਼ੀ ਇਸਤਰੀਆਂ ਪਈਆਂ ਹੋਈਆਂ ਸਨ ਜਿਹੜੀਆਂ ਉੱਠ ਨਹੀਂ ਸਕਦੀਆਂ ਸਨ। ਇੱਕ ਅਪਾਹਜ ਪਿਆ ਹੋਇਆ ਸੀ, ਇੱਕ ਲੂਲਾ ਮੁੰਡਾ ਮੈਂ ਆਰਜ਼ੀ ਰਿਫਿਊਜ਼ੀ ਕੈਂਪ ਦੇ ਛਤਨੇ ਹੇਠੋਂ ਚੁੱਕਿਆ ਸੀ। ਉਹ 15 ਕੁ ਸਾਲਾਂ ਦਾ ਸੀ ਤੇ ਮੁਸਲਮਾਨ ਸੀ। ਇੱਕ ਕਾਲਾ ਕਲੋਟਾ ਲੂਲਾ ਮੁੰਡਾ ਮੈਨੂੰ ਰੇਲਵੇ ਸਟੇਸ਼ਨ ਦੇ 2 ਨੰਬਰ ਪਲੇਟਫਾਰਮ ਤੋਂ ਮਿਲਿਆ ਸੀ, ਜਿਹਦਾ ਨਾਮ ਮੈਂ ਕਾਲੂ ਰੱਖਿਆ ਸੀ। ਉਹ ਉੱਠ ਕੇ ਬੈਠ ਨਹੀਂ ਸਕਦਾ ਸੀ, ਦਿਮਾਗ ਉਹਦਾ ਨਹੀਂ ਸੀ, ਉਹ ਕੇਵਲ 2 ਸ਼ਬਦ ਮੂੰਹ 'ਚੋਂ ਬੋਲਦਾ ਸੀ। ਉੱਟੀ ਪਾਣੀ, ਉਹ ਟੱਟੀ ਪਿਸ਼ਾਬ ਲੰਮਾ ਪਿਆ ਕਰਦਾ ਸੀ ਤੇ ਅੰਨ ਪਾਣੀ ਵੀ ਆਪਣੇ ਆਪ ਖਾ ਪੀ ਨਹੀਂ ਸਕਦਾ ਸੀ। ਇੱਕ ਅਧਰੰਗ ਵਾਲਾ ਮੁੰਡਾ ਮੈਨੂੰ ਰਾਮਬਾਗ ਦੇ ਰੇਲਵੇ ਫਾਟਕ ਤੋਂ ਮਿਲਿਆ ਸੀ। ਉਹਦੀ ਉਮਰ 12 ਕੁ ਸਾਲ ਦੀ ਸੀ। ਇੱਕ ਮਰਨ ਬਿਸਤਰੇ ਤੇ ਪਈ ਬੀਬੀ ਦੀ ਸੇਵਾ ਮੈਂ ਕੀਤੀ ਸੀ ਜਿਹਨੂੰ ਤਪਦਿਕ ਦਾ ਰੋਗ ਸੀ। ਉਹ 4.5 ਸਾਲ ਦਾ ਬੱਚਾ ਪਿੱਛੇ ਛੱਡ ਕੇ ਮਰ ਗਈ ਸੀ। ਇਸ ਤਰ੍ਹਾਂ ਮੇਰੇ ਪਾਸ 5 ਅਪਾਹਜ ਬੱਚੇ ਰੇਲਵੇ ਸਟੇਸ਼ਨ ਤੇ ਹੋ ਗਏ ਸਨ। ਮੈਂ ਮਾਲ ਟਾਊਨ ਦੀਆਂ ਕੋਠੀਆਂ ਰੇਲਵੇ ਸਟੇਸ਼ਨ ਦੇ ਸਾਹਮਣੇ ਤੇ ਤੰਦੂਰਾਂ ਤੇ ਰੇਲਵੇ ਦੇ ਇੰਜਨ ਸ਼ੈੱਡਾਂ ਦੇ ਕੁਆਟਰਾਂ ਵਿੱਚੋਂ ਪ੍ਰਸ਼ਾਦੇ ਉਗਰਾਉਣ ਲੱਗ ਪਿਆ ਸਾਂ। ਮੇਰੇ ਪਾਸ ਗੁਰਬਚਨ ਸਿੰਘ ਕੁੰਡਾ ਆ ਗਿਆ। ਉਹ ਡੇਰਾ ਸਾਹਿਬ ਦਾ ਸੇਵਾਦਾਰ ਰਿਹਾ ਸੀ। ਉਹਨੇ ਦੇਸ਼ ਦੀ ਸੁਤੰਤਰਤਾ ਲਈ ਕੈਦ ਵੀ ਕੱਟੀ ਸੀ। ਉਹਦੇ ਹਿਰਦੇ ਅੰਦਰ ਸੇਵਾ ਦਾ ਜਜ਼ਬਾ ਸੀ। ਉਸ ਪਿੱਛੋਂ ਭਾਈ ਨਰੈਣ ਸਿੰਘ ਵੀ ਆ ਗਿਆ। ਇਹ ਮੇਰਾ ਲਾਹੌਰ ਡੇਰਾ ਸਾਹਿਬ ਦੀ ਸੇਵਾ ਦੇ ਸਮੇਂ ਦਾ ਸਭ ਤੋਂ ਵੱਡਾ ਇੱਕੋ ਇੱਕ ਸੱਜਣ ਸੀ। ਇਹ ਗ੍ਰੰਥੀ ਸਿੰਘ ਰਿਹਾ ਸੀ ਤੇ ਨਿਤਨੇਮ ਬਾਣੀ ਪੜ੍ਹਨ ਵਾਲਾ ਤਿਆਰ ਬਰਤਿਆਰ ਸਿੰਘ ਸੀ। ਇਹਨੇ ਵੀ ਦੇਸ਼ ਦੀ ਸੁਤੰਤਰਤਾ ਲਈ ਕੈਦ ਕੱਟੀ ਸੀ। ਦੇਸ਼ ਦੀ ਵੰਡ ਹੁੰਦਿਆਂ ਹੀ ਇਹ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਲੱਗ ਪਿਆ ਸੀ। ਉੱਥੋਂ ਗੁਰੂ ਕੇ ਲੰਗਰ ਤੋਂ ਉਹਦੇ ਪਰਿਵਾਰ ਨੂੰ ਪ੍ਰਸ਼ਾਦਾ ਮਿਲ ਜਾਂਦਾ ਸੀ ਤੇ ਪਾਠਾਂ ਦੇ 20 ਰੁਪਏ ਮਹੀਨਾ ਹੋ ਜਾਂਦੇ ਸਨ। ਉਹਨਾਂ ਦਿਨਾਂ ਵਿੱਚ ਅੰਮ੍ਰਿਤਸਰ ਤੋਂ ਤਰਨ ਤਾਰਨ ਤੱਕ ਰੇਲ ਗੱਡੀਆਂ ਦਾ ਕਿਰਾਇਆ ਨਹੀਂ ਲੱਗਦਾ ਸੀ। ਉਹ ਸਵੇਰ ਵੇਲੇ ਤਰਨ ਤਾਰਨ ਤੋਂ ਆ ਜਾਂਦਾ ਸੀ ਤੇ ਸ਼ਾਮ ਨੂੰ ਚਲਾ ਜਾਂਦਾ ਸੀ। 4 ਕੁ ਮਹੀਨੇ ਮੇਰਾ ਡੇਰਾ ਚੀਫ ਖਾਲਸਾ ਦੀਵਾਨ ਦੇ ਅੱਗੇ ਰਿਹਾ। ਉਸ ਤੋਂ ਪਿੱਛੋਂ ਮੈਂ ਡੇਰਾ ਰੇਲਵੇ ਸਟੇਸ਼ਨ ਦੇ ਅਹਾਤੇ ਦੇ ਅੰਦਰ ਰੇਲਵੇ ਡਾਕਖਾਨੇ ਦੇ ਸਾਹਮਣੇ ਦੀ ਸੜਕ ਵਾਲੀ ਪਟੜੀ ਤੇ ਇੱਕ ਪਿੱਪਲ ਦੇ ਰੁੱਖ ਹੇਠਾਂ ਲਾ ਲਿਆ ਸੀ ਜਿਹਨੂੰ ਫੁੱਟਪਾਥ ਕਿਹਾ ਜਾਂਦਾ ਹੈ। ਖਾਲਸਾ ਕਾਲਜ ਦੇ ਕੈਂਪ ਵਿੱਚ ਜੋ ਸੇਵਾ ਮੈਂ ਬੇਆਸਰੇ ਅਪਾਹਜਾਂ ਤੇ ਰੋਗੀਆਂ ਦੀ ਕੀਤੀ, ਉਹਦੀ ਉੱਪਰ ਲਿਖੀ ਕਹਾਣੀ ਤੋਂ ਪਤਾ ਲੱਗੇਗਾ ਕਿ ਉਹ ਸੇਵਾ ਕਿੰਨੀ ਇਤਿਹਾਸਿਕ ਮਹੱਤਤਾ ਰੱਖਦੀ ਹੈ। ਮੇਰੇ ਜੀਵਨ ਦੀਆਂ ਅਨੇਕਾਂ ਕਹਾਣੀਆਂ ਅਜਿਹੀਆਂ ਹਨ ਜਿਹੜੀਆਂ ਵਾਹਿਗੁਰੂ ਦੇ ਨਾਮ ਤੇ ਕੀਤੀ ਗਈ ਭਗਤੀ ਦਾ ਅਦਭੁਤ ਰੂਪ ਪੇਸ਼ ਕਰਦੀਆਂ ਹਨ। ਮੇਰਾ ਕਰਤੱਵ ਬਣਦਾ ਹੈ ਕਿ ਮੈਂ ਇਹਨਾਂ ਕਹਾਣੀਆਂ ਨੂੰ ਬਿਆਨ ਕਰਾਂ ਤਾਂ ਜੋ ਨੌਜਵਾਨਾਂ ਨੂੰ ਪਤਾ ਲੱਗੇ ਕਿ ਕੋਈ ਨਿਰਧਨ ਨੌਜਵਾਨ ਚੜ੍ਹਦੀ ਜਵਾਨੀ 'ਚ ਰੱਬ ਤੋਂ ਬਿਨਾਂ ਕਿਸੇ ਧਨੀ ਬੰਦੇ ਦੇ ਜਾਂ ਰਾਜਸੀ ਸ਼ਕਤੀ ਵਾਲੇ ਬੰਦੇ ਦਾ ਸਹਾਰਾ ਨਾ ਲੈਂਦਿਆਂ ਹੋਇਆ ਸੇਵਾ ਦੇ ਹੈਰਾਨ ਕਰਨ ਵਾਲੇ ਕੰਮ ਕਰਦਾ ਹੋਇਆ ਅਗਾਧ ਖੁਸ਼ੀਆਂ ਦਾ ਜੀਵਨ ਬਤੀਤ ਕਰ ਸਕਦਾ ਹੈ। ਉਹ ਆਪਣੀਆਂ ਸ਼ਕਤੀਆਂ ਦਾ ਹੈਰਾਨ ਕਰਨ ਵਾਲਾ ਵਿਕਾਸ ਕਰ ਸਕਦਾ ਹੈ ਤੇ ਦੁਨੀਆਂ ਵਿੱਚ ਭਾਰਾ ਜਸ ਵੀ ਪ੍ਰਾਪਤ ਕਰ ਸਕਦਾ ਹੈ। ਇਹਨਾਂ ਕਹਾਣੀਆਂ 'ਚ ਮੇਰੀ ਮਾਂ ਨੂੰ ਵੀ ਮਾਣ ਮਿਲਦਾ ਹੈ ਕਿ ਇੱਕ ਇਸਤਰੀ ਜਿਹੜੀ ਅਨਪੜ੍ਹ ਸੀ ਉਹਨੇ ਕੰਨਾਂ ਨਾਲ ਸੁਣੀਆਂ ਮਹਾਂਪੁਰਸ਼ਾਂ ਦੀਆਂ ਕਹਾਣੀਆਂ ਤੇ ਧਰਮ ਦੇ ਨਿਯਮ ਮੈਨੂੰ ਸੁਣਾ ਸੁਣਾ ਕੇ ਤੇ ਪ੍ਰਾਣੀ ਮਾਤਰ ਦੀ ਸੇਵਾ ਦੇ ਕੰਮਾਂ ਨੂੰ ਕਰਨ ਦੀ ਆਦਤ ਪਾ ਕੇ ਮੈਨੂੰ ਜ਼ਿੰਦਗੀ ਦੇ ਹੈਰਾਨ ਕਰ ਦੇਣ ਵਾਲੇ ਵਿਕਾਸ ਦੇ ਰਾਹ ਤੇ ਤੋਰ ਦਿੱਤਾ ਸੀ। ਉਦੋਂ ਲਿਖੀਆਂ ਕਹਾਣੀਆਂ ਤੋਂ ਸਿੱਖ ਗੁਰਦੁਆਰਿਆਂ ਨੂੰ ਵੀ ਜਸ ਮਿਲਦਾ ਹੈ ਕਿ 20 ਸਾਲਾਂ ਦੀ ਉਮਰ 'ਚ ਇੱਕ ਗੁਰਦੁਆਰੇ ਨੂੰ ਦੇਸ਼ ਦੇ ਤੇ ਪ੍ਰਾਣੀ ਮਾਤਰ ਦੀ ਸੇਵਾ ਲਈ ਜੀਵਨ ਅਰਪਣ ਕਰਕੇ ਕੋਈ ਨੌਜਵਾਨ ਆਪਣੇ ਜੀਵਨ ਦਾ ਕਿੰਨਾ ਹੈਰਾਨ ਕਰ ਦੇਣ ਵਾਲਾ ਵਿਕਾਸ ਕਰ ਸਕਦਾ ਹੈ। ਮੇਰੀ ਪੜ੍ਹਾਈ ਨੂੰ ਵੇਖ ਕੇ ਅਮੀਰਾਂ ਦੇ ਪੁੱਤਰ ਹੈਰਾਨ ਹੁੰਦੇ ਹਨ ਕਿ ਸਾਡੇ ਕਾਲਜਾਂ ਦੀ ਉੱਚੀ ਪੜ੍ਹਾਈ ਨਾਲੋਂ ਵੀ ਅਨੇਕਾਂ ਗੁਣਾ ਵੱਧ ਕਾਲਜਾਂ ਤੋਂ ਬਾਹਰ ਰਹਿ ਕੇ ਕਿਵੇਂ ਪੜ੍ਹ ਗਿਆ। ਪਰ ਦੇਸ਼ ਤੇ ਦੁਨੀਆਂ ਦੀਆਂ ਚਿੰਤਾਜਨਕ ਸਮੱਸਿਆਵਾਂ ਦੀ ਅਖਬਾਰਾਂ ਤੇ ਪੁਸਤਕਾਂ ਰਾਹੀਂ ਪੜ੍ਹਾਈ ਤੇ ਉਹਦੇ ਪ੍ਰਚਾਰ ਦੇ ਕਾਰਜ ਨੂੰ ਮੈਂ ਇੰਨਾ ਜ਼ਰੂਰੀ ਸਮਝਦਾ ਰਿਹਾ ਕਿ ਮੈਂ ਆਪਣੇ ਜੀਵਨ ਦੀ ਕਹਾਣੀ ਲਿਖਣ ਦੇ ਕਾਰਜ ਨੂੰ ਪਿੱਛੇ ਪਾਉਂਦਾ ਰਿਹਾ। ਭਾਵੇਂ ਮੈਂ 80 ਸਾਲ ਦਾ ਹੋ ਗਿਆ ਪਰ ਉਹ ਕਹਾਣੀ ਲਗਾਤਾਰ ਪਿੱਛੇ ਪੈਂਦੀ ਜਾ ਰਹੀ ਹੈ। ਕੈਂਪ ਦੀ ਆਪਣੀ ਸੇਵਾ ਦੀ ਕਹਾਣੀ ਵੀ ਮੈਂ ਤਾਂ ਲਿਖੀ ਹੈ ਕਿਉਂਕਿ ਇਹਦਾ ਸੰਬੰਧ ਪ੍ਰਿੰਸੀਪਲ ਜੋਧ ਸਿੰਘ ਜੀ ਦੀ ਕਹਾਣੀ ਨਾਲ ਹੈ। ਧੰਨਵਾਦ।